ਜਿਸਾ ਕਿ ਆਪ ਸਾਰੇ ਜਾਣਦੇ ਹੋ ਕਿ ਅੱਜ ਅਸੀਂ ਨਾਮ ਸਿਮਰਨ ਬਾਰੇ ਸਾਡੇ ਵੱਡੇ ਵੀਰ ਰਜਿੰਦਰ ਸਿੰਘ ਖਾਲਸਾ ਜੀ ਕੋਲੋਂ ਸਮਝਣਾ ਹੈ। ਵੱਡੇ ਵੀਰ ਹਨ ਸਾਡੇ ਬਾਣੀ ਦੇ ਗਿਆਤਾ ਹਨ। ਇਹਨਾਂ ਦਾ ਨਾਂ ਕਿਸੇ ਇੰਟਰੋਡਕਸ਼ਨ ਦੀ ਮੁਹਤਾਜ ਹੀ ਨਹੀਂ ਰੱਖਦਾ। ਬਹੁਤ ਹੀ ਇਹਨਾਂ ਦੀ ਇੱਕ ਇੱਕ ਕੀਤੀ ਹੋਈ ਗੱਲ ਮੈਂ ਕਹਾਂਗਾ ਕਿ ਆਪਣੇ ਆਪ ਵਿੱਚ ਇੱਕ ਇੱਕ ਸਟੇਟਮੈਂਟ ਹੈ। ਤੇ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਰਲ ਮਿਲ ਕੇ ਆਨੰਦ ਮਾਣਿਆ ਜੇ। ਨਾਨਕ ਕੇ ਘਰ ਕੇਵਲ ਨਾਮ, ਕੇਵਲ ਨਾਮ, ਨਾਮ ਹੀ ਨਾਮ ਹੈ, ਸਭ ਕੁਛ ਨਾਮ ਹੈ। ਸਗਲ ਧਰਮ ਮੈਂ ਸ਼ੇਸ਼ ਧਰਮ, ਹਰ ਕਾ ਨਾਮ ਜਪ ਨਿਰਮਲ ਕਰਨ। ਤੇ ਅਸੀਂ ਅੱਜ ਨਾਮ ਬਾਰੇ ਵੀਰ ਜੀ ਕੋਲੋਂ ਪੁੱਛਣਾ, ਤੇ ਉਪਰੰਤ ਫਿਰ ਸਵਾਲ ਜਵਾਬ ਵੀ ਹੋਣਾ। ਤੇ ਵੀਰ ਜੀ ਲਗਭਗ 1 ਘੰਟੇ ਲਈ ਸਾਨੂੰ ਪਹਿਲਾਂ ਵਿਚਾਰ ਦੇਣਗੇ, ਉਸਦੇ ਬਾਅਦ ਫਿਰ ਵੀਰ ਜੀ ਕੋਲੋਂ ਅਸੀਂ ਸਵਾਲ ਪੁੱਛਣੇ ਹਨ। ਜੀ ਰਜਿੰਦਰ ਸਿੰਘ ਖਾਲਸਾ ਜੀ, ਮੈਂ ਆਪ ਜੀ ਨੂੰ ਜੀ ਆਇਆਂ ਨੂੰ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਵੀਰ ਜੀ, ਧੰਨਵਾਦ ਜੀ ਸਾਰੇ ਆਪ ਜੀ ਦੇ ਸਾਥੀ ਵੀਰਾਂ ਦਾ, ਆਪਣੇ ਸਾਥੀ ਵੀਰਾਂ ਦਾ। ਆਪ ਜੀ ਨੇ ਦਾਸ ਨੂੰ ਮੌਕਾ ਦਿੱਤਾ ਆਪ ਜੀ ਦੇ ਨਾਲ ਮੁਖਾਤਬ ਹੋਣ ਦਾ। ਜੋ ਵਿਚਾਰ ਨੇ ਉਹ ਮੈਂ ਇੱਕ ਕਲਾਸ ਦੇ ਰੂਪ ਦੇ ਵਿੱਚ ਜਿਹੜੇ ਨਾ ਪੇਸ਼ ਕਰਾਂਗਾ, ਇੱਕ ਕਥਾ ਦੇ ਰੂਪ ਵਿੱਚ ਨਹੀਂ, ਕਿਉਂਕਿ ਆਪਾਂ ਜਿਸ ਰੂਪ ਦੇ ਵਿੱਚ ਇਕੱਤਰ ਹੋਏ ਹਾਂ, ਅਗਰ ਇੱਕ ਕਲਾਸ ਦੇ ਰੂਪ ਦੇ ਵਿੱਚ ਸਮਝਾਂਗੇ ਤੇ ਗੱਲ ਜਿਹੜੀ ਹੈ ਨਾ ਆਪਾਂ ਨੂੰ ਸੌਖੀ ਸਮਝ ਆ ਜਾਏਗੀ। ਜਿਹੜਾ ਵਿਸ਼ਾ ਆਪਾਂ ਅੱਜ ਚੁਣਿਆ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਮੈਂ ਸਮਝਦਾ ਕਿ ਜਿੰਨੇ ਭੁਲੇਖੇ ਅੱਜ ਸਿੱਖ ਕੌਮ ਦੇ ਵਿੱਚ ਨਾਮ ਸਿਮਰਨ ਬਾਰੇ ਨੇ, ਸ਼ਾਇਦ ਹੋਰ ਕਿਸੇ ਵਿਸ਼ੇ ਬਾਰੇ ਨਹੀਂ ਹੋਣੇ। ਉਹਦਾ ਕਾਰਨ ਸਿਰਫ ਇੱਕੋ ਹੀ ਹੈ ਕਿ ਅਸੀਂ ਆਮ ਤੌਰ ਤੇ ਜੋ ਸਮਾਜ ਦੇ ਵਿੱਚ ਹੋ ਰਿਹਾ ਵੇਖਦੇ ਹਾਂ, ਦੂਜੀਆਂ ਕੌਮਾਂ 'ਚ ਹੋ ਰਿਹਾ ਉਹ ਵੇਖਦੇ ਹਾਂ, ਉਹਦੇ ਅਨੁਸਾਰ ਹੀ ਆਪਣੇ ਅਸੀਂ ਗੱਲ ਨੂੰ ਕਰਨ ਦੀ, ਸਮਝਣ ਦੀ ਕੋਸ਼ਿਸ਼ ਕਰਨੇ ਹਾਂ। ਪਹਿਲਾਂ ਤਾਂ ਇੱਕ ਬੜੀ ਮਹੱਤਵਪੂਰਨ ਗੱਲ ਸਮਝਣ ਵਾਲੀ ਹੈ ਕਿ ਗੁਰਬਾਣੀ ਦੇ ਵਿੱਚ ਅਧਿਆਤਮਕ ਖੇਤਰ ਦੇ ਵਿੱਚ ਬਹੁਤ ਸਾਰੇ ਐਸੇ ਸ਼ਬਦ ਆਉਂਦੇ ਨੇ, ਐਸੇ ਲਫ਼ਜ਼ ਆਉਂਦੇ ਨੇ ਜਿਹੜੇ ਕਿ ਗੁਰੂ ਸਾਹਿਬ ਆਉਣ ਤੋਂ ਪਹਿਲਾਂ ਵੀ ਪ੍ਰਚਲਿਤ ਸਨ ਅਧਿਆਤਮਿਕ ਖੇਤਰ ਦੇ ਵਿੱਚ, ਉਹਨਾਂ ਨੂੰ ਹੀ ਗੁਰੂ ਸਾਹਿਬਾਨ ਨੇ ਵਰਤਿਆ। ਲੇਕਿਨ ਫਰਕ ਇਹ ਹੈ ਕਿ ਜਿਸ ਵੇਲੇ ਗੁਰੂ ਸਾਹਿਬ ਨੇ ਉਹਨਾਂ ਨੂੰ ਗੁਰਬਾਣੀ ਦੇ ਵਿੱਚ ਵਰਤਿਆ, ਗੁਰਮਤਿ ਸਟੱਡੀਜ਼ ਦੇ ਵਿੱਚ ਵਰਤਿਆ, ਤੇ ਉਹਦਾ ਭਾਵ ਬਿਲਕੁਲ ਡਿਫਰੈਂਟ ਹੋ ਗਿਆ। ਉਹ ਜਿੰਨਾ ਚਿਰ ਅਸੀਂ ਗੱਲ ਨਹੀਂ ਸਮਝਾਂਗੇ ਤੇ ਸਾਨੂੰ ਇਹ ਕਨਫਿਊਜ਼ਨ ਜਿਹੜਾ ਬਣਿਆ ਰਹੇਗਾ। ਜਿਵੇਂ ਹੁਣ ਬ੍ਰਾਹਮਣੀ ਇੱਕ ਕਨਸੈਪਟ ਹੈ ਮੰਤਰ ਦਾ, ਬ੍ਰਾਹਮਣੀ ਕਨਸੈਪਟ ਦੇ ਵਿੱਚ ਮੰਤਰ ਦਾ ਭਾਵ ਹੈ ਕਿ ਕੋਈ ਇੱਕ ਸ਼ਬਦ ਨੂੰ ਇਹ ਸਮਝ ਕੇ ਵੀ ਇਹ ਇਹ ਫਲ ਦੇਣ ਵਾਲਾ ਹੈ। ਜਿਵੇਂ ਕੋਈ ਸ਼ਬਦ ਜਿਹੜਾ ਉਹਦੇ ਰਟਨ ਦੇ ਨਾਲ ਕਿਸੇ ਵਸਤੂ ਦੀ ਪ੍ਰਾਪਤੀ ਹੋ ਜਾਏਗੀ, ਕੋਈ ਸ਼ਬਦ ਹੈ ਉਹਨੂੰ ਰਟਨ ਦੇ ਨਾਲ ਦੇਹ ਰੋਗਤਾ ਮਿਲ ਜਾਏਗੀ, ਇੱਥੋਂ ਤੱਕ ਕਿ ਕੋਈ ਸ਼ਬਦ ਐਸਾ ਜਿਹਨੂੰ ਰਟਨ ਦੇ ਨਾਲ ਕਿਸੇ ਦਾ ਨੁਕਸਾਨ ਹੋ ਜਾਏਗਾ, ਐਸੇ ਭਾਵ ਉੱਥੇ ਲੈ ਗਏ। ਉਹਦਾ ਰਟਨਾ ਜਿਹੜਾ ਉਹਨੂੰ ਮੰਤਰ ਜਾਪ ਕਿਹਾ ਗਿਆ। ਜਿਸ ਵੇਲੇ ਇਸ ਸੰਦਰਭ ਦੇ ਵਿੱਚ ਗੁਰਬਾਣੀ ਦੇ ਵਿੱਚ ਮੰਤਰ ਸ਼ਬਦ ਆਉਂਦਾ, ਉੱਥੇ ਗੁਰਬਾਣੀ ਉਹਨੂੰ ਟੋਟਲੀ ਰਿਜੈਕਟ ਕਰਦੀ ਹੈ। ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਤੰਤ ਮੰਤ ਪਾਖੰਡ ਨਾ ਜਾਣਾ, ਰਾਮ ਹਿਰਦੇ ਮਨ ਮਾਨਿਆ, ਅੰਜਨ ਨਾਮ ਤਜੈ ਤੇ ਸੂਜੈ, ਗੁਰ ਸ਼ਬਦੀ ਸੱਚ ਜਾਣਿਆ। ਇੱਥੇ ਸਤਿਗੁਰੂ ਮੰਤਰ ਨੂੰ ਪਾਖੰਡ ਕਹਿ ਰਹੇ ਨੇ। ਤੰਤ ਮੰਤ, ਤੰਤਰ ਵੀ ਜਿਹੜੇ ਆ ਕੋਈ ਬਣਾ ਕੇ ਦਿੰਦੇ ਨੇ ਕੋਈ ਚੀਜ਼, ਜਿਵੇਂ ਤਬੀਤ ਵਗੈਰਾ ਜਾਂ ਕੋਈ ਇਹੋ ਜਿਹੀ ਹੋਰ ਕੋਈ ਵੀ ਚੀਜ਼ ਜਿਹੜਾ ਇਹੋ ਜਿਹਾ ਤੰਤਰ ਦੇਣਾ, ਔਰ ਮੰਤ ਮੰਤਰ ਇਹਨੂੰ ਸਤਿਗੁਰੂ ਪਾਖੰਡ ਕਹਿ ਰਹੇ ਨੇ ਇੱਥੇ। ਇਹਦੇ ਬਦਲੇ ਕੀ ਕਹਿ ਰਹੇ ਨੇ, ਰਾਮ ਹਿਰਦੇ ਮਨ ਮਾਨਿਆ, ਮੈਨੂੰ ਤਾਂ ਇਹ ਕਿ ਮੇਰੇ ਆਪਣੇ ਅਕਾਲ ਪੁਰਖ ਤੇ ਪੂਰਨ ਵਿਸ਼ਵਾਸ ਹੋ ਗਿਆ। ਹੁਣ ਇਸ ਤਰ੍ਹਾਂ ਹੀ ਹੋਰ ਵੀ ਪੰਚਮ ਪਾਤਸ਼ਾਹ ਦਾ ਵੀ ਇੱਕ ਸ਼ਬਦ ਆਉਂਦਾ, ਔਖਤ ਮੰਤਰ ਤੰਤ ਸਭ ਛਾਰ, ਕਰਨੇ ਹਾਰ ਹਿਰਦੇ ਮੈਂ ਧਾਰ। ਜਿਹੜੇ ਤੂੰ ਮੰਤਰਾਂ ਨੂੰ ਤੇ ਤੰਤਰਾਂ ਨੂੰ ਔਖਤ ਸਮਝ ਰਿਹਾ, ਦਵਾਈ ਸਮਝ ਰਿਹਾ, ਆਪਣੇ ਪ੍ਰੋਬਲਮਸ ਦਾ ਇਲਾਜ ਸਮਝ ਰਿਹਾ, ਸਤਿਗੁਰ ਕਹਿੰਦੇ ਨੇ ਸਭ ਛਾਰ, ਸਭ ਬੇਕਾਰ। ਲੇਕਿਨ ਸਤਿਗੁਰੂ ਨੇ ਆਪ ਵੀ ਮੰਤਰ ਸ਼ਬਦ ਵਰਤਿਆ। ਜਿਸ ਵੇਲੇ ਸਤਿਗੁਰੂ ਨੇ ਮੰਤਰ ਸ਼ਬਦ ਵਰਤਿਆ, ਉੱਥੇ ਵਰਤਿਆ ਗੁਰੂ ਦੇ ਉਪਦੇਸ਼ ਵਾਸਤੇ। ਜਿਵੇਂ ਇੱਕ ਸ਼ਬਦ ਹੈ ਮੇਰੇ ਖਿਆਲ ਪੰਚਮ ਪਾਤਸ਼ਾਹ ਦਾ, ਸਤ ਸੰਤੋਖ ਦਇਆ ਧਰਮ ਸੁੱਚ, ਸੰਤਨ ਤੇ ਇਹ ਮੰਤ ਲਈ। ਭਾਵ
गुरु तो यह उपदेश लिया की उपदेश लिया सत संतोख दया धर्म सुच यह धर्म की सुच है जी रखनी है सत संतोख ते दया दी ये उपदेश लिया गुरु वालों हम इतने रटन वाली गल कोई भी नहीं आई बिल्कुल स्पष्ट है कहो नानक जिन मनु पछाण तिनको सगली सोच पई जिन्हें मन करके समझ लिया उस अकाल पुरख को पछाण लिया ओदी होंद नू समझ लिया उन्हूं सारी समझ लग गई हुण इत्थे सतगुरु ने जिहड़ा उपदेश वास्ते वरत्या दोनों भावां च आया गुरबाणी च आया उत्थे रिजैक्ट हो रहा जिहड़ा ब्राह्मणी कॉन्सैप्ट सी विपरवादी कॉन्सैप्ट सी उत्थे रद्द हो रहा इत्थे सतगुरु उन्हूं उपदेश दे रूप दे विच जिहड़ा कर रहे इसे करके जदों असीं कहिंदे आ ना मूल मंत्र दा भाव ही है मुढ़ला उपदेश गुरु दा मुढ़ला उपदेश ओ इस गल नूं ना समझण करके जिहड़ी ब्राह्मणवादी सोच है ते गुरमत दी जिहड़ी सोझी है गुरमत दा जिहड़ा कॉन्सैप्ट है उहनूं ना समझण दी वजह करके कई वारी असीं इत्थे वी जिहड़ा ना धोखा खा जांदे आ ते उही हुंदा वी इहनूं रटो जी हुण इस तरह ही एक शब्द है बाणी मंत्र महापुरन की मन उतारण मान को खोज रहे हो नानक सुखताना हर नामा विश्राम को बाणी मंत्र महापुरखन की गुरबाणी की है महापुरखों का उपदेश है गुरु का उपदेश है मन उतारण मान को जिद अपने मन का सारा मान उतर जाता है होमै खत्म हो जाती है इधर प्राप्त करना इस तरह ही एक होर शब्द आता है मुक्ति हुण मुक्ति शब्द जिहड़ा है ये भी दो रूपां दे विच आया ब्राह्मणी कॉन्सैप्ट यह सी कि मरण तो बाद कुछ कर्म कांड किए जाण जिहड़े कर्म ब्राह्मण कोलों कराए जांदे ने पिंड दान वगैरह कराना होर कई पखंड हैगे ने मैं उहदे जावांगा तां समां इह जाई होएगा उहदे नाल जिहड़ा प्राणी चढ़ाई कर गया उहदी आत्मा नूं मुक्ति मिल जाएगी नहीं तो भटकदी रहेगी भूत बन जाएगी प्रेत बन जाएगी ऐसा परम जिहड़ा एक पा दिता गया जिस वेले ये मुक्ति शब्द ब्राह्मण दे कंसैप्ट दे विच आउंदा है तो उत्थे रिजैक्ट किया सतगुरु ने जिवें भगत बेणी जी दा शब्द है थाका तेज उड़िया मन पंखी घर आंगन ना सुखाई बेणी कह सुनो रे भक्तो मरण मुकत किन पाई मरण तो बाद केड़ा मुक्त हो सके इसलिए प्राणी चढ़ाई कर गया तो ओ बाद कर्म कांड करते रहो तो उन्हें कर्म कांडा कहो भी मुक्त हो जाएगा गुरबाणी इस गल जी पूर्ण तौर पर रद्द कर रही है इस तरह ही भगत नामदेव जी का भी एक शब्द है उत्थे उन्होंने ब्राह्मण के उस विचारधारा पूरी तरह जिहड़ा है ना चैलेंज किया नामदेव जी कहते हैं मूहे हुए जो मुकत दे हो के मुक्त ना जाना है कोयला किसी की पता मुक्त हो गया कि नहीं मैं पंडित तू ही कहना ना सिर्फ ये पंडिया मोको टेढ़ कहता है तेरी पैज पछाउंडी होयला जिसने मैं ये पाज खोलदा भी ये मैं तुहानू मूर्ख बढ़ा रहा है कि मैं ये जिहड़े कर्म कांड करा दिते ने इन्हां कर्म कांडा दे करन दे नाल तुहाडा जिहड़ा प्राणी चढ़ाई करके उहदी मुक्ति हो गई सतगुरु कहिंदे ने ਇਹਦੇ ਕਹਿਣ ਨਾਲ ਹੀ ਹੈ ਨਾ ਤੁਹਾਨੂੰ ਕੀ ਪਤਾ ਹੋ ਗਈ ਕਿ ਨਹੀਂ ਬੂਹੇ ਹੋਏ ਜੋ ਮੁਕਤ ਦੇ ਹੋ ਗਏ ਮੁਕਤ ਨਾ ਜਾਣੇ ਕੋਈ ਨਾ ਕਿਸੇ ਨੂੰ ਕੀ ਪਤਾ ਮੁਕਤ ਹੋ ਗਿਆ ਕਿ ਨਹੀਂ ਹੋ ਗਿਆ ਲੇਕਿਨ ਗੁਰਬਾਣੀ ਦੇ ਵਿੱਚ ਜਿਹੜਾ ਹੁਣ ਮੁਕਤੀ ਦਾ ਕਨਸੈਪਟ ਹੈ ਉਹ ਹੈ ਜੀਵਨ ਮੁਕਤ ਹੋਣਾ ਜੀਵਤ ਮੁਕਤ ਹੋਣਾ ਜੀਵਤ ਮੁਕਤ ਹੋਣ ਦਾ ਭਾਵ ਹੈ ਆਪਣੇ ਜਿੰਦੇ ਜੀ ਆਪਣੇ ਜੀਵਨ ਨੂੰ ਇੰਨਾ ਉੱਚਾ ਕਰ ਲੈਣਾ ਵਿਕਾਰਾਂ ਤੋਂ ਮੁਕਤ ਕਰਾ ਲੈਣਾ ਉਹਦੇ ਬਾਅਦ ਫਿਰ ਤੁਹਾਨੂੰ ਕਿਸੇ ਮੁਕਤੀ ਦੀ ਆਸ ਰੱਖਣ ਦੀ ਲੋੜ ਨਹੀਂ ਉਹਦੇ ਚੱਕਰ 'ਚ ਪੈਣ ਦੀ ਲੋੜ ਨਹੀਂ ਉਹਦੇ ਬਾਰੇ ਸੋਚਣ ਦੀ ਲੋੜ ਨਹੀਂ ਕਿਉਂਕਿ ਜੀਵਨ ਦੇ ਵਿੱਚ ਹੀ ਮੁਕਤ ਹੋ ਗਏ ਜਿਹੜਾ ਜੀਵਨ ਦੇ ਵਿੱਚ ਬੰਧਨਾਂ 'ਚ ਪਿਆ ਰਿਹਾ ਜਿਹਦਾ ਜੀਵਨ ਤਾਂ ਸਾਰਾ ਜਿਹੜਾ ਹੈ ਉਹ ਪਾਪ ਕਰਮਾਂ ਨਾਲ ਲੱਦਿਆ ਰਿਹਾ ਲੋਕਾਂ ਨੂੰ ਦੁੱਖ ਦੋਨਾਂ ਲੱਦਿਆ ਰਿਹਾ ਤੇ ਮਰਨ ਤੋਂ ਬਾਅਦ ਸੋਚਿਆ ਜਾ ਰਿਹਾ ਕੁਝ ਕਰਮ ਕਾਂਡ ਕਰ ਲਏ ਤੇ ਮੁਕਤ ਹੋ ਗਿਆ ਸਤਿਗੁਰ ਕਹਿੰਦੇ ਨਹੀਂ ਤੂੰ ਮੁਕਤੀ ਪ੍ਰਾਪਤ ਕਰਨੀ ਇਸ ਜੀਵਨ 'ਚ ਪ੍ਰਾਪਤ ਕਰਨੀ ਹੋਏਗੀ ਔਰ ਉਹ ਮੁਕਤੀ ਹੈ ਵਿਕਾਰਾਂ ਤੋਂ ਜੇ ਵਿਕਾਰਾਂ ਤੋਂ ਪ੍ਰਾਪਤ ਕਰ ਲਈ ਮੁਕਤੀ ਭੈੜੇ ਕਰਮਾਂ ਤੋਂ ਮੰਦ ਕਰਮਾਂ ਤੋਂ ਮੁਕਤੀ ਪ੍ਰਾਪਤ ਕਰ ਲਈ ਤਾਂ ਮੁਕਤ ਹੋ ਗਿਆ ਇਸੇ ਕਰਕੇ ਸਤਿਗੁਰੂ ਬਖਸ਼ਿਸ਼ ਕਰਦੇ ਨੇ ਗਹਿਰ ਗੰਭੀਰ ਅੰਮ੍ਰਿਤ ਤੇਰਾ ਨਾਮ ਮੁਕਤ ਪਿਆ ਜਿਸ ਹਿਰਦੈ ਵਸੇਰਾ ਗੁਰਬੰਧਨ ਤਿਨਕੇ ਸਗਲੇ ਕਾਟੇ ਜਾਂ ਨਾਨਕ ਸਹਿਜ ਸਮਾਈ ਜੀਓ
मुकत भया जिस हृदय वसेरा जिदे हिरदे च उस अकाल पुरख वाहिगुरु आ गया वस गया। हुण असल दे विच इह तां इक अपना टैस्ट है, जिस दे हिरदे दे विच वाहिगुरु वस गया उहदे कर्म कदी माड़े नहीं हो सकते, वह पाप कर्म कर नहीं सकता, ना उहदी नीयत च मैल आ सकती, ना उहदी अख च मैल आ सकती, ना उहदे हथ माड़े पासे जा सकते ने, ना उहदे पैर उहनूं गलत पासे लैके जा सकते ने। ते माड़ा कर्म उदों हुंदा जो अकाल पुरख सानूं भुलिया होया, ते जो अकाल पुरख हिरदे च वसिया होया तो माड़ा कर्म होना नहीं, ते फिर मुक्त हो गया, मुक्त भया जिस हृदय वसेरा। और सतगुरु ने बड़ा स्पष्ट कर दिया था, गुरबंधन तिनके सगले काटे, गुरु उन्हां दे सारे बंधन जिहड़े ने काट दिंदा। हुण इहदे विच वी इक आपां होर प्रमाण होर लै लैणे आ, गुरु अमरदास पातशाह दा प्रमाण है, आप पछाणे मन निर्मल होए जीवन मुकत हर पावै सोए। अपने आप नूं पछाण लवे, मन तू जोत स्वरूप है, अपना मूल पछाण, मन निर्मल होए उहदे नाल मन निर्मल हो जाएगा, और जे मन निर्मल हो गया जीवन मुकत हर पावै सोए, वह जीवन मुक्त हो गया, जीवन मुक्त हो गया। सो मेरे आ सारे जिहड़े दो गल्लां दे प्रमाण देना उहदा मतलब कहण दा इह सी, जिहड़ी मैं गल स्पष्ट करना चाहुंदा ਉਹ ਹੈ ਕਿ ਸਿਰਫ ਇੱਕ ਲਫ਼ਜ਼ ਨੂੰ ਲੈ ਕੇ ਅਸੀਂ ਆਪਣੇ ਤੌਰ ਦੇ ਉੱਤੇ ਜੋ ਸਮਾਜ ਦੇ ਵਿੱਚ ਵੇਖ ਰਹੇ ਹਾਂ, ਬ੍ਰਾਹਮਣੀ ਸਿਸਟਮ ਦੇ ਵਿੱਚ ਵੇਖ ਰਹੇ ਹਾਂ, ਦੂਜਿਆਂ ਨੂੰ ਕਰਦੇ ਵੇਖ ਰਹੇ ਹਾਂ, ਉਹਦੇ ਮੁਤਾਬਕ ਅਸੀਂ ਜਿਹੜਾ ਉਹ ਘੜ ਲੈਂਦੇ ਹਾਂ, ਨਹੀਂ ਸਾਨੂੰ ਗੁਰਮਤ ਨੂੰ ਸਮਝਣਾ ਪਏਗਾ, ਗੁਰਬਾਣੀ ਨੂੰ ਸਮਝਣਾ ਪਏਗਾ। ਸਿਮਰਨ ਦੇ ਬਾਬਲ ਜਿਹੜਾ ਹੈ ਨਾ, ਸਭ ਤੋਂ ਵੱਡਾ ਭਰਮ ਹੀ ਹੈ। ਹੁਣ ਬ੍ਰਾਹਮਣੀ ਵਿਚਾਰਧਾਰਾ ਦੇ ਵਿੱਚ ਅਸਲ ਦੇ ਵਿੱਚ ਸਿਮਰਨ ਦਾ ਲਫ਼ਜ਼ੀ ਮਤਲਬ ਕੀ ਹੈ? ਸਿਮਰਨਾ ਭਾਵ ਯਾਦ ਕਰਨਾ। ਹੁਣ ਇਹਦੇ ਯਾਦ ਕਰਨ ਦੇ ਨਾਲ ਕਈ ਸੇਮ ਮੀਨਿੰਗ ਵਾਲੇ ਲਫ਼ਜ਼ ਨੇ, ਧਿਆਉਣਾ, ਧਿਆਨ ਚ ਲਿਆਉਣਾ, ਜਿਹੜਾ ਬ੍ਰਾਹਮਣੀ ਸਿਸਟਮ ਹੈ ਉਹਦੇ ਵਿੱਚ ਸਿਮਰਨ ਕਰਨ ਦੀ, ਧਿਆਉਣ ਦੀ ਜਿਹੜੀ ਪ੍ਰਕਿਰਿਆ ਉਹ ਹੈ ਵੀ ਕੋਈ ਇੱਕ ਲਫ਼ਜ਼ ਨੂੰ ਜਿਹੜਾ ਰਟੀ ਜਾਓ, ਉਹਨੂੰ ਪਰਮਾਤਮਾ ਦਾ ਨਾਮ ਸਮਝ ਕੇ, ਤੁਸੀਂ ਸਮਝੋ ਪਰਮਾਤਮਾ ਦਾ ਰਾਮ ਹੈ ਤੇ ਰਾਮ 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 ਰਟੀ ਜਾਓ, ਤੁਸੀਂ ਸਮਝੋ ਕਿ ਅੱਲਾ ਨਾਂ ਤੇ ਅੱਲਾ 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 ਰਟੀ ਜਾਓ, ਉਹੀ ਕੰਮ ਸਿੱਖਣੇ ਸ਼ੁਰੂ ਕਰ ਦਿੱਤਾ। ਅਸੀਂ ਨੀਯਤ ਕਰ ਲਿਆ ਕਿ ਵਾਹਿਗੁਰੂ ਨਾਮ ਹੈ ਤੇ ਅਸੀਂ ਵਾਹਿਗੁਰੂ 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 ਰਟਣਾ ਸ਼ੁਰੂ ਕਰ ਦਿੱਤਾ। ਇਹ ਬ੍ਰਾਹਮਣੀ ਕੰਸੈਪਟ ਹੈ, ਇਹ ਗੁਰਮਤ ਦੀ ਵਿਚਾਰਧਾਰਾ ਨਹੀਂ, ਗੁਰਮਤ ਦਾ ਕੰਸੈਪਟ ਨਹੀਂ ਹੈ। ਅਸੀਂ ਅੱਜ ਜਿਹੜਾ ਸਮਝਣਾ ਨਾ, ਅਸੀਂ ਗੁਰਮਤ ਦੇ ਕੰਸੈਪਟ ਨੂੰ ਸਮਝਣਾ, ਗੁਰਮਤ ਅਨੁਸਾਰ ਨਾਮ ਸਿਮਰਨ ਕੀ ਹੈ, ਅਸੀਂ ਇਹਨੂੰ ਤਿੰਨ ਭਾਗਾਂ ਦੇ ਵਿੱਚ ਜਿਹੜਾ ਨਾ ਸਮਝਾਂਗੇ। ਸਭ ਤੋਂ ਪਹਿਲਾਂ ਤੇ ਜੇ ਅਸੀਂ ਇੱਕ ਵਿਸ਼ੇ ਨੂੰ ਵਿਚਾਰਨ ਲੱਗੇ ਹਾਂ ਨਾਮ ਸਿਮਰਨ, ਤੇ ਉਹਦੀ ਲੋੜ ਕਿਉਂ ਹੈ, ਅਸੀਂ ਤੇ ਬੜੇ ਭਾਗਾਂ ਲਿਆ, ਧਰਤੀ ਦੇ ਉੱਤੇ ਕਿੰਨੀਆਂ ਜੂਨਾਂ ਬਣਾਈਆਂ ਨੇ, ਅਸੀਂ ਰੋਜ਼ ਵੇਖ ਰਹੇ ਹਾਂ। ਆਮ ਤੌਰ ਤੇ ਇੱਕ ਪ੍ਰਮਾਣ ਦੇ ਤੌਰ ਦੇ ਉੱਤੇ ਕਹਿ ਦਿੱਤਾ ਜਾਂਦਾ ਜੀ 84 ਲੱਖ ਜੂਨਾਂ ਨੇ, ਹਾਲੇ ਕਿ ਗੁਰਬਾਣੀ ਜਿਹੜੀ ਹੈ ਕਿਸੇ ਗਿਣਤੀ ਨੂੰ ਨਹੀਂ ਮੰਨਦੀ, ਕਿਉਂਕਿ ਗੁਰਬਾਣੀ ਅਕਾਲ ਪੁਰਖ ਦੀ ਅਨੰਤਤਾ ਨੂੰ ਮੰਨਦੀ ਹੈ। ਉਹ ਜਦੋਂ ਚਾਹੇ ਆਪਣਾ ਜਿੰਨਾ ਮਰਜ਼ੀ ਪਸਾਰਾ ਕਰ ਲੈਂਦਾ, ਜਦੋਂ ਚਾਹੇ ਜਿੰਨਾ ਸਮੇਟ ਲੈਂਦਾ, ਲੇਕਿਨ ਉਹਨੂੰ ਇੱਕ ਪ੍ਰਮਾਣ ਦੇ ਤੌਰ ਤੇ ਵਰਤਿਆ ਗਿਆ ਕਿ ਤੁਸੀਂ ਇਹ ਸਮਝ ਦਿਓ। ਲੇਕਿਨ ਨਾਲ ਉੱਥੇ ਸਤਿਗੁਰੂ ਨੇ ਇਹ ਵੀ ਗੱਲ ਜਿਹੜੀ ਸਪਸ਼ਟ ਕਰਤੀ, ਅਵਰ ਜੋਨ ਤੇਰੀ ਪਨਿਹਾਰੀ ਇਸ ਧਰਤੀ ਮੈਂ ਤੇਰੀ ਸਿਕਦਾਰੀ, ਬਾਕੀ ਸਾਰੀਆਂ ਜੋਨਾਂ ਜਿਹੜੀਆਂ ਤੇਰੀ ਸੇਵਾ ਲਈ ਬਣਾਈਆਂ ਨੇ। ਔਰ ਅਸੀਂ ਵੇਖੀਏ, ਜਿਸ ਵੇਲੇ ਅਸੀਂ ਵੇਖਾਂਗੇ ਨਾ, ਮੈਂ ਪਿੱਛੇ ਇੱਕ ਵਿਗਿਆਨੀ ਨੇ ਵੀਰ, ਬਹੁਤ ਸੀਨੀਅਰ ਪੋਸਟ ਤੋਂ ਰਿਟਾਇਰ ਹੋਏ ਨੇ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚੋਂ, ਉਹਨਾਂ ਨੂੰ ਕਿਤੇ ਟੈਲੀਫੋਨ ਕੀਤਾ ਕਿ ਮੇਰੇ ਕੁਝ ਬੂਟਿਆਂ ਨੂੰ ਜਿਹੜਾ ਹੈ ਉਹ ਕੀੜਾ ਲੱਗ ਗਿਆ। ਉਹਨਾਂ ਨੇ ਕੁਝ ਜਿਹੜਾ ਜਵਾਬ ਦਿੱਤਾ, ਉਹ ਕਹਿਣ ਲੱਗੇ ਇਹ ਨੇਚਰ ਦੀ ਪੁਲਿਸ ਹੈ, ਤੁਹਾਡੀ ਧਰਤੀ ਦੇ ਵਿੱਚ ਕੋਈ ਵਿਗਾੜ ਆਇਆ, ਕੁਝ ਐਸੀ ਚੀਜ਼ ਤੁਹਾਡੀ ਧਰਤੀ ਦੇ ਵਿੱਚ ਪਾਈ ਗਈ ਹੈ ਜਿਹਦੀ ਵਜ੍ਹਾ ਕਰਕੇ ਉਹ ਕੀੜੇ ਲੱਗੇ ਨੇ। ਕਹਿੰਦੇ ਇਹ ਕੀੜੇ ਹੈ ਨੇ, ਹੁਣ ਅਸੀਂ ਇਹਨਾਂ ਚੀਜ਼ਾਂ ਨੂੰ ਕਿੰਨੀ ਕੁ ਵੈਲਿਊ ਕਰਨੇ ਆ, ਜ਼ਮੀਨ ਦੇ ਵਿੱਚ ਗੰਡੋਏ ਨੇ ਨਾ, ਉਹ ਗੰਡੋਏ ਆਪਣਾ ਇੱਕ ਬੜਾ ਵੱਡਾ ਰੋਲ ਪਲੇ ਕਰਦੇ ਨੇ, ਗੰਡੋਏ ਖਾਦ ਬਣਾਉਂਦੇ ਨੇ, ਗੰਡੋਏ ਧਰਤੀ ਨੂੰ ਨਰਮ ਰੱਖਦੇ ਨੇ, ਹਰ ਇੱਕ ਦਾ ਆਪਣਾ ਆਪਣਾ ਰੋਲ ਹੈ। ਮੇਰਾ ਕਹਿਣ ਦਾ ਸਾਰੀ ਗੱਲ ਹੈ, ਮੈਂ ਉਸ ਪਾਸੇ ਨਾ ਜਾਵਾਂ ਕਿਉਂਕਿ ਮੇਰਾ ਆਪਣਾ ਵਿਸ਼ਾ ਬਹੁਤ ਵੱਡਾ, ਘੰਟੇ ਦੇ ਵਿੱਚ ਆਪਾਂ ਕੰਪਲੀਟ ਵੀ ਕਰ ਸਕਾਂਗੇ ਕਿ ਨਹੀਂ।
लेकिन यह गल्लां भी समझनिया जरूरी ने। सतगुरु ने सानू इस धरती का सरदार बनाया, सरदार बनाया तो एक मकसद दे के भेजा है, सानू एक मनोरथ दे के भेजा है। गुरु अर्जन साहब दी पंक्तियां रोज रटने आ ना, पई प्रापत मानुख दे हुरिया, गोविंद मिलन की ए तेरी बरिया। आ मौका है जो उस अकाल पुरख नाल अभेद हो सकने, उस अकाल पुरख दे विच लीन हो सकने, ये मनुखा देखी है जिद हो सकने। और जिन्हिया जोना ने उन्होंने जी तुम हालत वेखते हो, किले नाल बजा होया, मुख गुंग, मुंह तो बोल नहीं सकता, तो की ऐसा कर्म करेगा जिद नाल उस अकाल पुरख नाल अभेद हो जाए। हाँ ठीक है, वो हुक्म दे विच, वो बनाई कुदरत दे विच, वो बनाई नियमों दे विच बजा होया। सानू सतगुरु ने जाच दस दी है, अवर काज तेरे कित ना काम, मिल साध संगत भज केवल नाम। और आ जरा ना भज केवल नाम उन्हें समझना अच कि यह किवें भजना है, क्योंकि सतगुरु ने सू एक चेतावनी दी, मेरे मन लै लाहा कर जाए, गुरमुख नाम सलाही है, हाँ मैं निवरी पाए। यह नाम का खजाना लैके जा, इन यह कमाई करके जा। मैं एक पंक्ति सतगुरु की है गुरु अमरदास पातशाह की, वो सांझी करके अगों विषय के उत्ते आवांगा। सतगुरु ने एक सानू चेतावनी दिती है, सतगुरु कहते हैं नाम तेरा सब कोई लेत है, जेती आवन जानी जां तुद पावै, ता गुरमुख बूझै और मनमुख फिरे के आनी। अपने वालों सारे तेरा नाम जप रहे हैं, जेती आमन जानी, जेड़े संसार दे जान जान दे जावा गवन दे चक्कर च लगे ने, अपने वालों सारे तेरा नाम जप रहे ने। अज साडे भी कहन नू सिमरन की कमी नहीं हो रही, लेकिन अपनी भावना अनुसार जप रहे ना। सतगुरु पुछ कहते नहीं, सतगुरु कहते सतगुर पूछना मार्ग चाली सूती रहन जानी, नानक बाल तन राडे पा। इतने सतगुरु ने भी यही सानू चेतावनी दिती है, नाम तेरा सब को लेत है, जेती आवन जानी जां तुद पावै, ता गुरमुख बूझै। एक आर पुरख जी जदों तुहाडी प्रसन्नता हो जाती है, तुहाडी बख्शिश हो जाती है, कोई तुहाडे नाल जुड़ जाता है, तुहाडे चरण दे विच आ जाता है, गुरु वल मूह कर लैंदा है, गुरु की सिक्ख्या लैंदा है, गुरु का उपदेश लैंदा है, गुरमुख बूझै, गुरु वल मूह करके गुरु के सन्मुख हो के उहनूं समझ लगती है नाम सिमरन की है, और मनमुख फिरे आणी, और मनमुख ते जिहड़े मूर्खता दे विच आपणे तुरे फिरदे ने, जाणेपन दे विच करी जांदे ने, जो कुछ करी जांदे ने, फिट्टे लाई जांदे ने। अज असीं सतगुरु कोलों पुछणा, सतगुरु कोलों समझना है कि सतगुरु जी किवें नाम सिमरन हुंदा है। बड़ी महत्ता दसी बाणी दे विच नाम सिमरन दी, मैं उहदे ते बहुत ज्यादा समां ना लावां। सतगुरु ने इतों तक कहता, मानस के देवते पे ध्याया नाम हरे, उस अकाल पुरख का नाम सिमरन किया, ध्याया ते मनुखा तो देवत्या वाली अवस्था दे विच पहुंच गई। देवते का भाव कोई हिंदू देवी देवते नहीं, देवी गुणा वाले, परमात्मा का गुणा वाला बन गया, उस अकाल पुरख गुणा वाला बन गया। नानक हर नाम जिन्नी आराध्या, अन दिन हर लिवतार, माया बंदी खसम की तिन आगे कमावे कार। बड़ी महत्ता दसी सतगुरु ने नाम सिमरन दी। आ सुखमनी बाणी दे विच ते सतगुरु ने मेरे ख्याल भंडार लाता, प्रभ कै सिमरन गर्भ न बसै, प्रभ कै सिमरन दुख जम नसै, प्रभ कै सिमरन काल पर हरै, प्रभ कै सिमरन दुश्मन डरै, प्रभ सिमरत कछ बिघन न लागै, प्रभ कै सिमरन अंधन जागै, प्रभ कै सिमरन भौ न व्यापै, प्रभ कै सिमरन दुख न संतापै, प्रभ कै सिमरन प्रभ का सिमरन साध कै संग, सर्व निदान नानक हर रंग। जी महत्ता दसी आफ्टर इंपॉर्टेंस ते है ना, और बहुत इंपॉर्टेंस है, शायद जीवन सफला ही नहीं बगैर, इसलिए इन समझना तो बहुत जरूरी है, बड़ा इंपॉर्टेंट है। समझे बगैर जरा कुछ भी प्राप्त नहीं। और एक होर मैं बेनती कर दिया छोटी जी अगे चलने को पहला, सतगुरु ने एक होर गल स्पष्ट करती है भी जो नाम सिमरन है ना, यदा कोई बदल नहीं है। तू कहे कि मैं नाम सिमरन ना करा, यदि बजाय होर कोई कर्म कर लवा, जिमें गुरुद्वारे सोने का चौर चढ़ा दें,
ਉਸ ਗੁਰਦੁਆਰੇ ਦੇ ਉੱਤੇ ਸੋਨੇ ਦੇ ਕਲਸ਼ ਚੜਵਾ ਦਿਆਂ, ਸੰਗਮਰਮਰ ਲਵਾ ਦਿਆਂ, ਏਸੀ ਲਵਾ ਦਿਆਂ, ਜਾਂ ਕੋਈ ਹੋਰ ਕਰਮ ਕਾਂਡ ਕਰ ਲਵਾਂ, ਨਾਮ ਸਿਮਰਨ ਨਾ ਕਰਾਂ। ਹੁਣ ਸਤਿਗੁਰੂ ਤੇ ਇੱਥੇ ਕਹਿੰਦੇ ਨੇ ਇੱਕ ਤੀਰਥ ਨਾਵੈ, ਅੰਨ ਨਾ ਖਾਵੈ, ਇੱਕ ਅਗਨ ਜਲਾਵੈ, ਦੇਹ ਖਪਾਵੈ, ਰਾਮ ਨਾਮ ਬਿਨ ਮੁਕਤ ਨਾ ਹੋਈ, ਕਿਤ ਵਿੱਚ ਪਾਰ ਲਗਾਈ ਹੈ, ਰਾਮ ਨਾਮ ਬਿਨ ਮੁਕਤ ਨਾ ਹੋਈ, ਉਹਦਾ ਨਾਮ ਸਿਮਰਨ ਕੀਤੇ ਬਗੈਰ ਮੁਕਤੀ ਨਹੀਂ। ਇਸ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਪੰਕਤੀਆਂ ਨੇ, ਜਗਨ ਹੋਮ ਪੁੰਨ ਤਪ ਪੂਜਾ, ਦੇਹ ਦੁਖੀ ਨਿਤ ਦੁੱਖ ਸਹਿ, ਰਾਮ ਨਾਮ ਬਿਨ ਮੁਕਤ ਨਾ ਪਾਵਸ, ਮੁਕਤ ਨਾਮ ਗੁਰਮੁਖ ਲਹਿ, ਰਾਮ ਨਾਮ ਬਿਨ ਮੁਕਤ ਨਾ ਪਾਵਸ। ਉਸ ਅਕਾਲ ਪੁਰਖ ਦੇ ਨਾਮ ਸਿਮਰਨ ਤੋਂ ਬਗੈਰ ਮੁਕਤੀ ਪ੍ਰਾਪਤ ਨਹੀਂ ਹੋ ਸਕਦੀ। ਇਹ ਫੈਸਲੇ ਮੇਰੇ ਨਹੀਂ, ਸਤਿਗੁਰੂ ਦੇ ਨੇ। ਕਰਮ ਕਾਂਡਾਂ ਨੂੰ ਰੱਦ ਕਰਤਾ, ਪੁੰਨ ਦਾਨ ਨੂੰ ਰੱਦ ਕਰਤਾ, ਜਗਨ ਹੋਮ ਪੁੰਨ ਤਪ ਪੂਜਾ ਸਭ ਰੱਦ ਕਰਦੇ। ਈਵਨ ਕੋਈ ਬੜਾ ਪੜ੍ਹ ਗਿਆ, ਬੜਾ ਗਿਆਨ ਪ੍ਰਾਪਤ ਕਰ ਰਿਹਾ, ਬੜੀ ਵਿਦਿਆ ਪ੍ਰਾਪਤ ਕਰ ਰਹੀ ਹੈ, ਉਸ ਕਾਰਨ ਉਹ ਸਮਝਿਆ ਕਿ ਮੈਂ ਕੰਪਲੀਟ ਹੋ ਗਿਆ, ਤੇ ਇੱਥੇ ਸਤਿਗੁਰੂ ਨੇ ਉਹਨੂੰ ਵੀ ਰੱਦ ਕਰਤਾ। ਪੁਸਤਕ ਪਾਠ ਵਿਆਕਰਨ ਵਖਾਣਾ, ਸੰਧਿਆ ਕਰਮ ਤਿਕਾਲ ਕਰੈ, ਬਿਨ ਗੁਰ ਸ਼ਬਦ ਮੁਕਤ ਕਹਾਂ ਪ੍ਰਾਣੀ, ਰਾਮ ਨਾਮ ਬਿਨ ਉਰਜ ਪਾਏ। ਇਹਦਾ ਕੋਈ ਬਦਲ ਨਹੀਂ, ਇੰਪੋਰਟੈਂਸ ਸਮਝੀਏ ਵਿਸ਼ੇ ਦੀ, ਜਿਹੜੇ ਵਿਸ਼ੇ ਨੂੰ ਅੱਜ ਆਪਾਂ ਵਿਚਾਰਨ ਲੱਗਿਆ ਨਾ, ਉਹਦੀ ਇੰਪੋਰਟੈਂਸ ਨੂੰ ਸਮਝੀਏ। ਇਹ ਮਸਟ ਹੈ ਜੇ ਅਸੀਂ ਜੀਵਨ ਨੂੰ ਸਫਲਾ ਕਰਕੇ ਜਾਣਾ ਚਾਹੁੰਦੇ ਹਾਂ, ਜੋ ਮਨੁੱਖਾਂ ਦੇ ਹੀ ਸਾਨੂੰ ਪ੍ਰਾਪਤ ਹੋਈ ਹੈ, ਉਹਦਾ ਲਾਹਾ ਕੱਟ ਕੇ ਜਾਣਾ ਚਾਹੁੰਦੇ ਹਾਂ, ਉਹਦਾ ਮਨੋਰਥ ਪੂਰਾ ਕਰਨਾ ਚਾਹੁੰਦੇ ਹਾਂ, ਤੇ ਫਿਰ ਇਹ ਮਸਟ ਹੈ। ਇਹਦੇ ਵਿੱਚ ਕੋਈ ਵੀ ਜਿਹੜਾ ਹੈ ਗੁੰਜਾਇਸ਼ ਨਹੀਂ ਹੈ ਕਿ ਇਹਦੇ ਬਗੈਰ ਕੰਮ ਚੱਲ ਸਕੇ। ਹੁਣ ਸਾਡੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਕਿ ਅਸੀਂ ਇਹ ਸਮਝ ਲਿਆ ਕਿ ਇੱਕ ਸ਼ਬਦ ਜਿਹੜਾ ਹੈ ਨਾ, ਉਹ ਨਾਮ ਹੈ। ਇੱਕ ਲਫ਼ਜ਼ ਨੂੰ ਮੈਂ ਤਾਂ ਕਹੀ ਆ, ਮੈਂ ਤਾਂ ਸਾਫ ਲਫ਼ਜ਼ਾਂ ਵਿੱਚ ਇਹਨਾਂ ਨੂੰ ਪਖੰਡੀ ਕਹਿਣਾ। ਆ ਜਿੰਨੇ ਡੇਰੇਦਾਰ ਨੇ, ਸਾਰੀਆਂ ਪਖੰਡ ਦੀਆਂ ਦੁਕਾਨਾਂ ਨੇ, ਇਹਨਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਪੜ੍ਹੀਆਂ, ਇਹਨਾਂ ਦੇ ਲੈਕਚਰ ਕਈ ਮੈਂ ਸੁਣਦਾ ਰਹਿੰਦਾ, ਉਹਨਾਂ ਦੀਆਂ ਵੀਡੀਓ ਆਡੀਓ ਵਗੈਰਾ। ਉਹ ਜੀ ਵਾਹਿਗੁਰੂ ਸ਼ਬਦ ਜਿਹੜਾ ਹੈ ਉਹਦੇ ਤੋਂ ਸਵਾਹ ਹੋਰ ਕੋਈ ਨਹੀਂ, ਵਾਹਿਗੁਰੂ ਸ਼ਬਦ ਨੂੰ ਇੱਕ ਵਾਰੀ ਰਟਣਾ ਦੂਜੇ ਨੂੰ ਇੰਨੇ ਵਾਰੀ ਰਟਣ ਦੇ ਬਰਾਬਰ ਹੈ। ਇੱਥੋਂ ਤੱਕ ਕਿ ਗੁਰਬਾਣੀ ਦਾ ਬਦਲ ਬਣਾ ਤਾ ਉਹ ਲੋਕ ਕਿ ਅਸੀਂ, ਤੁਸੀਂ ਅਗਰ ਗੁਰਬਾਣੀ ਨਹੀਂ ਪੜ੍ਹ ਰਹੇ ਤੇ ਵਾਹਿਗੁਰੂ ਲਫ਼ਜ਼ ਨੂੰ ਇੰਨੀ ਵਾਰੀ ਰਟਦੇ ਹੋ ਤੇ ਉਹ ਤੁਹਾਡਾ ਜੀਵਨ ਸਕਾਰਤਾ ਹੋ ਗਿਆ। ਇਹ ਤਾਂ ਸਾਰਾ ਐਸਾ ਪਖੰਡ ਦਾ ਜਾਲ ਫੈਲਾਇਆ ਹੋਇਆ। ਪਹਿਲਾਂ ਆਪਾਂ ਸਤਿਗੁਰੂ ਨੂੰ ਪੁੱਛੀਏ ਕਿ ਸਤਿਗੁਰੂ ਜੀ, ਕੀ ਕੋਈ ਇੱਕ ਲਫ਼ਜ਼ ਤੁਹਾਡਾ ਨਾਮ ਹੈ? ਕੀ ਤੁਹਾਡਾ ਨਾਮ ਸਿਰਫ ਵਾਹਿਗੁਰੂ ਹੈ ਜਾਂ ਤੁਹਾਡਾ ਨਾਮ ਸਿਰਫ ਰਾਮ ਹੈ? ਸਤਿਗੁਰੂ ਨੇ ਤੇ ਬਿਲਕੁਲ ਨਿਰਣੇ ਕਰਕੇ ਦੱਸ ਦਿੱਤੇ ਨੇ ਕਿ ਇਹ ਨਾਂ ਸਾਰੇ ਅਸੀਂ ਰੱਖੇ ਨੇ। ਕਿਰਤਮ ਨਾਮ ਜਪੇ ਤੇਰੇ ਦੇਵਾ, ਸਤ ਨਾਮ ਤੇਰਾ ਪੜਾ ਭੂਰ ਬਲਾ। ਇਹ ਤੇ ਕਿਰਤਮ ਨਾਮ ਨੇ ਜਿਹੜੇ ਅਸੀਂ ਤੁਹਾਡੇ ਰੱਖੇ ਨੇ। ਇਹਨੂੰ ਇਹ ਭਰਮ ਪਾਲ ਲੈਣਾ ਕਿ ਇਹ ਇੱਕ ਲਫ਼ਜ਼ ਹੀ ਨਾਮ ਹੈ। ਹੁਣ ਜੇ ਇੱਕ ਵਾਹਿਗੁਰੂ ਲਫ਼ਜ਼ ਨਾਮ ਹੈ ਤੇ ਗੁਰਬਾਣੀ ਦੇ ਵਿੱਚ ਤੇ ਤਕਰੀਬਨ ਮੋਰ ਦੈਨ 40 ਨਾਂ ਨੇ ਜਿਹੜੇ ਸਤਿਗੁਰੂ ਨੇ ਵਰਤੇ ਨੇ। ਸਤਿਗੁਰੂ ਨੇ ਬੀਠਲਾ ਵੀ ਵਰਤਿਆ, ਸਾਰੰਗ ਪਾਣ ਵੀ ਵਰਤਿਆ, ਠਾਕੁਰ ਵੀ ਵਰਤਿਆ, ਸਵਾਮੀ ਵੀ ਵਰਤਿਆ। ਫਿਰ ਕੀ ਕਰਾਂਗੇ, ਕਵਾਂਗੇ ਕਿਹੜਾ ਉਹਨਾਂ ਦੇ ਵਿੱਚੋਂ ਜਿਹੜਾ ਉਹ ਹੈ? ਜਿਸ ਅਸੀਂ ਲਫ਼ਜ਼ ਦੀ ਗੱਲ ਕਰ ਰਹੇ ਹਾਂ ਉਹ ਤੇ ਸਿਰਫ ਗੁਰੂ ਮਹਿਮਾ ਦੇ ਵਿੱਚ ਭੱਟ ਸਾਹਿਬਾਨ ਨੇ ਵਰਤਿਆ ਵਾਹਿਗੁਰੂ। ਮੇਰਾ ਇਹ ਮਤਲਬ ਨਹੀਂ ਕਿ ਅਸੀਂ ਵਾਹਿਗੁਰੂ ਨਹੀਂ ਕਹਿਣਾ ਜਾਂ ਅਸੀਂ ਵਾਹਿਗੁਰੂ ਲਫ਼ਜ਼ ਨਾਲ ਯਾਦ ਨਹੀਂ ਕਰਨਾ। ਅਕਾਲ ਪੁਰਖ ਦਾ ਕੋਈ ਨਾਂ ਨਹੀਂ, ਅਸੀਂ ਉਹਦੇ ਨਾਲ ਸੰਬੰਧ ਬਣਾਉਣ ਲਈ, ਉਹਨੂੰ ਯਾਦ ਬਣਾਉਣ ਲਈ ਹਰ ਕੌਮ ਨੇ ਆਪਣਾ ਇੱਕ ਨਾਮ ਮਿੱਥ ਲਿਆ, ਉਹੀ ਵਰਤਣਾ ਚਾਹੀਦਾ। ਜੇ ਅਸੀਂ ਕੌਮੀ ਤੌਰ ਤੇ ਫੈਸਲਾ ਕਰ ਲਿਆ ਕਿ ਅਸੀਂ ਵਾਹਿਗੁਰੂ ਵਰਤਣਾ ਹੈ, ਕਿਉਂਕਿ ਇਹਦੇ ਨਾਲ ਅਸੀਂ ਗੁਰੂ ਨਾਲ ਵੀ ਸਾਂਝ ਪਾ ਲੈਂਦੇ ਹਾਂ, ਉਸ ਅਕਾਲ ਪੁਰਤੀ ਭਾਵਨਾ ਵੀ ਸਾਡੇ ਅੰਦਰ ਆ ਜਾਂਦੀ ਹੈ, ਤੇ ਇਹ ਲਫ਼ਜ਼ ਵਰਤਣਾ ਹੈ, ਉਹਦੇ ਵਿੱਚ ਕੁਝ ਗਲਤ ਨਹੀਂ। ਲੇਕਿਨ ਇਹ ਸਮਝ ਲੈਣਾ ਕਿ ਇਹੀ ਨਾਂ ਹੈ ਤੇ ਇਹਨੂੰ ਰਟਣ ਦੇ ਨਾਲ ਕੁਝ ਪ੍ਰਾਪਤੀ ਹੋਣਾ,
ਉਹ ਗਲਤ ਹੈ। ਜਿਹੜੀ ਗੱਲ ਮੈਂ ਸਮਝਾਉਣਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ, ਇਹ ਭਾਵਨਾ ਮਨ ਦੇ ਵਿੱਚ ਲਿਆਉਣੀ, ਇਹ ਖਿਆਲ ਮਨ ਦੇ ਵਿੱਚ ਲਿਆਉਣਾ ਕਿ ਇਹ ਇੱਕ ਲਫ਼ਜ਼ ਜਿਹੜਾ ਇਹਦੇ ਰਟਣ ਦੇ ਨਾਲ ਜਾਂ ਇਹੀ ਪਰਮਾਤਮਾ ਦਾ ਨਾਂ ਹੈ, ਇਹਦੇ ਹੀ ਰਟਣ ਦੇ ਨਾਲ ਜੀਵਨ ਸਫਲਾ ਹੋਣਾ, ਉਹ ਮੂਰਖਤਾ ਹੈ। ਇਹ ਭਾਵਨਾ ਇਸ ਕਰਕੇ ਆਉਂਦੀ ਹੈ ਕਿ ਅਸੀਂ ਸਮਝਿਆ ਨਹੀਂ ਨਾਮ ਕੀ ਹੈ। ਹੁਣ ਅਸੀਂ ਗੁਰਬਾਣੀ ਕੋਲੋਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਨਾਮ ਕੀ ਹੈ। ਤੇ ਸਤਿਗੁਰੂ ਜਪ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਜੇਤਾ ਕੀਤਾ ਤੇਤਾ ਨਾਉ ਵਿਨ ਨਾਵੈ ਨਾਹੀਂ ਕੋ ਥਾਉ। ਜੇਤਾ ਕੀਤਾ ਸ੍ਰਿਸ਼ਟੀ ਦਾ ਜੋ ਕੁਝ ਬਣਾਇਆ ਸਭ ਨਾਮ ਹੀ, ਵਿਨ ਨਾਵੈ ਨਾਹੀਂ ਕੋ ਥਾਉ, ਫਿਰ ਨਾਮ ਤੋਂ ਬਗੈਰ ਕੋਈ ਖਾਲੀ ਵੀ ਨਹੀਂ ਜਗ੍ਹਾ। ਹੁਣ ਸਤਿਗੁਰੂ ਨੇ ਸ੍ਰਿਸ਼ਟੀ ਦਾ ਸਿਲਸਿਲਾ ਕਿਵੇਂ ਬਣਾਇਆ? ਗੁਰੂ ਨਾਨਕ ਪਾਤਸ਼ਾਹ ਨੇ ਸੰਸਾਰ ਨੂੰ ਜਿਹੜਾ ਇਹ ਤਰੀਕਾ ਦੱਸਿਆ ਨਾ, ਇਹਦਾ ਬਦਲ ਅੱਜ ਤੱਕ ਕੋਈ ਦੁਨੀਆਂ 'ਚ ਕੱਢ ਨਹੀਂ ਸਕਿਆ। ਬੜੇ ਥਿਊਰੀਜ਼ ਬਣੀਆਂ ਨੇ, ਅਖੀਰ ਗੱਲ ਉੱਥੇ ਆ ਜਾਂਦੀ ਹੈ। ਸਤਿਗੁਰੂ ਨੇ ਨਿਰਘਟਨਾ ਕਰਕੇ ਦੱਸਦਾ, ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਲ ਤੇ ਇਤਰੇ ਪਵਨ ਸਾਜਿਆ, ਘੱਟ ਘੱਟ ਜੋਤ ਸਮਾਏ। ਸਾਚੇ ਤੇ ਪਵਨਾ ਪਿਆ, ਉਸ ਅਕਾਲ ਪੁਰਖ ਤੋਂ ਹਵਾ ਬਣੀ, ਪਵਨੇ ਤੇ ਜਲ ਹੋਏ, ਹਵਾ ਤੋਂ ਪਾਣੀ ਬਣਿਆ। ਅੱਜ ਸਾਇੰਟੀਫਿਕਲੀ ਅਸੀਂ ਜਾਣਦੇ ਹਾਂ ਕਿ ਹਵਾ ਦੇ ਵਿੱਚ ਗੈਸਿਸ ਹੁੰਦੀਆਂ ਨੇ, ਜਿਸ ਵੇਲੇ ਹਾਈਡਰੋਜਨ ਦੇ ਦੋ ਐਟਮ ਜਿਹੜੇ ਨੇ ਉਹਨਾਂ ਦਾ ਇੱਕ ਐਟਮ ਆਕਸੀਜਨ ਦੇ ਨਾਲ ਮਿਲਾਪ ਹੁੰਦਾ ਹੈ ਤੇ ਇੱਕ ਮੋਲੀਕਿਊਲ ਪਾਣੀ ਦਾ ਬਣ ਜਾਂਦਾ ਹੈ, H2O ਜਿਹਨੂੰ ਕਹਿੰਦੇ ਆ। ਔਰ ਬਿਲਕੁਲ ਉਹੀ ਸਾਇੰਟੀਫਿਕਲ ਅੱਜ ਤੱਕ ਜਿਹੜੀ ਸਚਾਈ ਜਿਹੜੀ ਉਹ ਕਾਇਮ ਹੈ। ਮੇਰੇ ਸਤਿਗੁਰੂ ਨੇ 550 ਸਾਲ ਪਹਿਲਾਂ ਕਹੀ, ਸਾਜੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਲ ਤੇ ਤੇਰੇ ਪਵਨ ਸਾਜਿਆ, ਘੱਟ ਘੱਟ ਜੋਤ ਸਮੋਏ। ਤੇ ਜਲ ਤੋਂ ਫਿਰ ਸਾਰੀ ਸ੍ਰਿਸ਼ਟੀ ਦੀ ਸਾਜਨਾ ਕੀਤੀ। ਫਿਰ ਅੱਗੋਂ ਜਿਹੜੀ ਗੱਲ ਹੈ ਨਾ, ਆਹ ਸਮਝਣਾ, ਘੱਟ ਘੱਟ ਜੋਤ ਸਮੋਏ, ਉਸ ਘੱਟ ਘੱਟ ਦੇ ਵਿੱਚ ਉਸ ਅਕਾਲ ਪੁਰਖ ਦੀ ਜੋਤ ਵਸੀ ਹੋਈ ਹੈ। ਹੁਣ ਪਹਿਲਾਂ ਜਿਹੜਾ ਜਪ ਬਾਣੀ ਦਾ ਪ੍ਰਮਾਣ ਸੀ ਉਹਨੂੰ ਲਓ, ਵਿਨ ਨਾਵੇਂ ਨਾ ਹੀ ਕੋ ਥਾਉ, ਤੇ ਦੂਸਰਾ ਇਹ ਲੈ ਲਓ, ਘੱਟ ਘੱਟ ਜੋਤ ਸਮੋਏ, ਬਿਲਕੁਲ ਇੱਕੋ ਮੀਨਿੰਗ ਆ ਗਿਆ ਨਾ, ਉਹੀ ਗੱਲ ਹੋ ਗਈ ਨਾ। ਫਿਰ ਨਾਮ ਕੋਈ ਲਫ਼ਜ਼ ਤਾਂ ਨਹੀਂ ਰਹਿ ਗਿਆ। ਜੇ ਆਪਾਂ ਲਫ਼ਜ਼ ਦੀ ਗੱਲ ਕਰੀਏ ਤਾਂ ਫਿਰ ਲਫ਼ਜ਼ ਵਾਲੀ ਗੱਲ ਤੇ ਖਤਮ ਹੋ ਗਈ। ਹੁਣ ਇੱਕ ਹੋਰ ਪ੍ਰਮਾਣ ਲੈਣਾ, ਇਹ ਪਹਿਲੇ ਦੋਨੋਂ ਪ੍ਰਮਾਣ ਜਿਹੜੇ ਗੁਰੂ ਨਾਨਕ ਸਾਹਿਬ ਦੇ ਸਨ। ਹੁਣ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਦਾ ਪ੍ਰਮਾਣ ਹੈ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਿਮੰਡ, ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ, ਨਾਮ ਕੇ ਧਾਰੇ ਸੁਨਣ ਗਿਆਨ ਧਿਆਨ, ਨਾਮ ਕੇ ਧਾਰੇ ਆਗਾਸ ਪਤਾਲ, ਨਾਮ ਕੇ ਧਾਰੇ ਸਗਲ ਆਕਾਰ, ਨਾਮ ਕੇ ਧਾਰੇ ਪੁਰੀਆ ਸਭ ਪਵਨ, ਨਾਮ ਕੈ ਸੰਗ ਉਦਰੇ ਸੁਨ ਸਰਵਨ, ਕਰ ਕਿਰਪਾ ਜਿਸ ਆਪਣੇ ਨਾਮ ਲਾਏ, ਨਾਨਕ ਚੌਥੇ ਪਦ ਮੈਂ ਸੋ ਜਲ ਗਤ ਪਾਏ। ਹਰ ਚੀਜ਼ ਉਸ ਨਾਮ ਦੇ ਆਸਰੇ ਤੇ, ਨਾਮ ਕੇ ਧਾਰੇ ਸਗਲੇ ਜੰਤ, ਘੱਟ ਘੱਟ ਜੋਤ ਸਮੋਏ, ਔਰ ਵਿਨ ਨਾਵੇਂ ਨਾ ਹੀ ਕੋ ਥਾਉ, ਤਿੰਨਾਂ ਦਾ ਸੁਮੇਲ ਕਰਕੇ ਵੇਖੀਏ। ਇਹਦਾ ਮਤਲਬ ਕੁਦਰਤ ਦੇ ਉਹ ਨੇਮ ਜੋ ਅਕਾਲ ਪੁਰਖ ਨੇ ਬਣਾਏ ਨੇ ਸ੍ਰਿਸ਼ਟੀ ਨੂੰ ਚਲਾਉਣ ਦੇ ਵਾਸਤੇ, ਉਹ ਸਾਰਾ ਨਾਮ ਹੈ। ਇੱਕ ਦੁਨਿਆਵੀ ਤੌਰ ਤੇ ਮੈਂ ਇੱਕ ਗੱਲ ਪੇਸ਼ ਕਰਾਂ, ਸਾਡਾ ਦੁਨਿਆਵੀ ਤੌਰ ਤੇ ਇੱਕ ਨਾਂ ਹੁੰਦਾ ਹੈ, ਉਹ ਨਾਂ ਕੀ ਹੈ? ਉਹ ਨਾਂ ਸਾਡੀ ਆਈਡੈਂਟੀਫਿਕੇਸ਼ਨ ਹੈ, ਸਾਡੀ ਪਹਿਚਾਣ ਹੈ। ਮੇਰਾ ਨਾਂ ਰਜਿੰਦਰ ਸਿੰਘ ਹੈ। ਇਸ ਵੇਲੇ ਮੈਂ ਤੁਹਾਡੇ ਸਾਹਮਣੇ ਹਾਂ, ਮੈਂ ਸਾਹਮਣੇ ਨਾਮ ਹੀ ਹੋਵਾਂ। ਤੁਸੀਂ ਮੇਰੇ ਬਾਰੇ ਗੱਲ ਕਰਨੀ ਹੋਵੇ ਤਾਂ ਰਜਿੰਦਰ ਸਿੰਘ ਕਹੋਗੇ, ਤੇ ਮੇਰੀ ਜੋ ਵੀ ਪਰਸਨੈਲਿਟੀ ਹੈ, ਜੋ ਵੀ ਸ਼ਖਸੀਅਤ ਹੈ, ਉਹ ਤੁਹਾਡੇ ਸਾਹਮਣੇ ਆ ਜਾਏਗੀ, ਕਿਉਂਕਿ ਉਹ ਨਾਮ ਮੇਰੀ ਪਹਿਚਾਣ ਹੈ। ਹੁਣ ਅਗਰ ਮੇਰਾ ਨਾਂ ਰਜਿੰਦਰ ਸਿੰਘ ਨਾ ਹੁੰਦਾ, ਰਜਿੰਦਰ ਸਿੰਘ ਦੀ ਬਜਾਏ ਸੰਤੋਖ ਸਿੰਘ ਹੁੰਦਾ, ਕੀ ਫਰਕ ਪੈਣਾ ਸੀ? ਕੁਛ ਵੀ ਨਹੀਂ। ਸਿਰਫ ਇੰਨਾ ਫਰਕ ਪੈਣਾ ਸੀ ਕਿ ਜਿਸ ਵੇਲੇ ਤੁਸੀਂ ਮੇਰੇ ਬਾਰੇ ਗੱਲ ਕਰਨੀ ਹੋਵੇ, ਮੇਰੀ ਪਰਸਨੈਲਿਟੀ ਬਾਰੇ ਗੱਲ ਕਰਨੀ ਹੋਵੇ, ਮੇਰੇ ਸੰਬੰਧ ਦੇ ਵਿੱਚ ਕੋਈ ਗੱਲ ਕਰਨੀ ਹੋਵੇ, ਭਾਵੇਂ ਚੰਗਾ ਕਹਿਣਾ ਹੋਵੇ, ਭਾਵੇਂ ਮਾੜਾ ਕਹਿਣਾ ਹੋਵੇ, ਅੱਜ ਤੁਸੀਂ ਰਜਿੰਦਰ ਸਿੰਘ ਲਫ਼ਜ਼ ਵਰਤਦੇ ਹੋ, ਫਿਰ ਤੁਸੀਂ ਸੰਤੋਖ ਸਿੰਘ ਵਰਤਣਾ ਸੀ? ਅਸੀਂ ਨਹੀਂ, ਫਰਕ ਹੈ। ਨਾਮ ਆਈਡੈਂਟੀਟੀ ਹੁੰਦੀ ਹੈ, ਨਾਮ ਪਹਿਚਾਣ ਹੁੰਦਾ ਹੈ। ਸੋ ਜਿਸ ਵੇਲੇ ਅਸੀਂ
नाम की गल करने हैं, अकाल पुरख के नाम की भी गल करने हैं। नाम पहचान है, आइडेंटिटी है, जिदे राही उस अकाल पुरख का सानू ध्यान आ जाता है। और उस अकाल पुरख नूं असीं क्योंकि जानते हैं रूप ना रेख ना रंग के छत्रे गुण ते प्रपिन इसे बजाए नानका जी सुवै सुप्रसन्न, उहदा कोई रूप रंग रेखता है नहीं। फिर साढ़े सामने की आता है, उहदे नाम द्वारा साढ़े सामने उहदे गुण आते हैं, साढ़े सामने उहदी कुदरत आती है। फिर सानू वह ख्याल आता है, कह दे सुकम वरतै प्रभ तेरा चौ दिस नाम पतालंग, सब मैं शब्द वरतै प्रभ साचा करम मिले बै आलंग, चौ दिस हुक्म वरतै प्रभ तेरा। आ जिहड़ा दा हुक्म, आ जिहड़े तीन लफ्ज जिहड़े ना ये बिल्कुल इको अर्थ ने इन्हां दे, हुक्म कह लो नाम कह लो इको चीज है, कोई फर्क नहीं। हुक्म ते नाम, हुक्म जो वर्त रहा है वो नाम चो पैदा होया, नामी को लो पैदा होया, उस काल पुरुष तो पैदा होया। हुक्म होया जो सारा सृष्टि का वर्तारा वर्त रहे, कुदरत सारा वर्त रही है। एक होर चीज है जिन्होंने सतगुरु ने नाम कहा, बड़ी खास गल है ध्यान देने वाली। सतगुरु ने बख्शिश की, गुर ज्ञान पदार्थ नाम है, हर नामो दे दृढ़ानी, जिस प्राप्त सोल है गुर चरणी लागे आए। गुर ज्ञान पदार्थ नाम है, गुरु का ज्ञान। एक इतने भी छोटी जी मैं संकेतक तौर पर गल करना चाहवागा, मैं उस विषय च नहीं जाना चाहवागा, बड़ा वड्डा विषय अज बड़ा वड्डा है कि ना, विवाद विवाद नहीं, मैं तो कहूँगा अज्ञानता है। ज्ञान के बारे क्या जा रहा है जी, गुरु साहब तो पहला भी ज्ञान सी, अगों भी ज्ञान पैदा होता रहेगा, ज्ञान तो बहुत वड्डा जी, ज्ञान प्राप्त करो, कोई शक नहीं, गुरु साहब तो पहले भी ज्ञान सी। ताई भगत कबीर जी की बाणी भी दर्ज की, उन्होंने भगत साहबान की जो गुरु साहबान तो पहला हुए उन्होंने बाणी भी दर्ज की, ज्ञान सी ताई दर्ज की, गुरु ग्रंथ साहब जी संभाल ले। लेकिन ज्ञान तो बड़ी तरह का, क्षमा करना, एक पंडित होया कोका पंडित, ब्राह्मणी व्यवस्था के उन्होंने भी बड़े महान विद्वान का सन्मान मिलता है, उन्हें कोक शास्त्र लिखा है, वह सारा काम नाल संबंधित है, उन्होंने भी ज्ञान है। सिखा तेनों निर्णय करना पड़ेगा, तू कि ज्ञान प्राप्त करना चाहना है, तू अगर सिख कमा चाहना है तो तेनों गुरु का ज्ञान प्राप्त करना पड़ेगा। सतगुरु ने जो सच ज्ञान सी उन्हों कठा करके सानू गुरु ग्रंथ साहब के रूप के विच एक थाल तैयार करके दे दिता है। थाल विच तीन वस्तु पयो, सत संतोख विचारो, अमृत नाम ठाकुर का पयो, इहदे विच अमृत नाम ते ठाकुर का, अमृत नाम ठाकुर का पयो जिसका सब सो उधारो। आ थाल परोस के दे दिता है, जे को खावै जे को पुंचै तिसका होए उधारो, ए वस्त जी ना जाई। कि नाम रूपी वस्तुओं विचों माइनस नहीं किया जा सकता, तो मैं बड़े चंगे कर्म करना, मैनू और की लोड़ है। क्योंकि जो जदों कोई इम्तिहान की घड़ी आएगी डोल जाएगा, वस्तु जी न जाए, नित नित रख उतारो, नित नित रख उतारो। सो इत्थे सतगुरु ने जिहड़ी गल सानू दृढ़ कराई है ना, बड़ी इंपॉर्टेंट है। गुर ज्ञान पदार्थ नाम है, हर नामो दे दृढ़ाए। गुरु का ज्ञान जिहड़ा है ये नाम है, हर नामो दे दृढ़ाए, क्योंकि इहदे नाल सानू नाम की सोझी प्राप्त होंदी है। आ गुरु की बाणी राही सोझी प्राप्त की ना, नाम की है, जिस प्राप्त सो लहै गुर चरणी लागे आए। जे मैं ये कहा कि सारी बाणी नाम है और बाणी उत्ते चलना, बाणी अनुसार जीवन बतीत करना, गुरबाणी नूं अपने जीवन का आधार बना लेना, यह नाम सिमरन है, यह गलत नहीं होएगा।
ਇਹ ਉਨੀ ਹੀ ਸੱਚਾਈ ਹੋਏਗੀ ਜਿੰਨਾ ਨਾਮ ਦੀ ਅਸੀਂ ਸੱਚਾਈ ਨੂੰ ਪਛਾਣਿਆ ਕਿ ਜੋ ਕੁਦਰਤ ਵਰਤ ਰਹੀ ਹੈ, ਜੋ ਅਕਾਲ ਪੁਰਖ ਦਾ ਹੁਕਮ ਵਰਤ ਰਿਹਾ ਹੈ, ਜੋ ਸ੍ਰਿਸ਼ਟੀ ਦੇ ਚਲਾਉਣ ਦੇ ਵਾਸਤੇ ਜਿੰਨੇ ਨੇਮ ਬਣਾਏ ਨੇ, ਇਹ ਸਾਰਾ ਨਾਮ ਹੀ ਹੈ। ਇਹ ਸਾਨੂੰ ਸਮਝ ਕਿੱਥੋਂ ਮਿਲਦੀ ਹੈ? ਇਹ ਸਮਝ ਮਿਲਦੀ ਹੈ ਗੁਰਬਾਣੀ ਤੋਂ। ਇਸਲਈ ਸਾਰੀ ਗੁਰਬਾਣੀ ਜਿਹੜੀ ਹੈ ਨਾਮ ਹੈ। ਹੁਣ ਥੋੜਾ ਜਿਹਾ ਨਾ ਅਸੀਂ ਸਾਨੂੰ ਇਹ ਵੇਖਣਾ ਪਏਗਾ ਅਸੀਂ ਕੀ ਕਰ ਰਹੇ ਹਾਂ। ਅਸੀਂ ਇਹ ਵੇਖ ਲਾਂਗੇ ਤੇ ਫਿਰ ਬਾਅਦ ਦੇ ਵਿੱਚ ਆਪਾਂ ਇਹ ਪੱਖ ਵੇਖਾਂਗੇ ਕਿ ਸੱਚਮੁੱਚ ਸਤਿਗੁਰੂ ਸਾਨੂੰ ਕੀ ਸਮਝਾਉਂਦੇ ਨੇ ਨਾਮ ਸਿਮਰਨ ਕਿਵੇਂ ਕਰਨਾ ਹੈ। ਉਹਦੇ ਬਗੈਰ, ਉਹਦੇ ਸਮਝੇ ਬਗੈਰ, ਉਹਦੇ ਵਿਚਾਰੇ ਬਗੈਰ ਜਿਹੜਾ ਤੇ ਕੁਛ ਵੀ ਨਹੀਂ ਬਣਨਾ। ਆਮ ਤੌਰ ਤੇ ਅਸੀਂ ਇਹ ਤਰੀਕਾ ਬਣਾਇਆ ਹੋਇਆ ਕਿ ਇੱਕ ਲਫ਼ਜ਼ ਨੂੰ ਜਿਹੜਾ ਬਾਰ ਬਾਰ ਰੱਟੀ ਜਾਓ, ਇਹ ਨਾਮ ਸਿਮਰਨ ਹੈ। ਆ ਹੋ ਰਿਹਾ, ਉਹਦੇ ਬੜੇ ਤਰੀਕੇ ਦੱਸੇ ਜਾ ਰਹੇ ਨੇ, ਬਹਿ ਕੇ ਰਟਣ ਦੇ ਵੀ ਤਰੀਕੇ ਦੱਸੇ ਜਾ ਰਹੇ ਨੇ। ਹੁਣ ਸਤਿਗੁਰੂ ਕੋਲੋਂ ਪੁੱਛੀਏ ਕਿ ਸਤਿਗੁਰੂ ਜੀ, ਇਹ ਬਾਰ ਬਾਰ ਰੱਟਣਾ ਜਿਹੜਾ, ਇੱਕ ਲਫ਼ਜ਼ ਨੂੰ ਰੱਟਣਾ ਜਿਹੜਾ, ਇਹ ਨਾਮ ਹੈ, ਇਹ ਨਾਮ ਸਿਮਰਨ ਹੈ। ਇਹ ਸਤਿਗੁਰੂ ਤੇ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਰਾਮ ਰਾਮ ਸਭ ਕੋ ਕਹੈ, ਕਹਿਆ ਰਾਮ ਨਾ ਹੋਏ ਗੁਰ ਪ੍ਰਸ਼ਾਦੀ, ਰਾਮ ਮਨ ਵਸੈ ਤਾਂ ਫਲ ਪਾਵੈ ਕੋਰੇ। ਗੁਰੂ ਨਾਲ ਤਾਂ ਸਾਰੇ ਰਟੀ ਜਾਂਦੇ ਨੇ, ਰਾਮ ਰਾਮ ਸਭ ਕੋ ਕਹੈ। ਹੁਣ ਇਸ ਤਰ੍ਹਾਂ ਹੀ ਗੁਰੂ ਅਰਜਨ ਸਾਹਿਬ ਦਾ ਪ੍ਰਮਾਣ ਹੈ, ਸਤਿਗੁਰੂ ਕਹਿੰਦੇ ਨੇ ਜਿਨ ਕੀਆ ਤਿਸ ਚੀਤ ਨਾ ਆਣੈ, ਕੂੜੀ ਕੂੜੀ ਮੁਖੋਂ ਵਖਾਣੈ। ਜਿਸ ਅਕਾਲ ਪੁਰਖ ਨੇ ਤੈਨੂੰ ਬਣਾਇਆ, ਸਾਡੀ ਸ੍ਰਿਸ਼ਟੀ ਦਾ ਸਿਲਸਿਲਾ ਬਣਾਇਆ, ਜਿਹਦੇ ਕਰਕੇ ਤੇਰੀ ਹੋਂਦ ਬਣੀ ਹੈ, ਉਹ ਤਾਂ ਤੇਰੇ ਚਿੱਤੇ ਚ ਹੈ ਨਹੀਂ। ਜ਼ਬਾਨ ਨਾਲ ਕਰੀ ਜਾਣਾ ਰਾਮ ਰਾਮ, ਅੱਲਾ ਅੱਲਾ, ਵਾਹਿਗੁਰੂ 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 ਵਾਹਿਗੁਰੂ, ਮਕੈਨੀਕਲ ਰੈਪੀਟੇਸ਼ਨ ਕਰੀ ਜਾਣਾ। ਅੱਜ ਜਪ ਬਾਣੀ ਦੇ ਵਿੱਚ ਇੱਕ ਬੜਾ ਖਾਸ ਪ੍ਰਮਾਣ ਹੈ, ਉਹਦੇ ਅਰਥ ਅਸੀਂ ਆਪਣੇ ਹਿਸਾਬ ਨਾਲ ਕਰ ਲੈਂਦੇ ਹਾਂ। ਜਪ ਬਾਣੀ ਦੀ 32ਵੀਂ ਪੌੜੀ, ਇੱਕ ਦੂਜੀ ਫੋ ਲੱਖ ਹੈ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ, ਏਤ ਰਾਹ ਪਤ ਪਵੜੀਆਂ ਚੜੀਐ ਹੋਏ ਇਕੀਸ, ਸੁਣ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ, ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਹੁਣ ਅਸੀਂ ਉਹਨੂੰ ਅਧੂਰਾ ਲੈ ਲੈਂਦੇ ਹਾਂ, ਸਤਿਗੁਰੂ ਕਹਿ ਇੱਕ ਦੋ ਜੀ ਬੋ ਲੱਖ ਹੋਵੇ ਲੱਖ ਹੋਵੇ ਲੱਖ ਬੀਸ, ਲੱਖ ਲੱਖ ਗੇੜਾ ਕੀ ਹੈ ਇੱਕ ਨਾਮ ਜਗਦੀਸ, ਇਹ ਤਰਾ ਪਤ ਪਵੜੀਆਂ ਚੜੀਆ ਹੋਏ ਪੀਸ। ਇੱਥੋਂ ਤੱਕ ਲੈ ਲਿਆ ਸਤਿਗੁਰੂ ਕਹਿੰਦੇ ਨੇ, ਇੱਕ ਦੀਆਂ ਲੱਖ ਜੀਭਾਂ ਹੋ ਜਾਣ, ਲੱਖਾਂ ਦੀਆਂ ਵੀ 20 ਲੱਖ ਹੋ ਜਾਣ, 1 ਲੱਖ ਦੀਆਂ ਵੀ 20 ਲੱਖ ਹੋ ਜਾਣ, ਤੇ ਇੱਕ ਇੱਕ ਜੀਵ ਨਾਲ ਜਿਹੜਾ ਲੱਖ ਲੱਖ ਵਾਰੀ ਜਿਹੜਾ ਵਾਹਿਗੁਰੂ ਵਾਹਿਗੁਰੂ ਕਹੀਏ, ਜਾਂ ਅੱਲਾ ਅੱਲਾ ਕਹੀਏ, ਜਾਂ ਰਾਮ ਰਾਮ ਕਹੀਏ, ਇੱਕ ਨਾਮ ਜਗਦੀਸ਼, ਜੋ ਵੀ ਅਸੀਂ ਪਰਮਾਤਮਾ ਦਾ ਨਾਂ ਰੱਖਿਆ ਹੋਇਆ, ਇਹ ਪੌੜੀਆਂ ਨੇ ਪਰਮਾਤਮਾ ਨਾਲ ਮਿਲਾਪ ਕਰਨ ਦੀਆਂ, ਇਹ ਪ੍ਰਾਪਤ ਪੌੜੀਆਂ ਚੜੀਆ ਹੋਈ ਅਕੀਸ। ਅਸੀਂ ਅਧੂਰਾ ਲੈ ਲਿਆ, ਇੱਥੇ ਤੱਕ ਲੈ ਕੇ ਅਸੀਂ ਆਪਣਾ ਮਕਸਦ ਪੂਰਾ ਕਰ ਲਿਆ, ਪਰ ਸਤਿਗੁਰੂ ਤੇ ਇਹ ਸਾਰੇ ਕੰਸੈਪਟ ਨੂੰ ਰੱਦ ਕਰ ਰਹੇ ਨੇ ਅਗਲੀ ਪੰਕਤੀ ਦੇ ਵਿੱਚ ਹੀ। ਪੌੜੀ ਤੇ ਪੂਰੀ ਪੜ੍ਹ ਲਈ ਹੈ, ਸਤਿਗੁਰੂ ਕਹਿੰਦੇ ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ, ਇਹ ਤੇ ਇੰਜ ਹੈ ਜਿਵੇਂ ਆਕਾਸ਼ ਦੀਆਂ ਗੱਲਾਂ ਸੁਣ ਕੇ ਤੇ ਕੀੜਿਆਂ ਨੂੰ ਵੀ ਚਾਹ ਚੜ੍ਹ ਗਿਆ ਬੀਬੀ ਅਸੀਂ ਵੀ ਆਕਾਸ਼ ਤੇ ਪਹੁੰਚਣਾ। ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ, ਸਤਿਗੁਰ ਕਹਿੰਦੇ ਨਹੀਂ ਇੰਜ ਨਹੀਂ ਹੁੰਦਾ, ਨਾਨਕ ਨਦਰੀ ਪਾਈ ਹੈ ਕੂੜੀ ਕੂੜਾ ਠੀਸ, ਇਹ ਤੇ ਉਹਦੀ ਬਖਸ਼ਿਸ਼ ਨਾਲ ਪ੍ਰਾਪਤ ਹੁੰਦਾ ਹੈ। ਇਹ ਤੇ ਕਿਸੇ ਝੂਠੇ ਬੰਦੇ ਦੀ ਝੂਠੀ ਵਿਚਾਰ ਹੈ, ਝੂਠੀ ਸੋਚ ਹੈ, ਇਹਨੂੰ ਰੱਦ ਕਰ ਰਹੇ ਨੇ, ਇਹਨੂੰ ਸਪੋਰਟ ਨਹੀਂ ਕਰ ਰਹੇ। ਔਰ ਜਪ ਬਾਣੀ ਦੇ ਵਿੱਚ ਵੀ ਔਰ ਅਦਰਵਾਈਜ਼ ਵੀ ਅਸੀਂ ਕਈ ਜਗ੍ਹਾ ਦੇ ਉੱਤੇ ਦੇਖਦੇ ਹਾਂ, ਆਮ ਤੌਰ ਤੇ ਸਤਿਗੁਰੂ ਨੇ ਪਹਿਲਾਂ ਜੋ ਵਰਤ ਰਿਹਾ, ਜੋ ਕੁਝ ਹੋ ਰਿਹਾ ਉਹ ਦੱਸਿਆ, ਸਮਝਾਇਆ, ਉਹਦੇ ਬਾਅਦ ਜਿਹੜਾ ਜੋ ਗੁਰਮਤ ਹੈ ਉਹ ਸਮਝਾਈਏ। ਇੱਥੇ ਹੁਣ ਜੋ ਕੁਝ ਹੋ ਰਿਹਾ ਉਹ ਸਮਝਾਇਆ ਪਹਿਲਾਂ, ਉਹ ਸਮਝਾ ਕੇ ਉਹਦੇ ਬਾਅਦ ਗੁਰਮਤ ਸਮਝਾਈ ਹੈ ਕਿ ਨਾਨਕ ਨਦਰੀ ਪਾਈ ਹੈ
ਤੂੰ ਉਹਦੇ ਬਖਸ਼ਿਸ਼ ਦਾ ਪਾਤਰ ਬਣ ਜਾ, ਤੇਰੇ ਕਰਮ ਉਹ ਹੋਣ ਜਿਹਦੇ ਨਾਲ ਤੂੰ ਉਹਦੀ ਬਖਸ਼ਿਸ਼ ਦਾ ਪਾਤਰ ਬਣ ਜਾਏ। ਬਾਰਿਸ਼ ਹੋਵੇ ਪਰ ਭਾਂਡਾ ਮੂਧਾ ਪਿਆ ਹੋਵੇ, ਜਿੰਨੀ ਮਰਜ਼ੀ ਬਾਰਿਸ਼ ਹੋ ਜਾਵੇ ਉਹਦੇ ਵਿੱਚ ਤਾਂ ਬੂੰਦ ਵੀ ਨਹੀਂ ਪੈਣੀ। ਬੂੰਦ ਤਾਂ ਹੀ ਪਏਗੀ, ਪਾਣੀ ਉਹਦੇ ਵਿੱਚ ਤਾਂ ਹੀ ਪਏਗਾ ਜੇ ਭਾਂਡਾ ਸਿੱਧਾ ਹੋਏਗਾ। ਉਸ ਅਕਾਲ ਪੁਰਖ ਦੀ ਬਖਸ਼ਿਸ਼ ਤਾਂ ਹਰ ਵੇਲੇ ਵਰਸ ਰਹੀ ਹੈ, ਚਿਮ ਚਿਮ ਵਰਸ ਹੈ ਅੰਮ੍ਰਿਤ ਧਾਰਾ, ਪਰ ਤੂੰ ਦੂਜਾ ਕੰਮ ਹੀ ਨਹੀਂ ਕਰਦਾ ਜਿਹੜਾ ਕਰਨਾ ਸੀ। ਮਨ ਪੀਵੈ ਸੁਣ ਸ਼ਬਦ ਵਿਚਾਰਾ, ਇਸ ਮਨ ਨੇ ਗੁਰੂ ਦੀ ਸ਼ਬਦ ਦੀ ਵਿਚਾਰ ਕਰਕੇ ਪੀਣਾ ਸੀ, ਉਹ ਤੂੰ ਕਰ ਨਹੀਂ ਰਿਹਾ। ਬਖਸ਼ਿਸ਼ ਦਾ ਪਾਤਰ ਨਹੀਂ ਬਣਿਆ, ਬਖਸ਼ਿਸ਼ ਦਾ ਪਾਤਰ ਬਣ ਜਾ, ਉਹਦੀ ਨਜ਼ਰ ਦਾ ਪਾਤਰ ਬਣ ਜਾ। ਨਾਨਕ ਨਦਰੀ ਪਾਈ ਹੈ ਕੂੜੀ ਕੂੜਾ ਠੀਸ। ਆ ਹੁਣ ਅਸੀਂ ਜਿਹੜੇ ਕੰਮ ਕਰ ਰਹੇ ਹਾਂ, ਹੁਣ ਸਾਰਿਆਂ ਤੋਂ ਸਤਿਗੁਰ ਨੇ ਰਿਜੈਕਟ ਕਰਤਾ। ਸਤਿਗੁਰੂ ਤਾਂ ਕਹਿੰਦੇ ਨੇ ਹਰ ਹਰ ਕਰੈ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਈ ਅੰਦਿਨ ਕਰਮ ਕਰੈ ਬਹੁਤੇਰੇ, ਸੁਪਨਾ ਸੁੱਖ ਨਾ ਹੋਈ। ਹਰ ਹਰ ਕਰੈ ਨਿਤ ਕਪਟ ਕਮਾਵੈ, ਵਾਹਿਗੁਰੂ ਵਾਹਿਗੁਰੂ ਦੇ ਸਾਰੀ ਦਿਹਾੜੀ ਸਵੇਰੇ ਉੱਠ ਕੇ ਕੂਕਾਂ ਮਾਰਦਾ ਵਾਹਿਗੁਰੂ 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 ਵਾਹਿਗੁਰੂ, ਸਾਰੀ ਦਿਹਾੜੀ ਜਾ ਕੇ ਲੋਕਾਂ ਨਾਲ ਠੱਗੀਆਂ ਕਰਦਾ। ਮੈਂ ਗੱਲ ਨੂੰ ਲੰਬਾ ਨਹੀਂ ਕਰਨਾ ਚਾਹੁੰਦਾ ਕਿਸੇ ਦਾ ਪ੍ਰਮਾਣ ਦੇ ਕੇ, ਲੇਕਿਨ ਮੈਂ ਐਸੇ ਕਈ ਪ੍ਰਮਾਣ ਅੱਖੀ ਵੇਖੇ ਦੇ ਸਕਣਾ ਜਿਨ੍ਹਾਂ ਦੇ ਜੀਵਨ ਦੇ ਵਿੱਚ ਸਿੱਖ ਹੋਣ ਦੇ ਬਾਵਜੂਦ ਨਿਗਾਰ ਹੈ ਔਰ ਕੂਕਾਂ ਵਾਲਾ ਕੰਮ ਜਿਹੜਾ ਪੂਰੇ ਜ਼ੋਰਾਂ ਦੇ ਉੱਤੇ ਹੈ। ਸਤਿਗੁਰੂ ਹਿਰਦਾ ਸ਼ੁੱਧ ਨਾ ਹੋਈ, ਤੂੰ ਸਿਰ ਕਰਨਾ ਤਾਂ ਹਿਰਦਾ ਸ਼ੁੱਧ ਹੈ, ਕਿਉਂਕਿ ਸ਼ੁੱਧ ਹਿਰਦੇ ਦੇ ਵਿੱਚ ਉਸ ਅਕਾਲ ਪੁਰਖ ਨੇ ਵਸਣਾ। ਹਰ ਹਰ ਕਰੈ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਈ ਅੰਤਿਨ ਕਰਮ ਕਰੈ ਬਹੁਤੇਰੇ, ਸੁਪਨੇ ਸੁੱਖ ਨਾ ਹੋਈ। ਸੁਪਨੇ ਦੇ ਵਿੱਚ ਵੀ ਸੁੱਖ ਨਹੀਂ ਪ੍ਰਾਪਤ ਹੋ ਸਕਦਾ। ਫਿਰ ਸਤਿਗੁਰੂ ਨੂੰ ਪੁੱਛੀਏ ਕਿ ਸਤਿਗੁਰੂ ਜੀ ਕੀ ਨਾਮ ਜਪਣਾ ਜਿਹੜਾ ਹੈ ਸਿਰਫ ਜ਼ਬਾਨ ਨਾਲ ਹੀ ਜਪਿਆ ਜਾਂਦਾ ਹੈ, ਜ਼ਬਾਨ ਨਾਲ ਜਪਣ ਦੀ ਉਹ ਕਿਰਿਆ ਵਾਹਿਗੁਰੂ ਵਾਹਿਗੁਰੂ ਕਰੀਏ ਜਾਂ ਹੋਰ ਕੋਈ ਤਰੀਕਾ? ਹੁਣ ਸਤਿਗੁਰੂ ਨੇ ਬਾਣੀ ਦੇ ਵਿੱਚ ਨਿਰਣਾ ਕਰਕੇ ਦੱਸ ਦਿੱਤਾ ਹੈ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਉ ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਓ। ਜੋ ਤੇਰੇ ਮਨ ਦੇ ਵਿੱਚ ਹੈ ਉਹ ਉਗਣਾ, ਉਹ ਪ੍ਰਗਟ ਹੋਣਾ। ਜ਼ਬਾਨ ਨਾਲ ਕਿਹਾ ਤਾਂ ਮੂੰਹ ਚ ਹਵਾ ਕੱਢੀ ਬਰਾਬਰ ਹੈ, ਜਿਵੇਂ ਮੂੰਹ ਚ ਹਵਾ ਕੱਢ ਦਿੱਤੀ ਬਸ ਉਹੀ ਗੱਲ ਹੈ। ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਉ। ਔਰ ਇਸੇ ਕਰਕੇ ਸਤਿਗੁਰੂ ਨੇ ਬੀਜਿਆ ਬਿਖ, ਜ਼ਹਿਰ ਬੋਲ ਰਿਹਾ, ਆਸ ਕਰ ਰਿਹਾ ਅੰਮ੍ਰਿਤ ਦੀ। ਜਿਹੜਾ ਆ ਸਿਸਟਮ ਹੈ ਨਾ, ਇੱਕ ਲਫ਼ਜ਼ ਨੂੰ ਰਟਣ ਵਾਲਾ, ਉਹ ਸਤਿਗੁਰੂ ਨੇ ਟੋਟਲ ਰਿਜੈਕਟ ਕਰਦਾ। ਹੁਣ ਸਤਿਗੁਰੂ ਇੱਥੇ ਮਤਲਬ ਪ੍ਰਮਾਣਾਂ ਦੀ ਆਪਾਂ ਝੜੀ ਲਾ ਲਈ ਹੈ, ਇਤਨੇ ਪ੍ਰਮਾਣ ਨੇ ਗੁਰਬਾਣੀ ਦੇ। ਆਨੰਦ ਬਾਣੀ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਹਰ ਹਰ ਨਿਤ ਕਰੈ ਰਸਨਾ, ਕਹਿਆ ਕਛੂ ਨਾ ਜਾਣੀ, ਚਿੱਤ ਜਿਨਕਾ ਹਿਰ ਲੈ ਮਾਇਆ, ਬੋਲਣ ਪਏ ਰਵਾਣੀ। ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਕਰੀ ਜਾਂਦਾ, ਜ਼ਬਾਨ ਤੋਂ ਕਰ ਰਿਹਾ, ਕਹਿਆ ਕਛੂ ਨਾ ਜਾਣੀ, ਆਪ ਹੀ ਨਹੀਂ ਪਤਾ ਕੀ ਕਹਿ ਰਿਹਾ। ਆਪਣਾ ਹੀ ਚਿੱਤ ਕਿਤੇ ਹੋਰ ਲੱਗਾ ਹੋਇਆ, ਆਪਣਾ ਚਿੱਤ ਮਾਇਆ ਜੁੜਿਆ ਹੋਇਆ, ਚਿੱਤ ਜਿਨਕਾ ਹਿਰ ਲਿਆ ਮਾਇਆ, ਬੋਲਣ ਪਏ ਰਵਾਣੀ। ਉਹ ਸਤਿਗੁਰੂ ਆ ਹਰ ਹਰ ਕਰਨ ਨੂੰ ਬੋਲਣ ਪਏ ਰਵਾਣੀ ਕਹਿ ਰਹੇ ਨੇ। ਔਰ ਅਸੀਂ ਇਹਨੂੰ ਜਿਹੜਾ ਜਿਹਨੂੰ ਇੱਕ ਲਫ਼ਜ਼ ਦੇ ਰਟਨ ਦੀ ਕਿਰਿਆ ਬਣਾ ਲਿਆ, ਉਹ ਸਤਿਗੁਰੂ ਤਾਂ ਕਹਿੰਦੇ ਨੇ ਇਹ ਤਾਂ ਤੇਰੀ ਜੀਵਨ ਜੁਗਤ ਹੈ। ਜਮ ਕਾਲ ਤਿੰਨ ਕੋ ਲੱਗਿਆ ਨਾਹੀਂ, ਜੋ ਇੱਕ ਮਨ ਧਿਆਵੇ, ਮਨ ਬਚਨ ਕਰਮ ਜੇ ਤੁਧ ਅਰਾਧੈ, ਸੇ ਸਭੇ ਫਲ ਪਾਵੇ। ਮਨ ਬਚ ਕਰਮ, ਮਨ ਬਚਨ ਕਰਮ, ਮਨ ਕਰਕੇ ਬਚਨਾ ਕਰਕੇ ਕਰਮਾਂ ਕਰਕੇ ਨਾਮ ਸਿਮਰਨ ਕਰਨਾ। ਸਤਿਗੁਰੂ ਜਿਹੜਾ ਸਿਮਰਨ ਕਰਨ ਦਾ ਤਰੀਕਾ ਦੱਸ ਰਹੇ ਨੇ, ਮਨ ਬਚਨ ਕਰਮ ਜੇ ਤੁਧ ਅਰਾਧੈ, ਜਿਹੜੇ ਮਨ ਕਰਕੇ ਬਚਨਾ ਕਰਕੇ ਤੇ ਕਰਮਾਂ ਕਰਕੇ ਤੈਨੂੰ ਅਰਾਧੇ ਨੇ, ਉਹ ਸਭੇ ਫਲ ਉਹ ਸਾਰੇ ਫਲ ਪ੍ਰਾਪਤ ਕਰਦੇ ਨੇ। ਇਸ ਕਰਕੇ ਨੌਵੇਂ ਨਾਨਕ ਵੀ ਗੁਰੂ ਤੇਗ ਬਹਾਦਰ ਸਾਹਿਬ ਵੀ ਬਖਸ਼ਿਸ਼ ਕਰਦੇ ਨੇ, ਜਨਮ ਪਾਏ ਕਛ ਭਰੋ ਨਾ ਕੀਨੋ, ਤਾਤੇ ਅਧਿਕ ਡਰੋ, ਮਨ ਬਚ ਕਰਮ ਹਰ ਗੁਣ ਨਹੀਂ ਗਾਏ। ਸਿਰਫ ਜ਼ਬਾਨ ਹੀ ਗਾਉਂਦੀ ਰਹੀ ਹੈ, ਨਾ ਮਨ ਨੇ ਗਾਏ, ਨਾ ਬਚਨਾਂ ਨੇ ਗਾਏ, ਨਾ ਕਰਮਾਂ ਨੇ ਗਾਏ। ਇਹ ਜੀ ਸੋਚਦਾ ਰਹੋ, ਇਸ ਗੱਲ ਤੋਂ ਡਰ ਲੱਗਦਾ ਹੈ।
बिल्कुल रटन वाली क्रिया नहीं है, बिल्कुल रटन वाली क्रिया नहीं है। जिन्हों असी एक रटन वाली क्रिया बना लै बना लिया उन सतगुर ने टोटल रिजेक्ट कर दिया। हुण साडे सामने एक सवाल आ गया। एक होर भी गल छोटी जी साझी कर लवां। आम तौर पर एक होर कहा जाता कि जी नाम सिमरन करना है, कई तो कहते हैं जी लाइटा बंद कर लो, कई कहते हैं बहुत लाइट कर लो, हर तरीके दसे जा रहे ना। कई कहते हैं जी एक नास राही सह अंदर जाए तो वाहे नूं अंदर लै जाओ, दूजी नास राही जिहड़ा गुरु नूं बाहर कढ दिओ। एक नास राही वाहे अंदर जाए, दूजी राही नास राही गुरु बाहर आवे। यह प्राणायाम के तरीके ने जिहड़े सिक्खी दे विच प्रचलित किए जा रहे हैं, इहदा सिक्खी नाल कोई संबंध नहीं। एक भगत कबीर जी का बहुत लाजवाब प्रमाण है जिहड़ा सानूं आ सच्चाई दसदा है। वो प्रमाण तो हैगा भगत त्रिलोचन जी ते भगत नामदेव जी बारे, पर बाणी भगत कबीर जी की है। उसे सानूं एक होर गल पता लगती है, दो गल्लां बड़ियां खास ने जिहड़ियां इत्थों इस प्रमाण तो पता लगदियां हैं कि एक तो भगत नामदेव जी ते भगत त्रिलोचन जी समकाली सन। दूसरी जिहड़ी बड़ी ही महत्वपूर्ण गल पता लगती है वह ये लगती है भगत नामदेव जी जिहड़े ने छिपे सन, छपाई का काम करते सन, ब्राह्मणी व्यवस्था वास्ते मुताबक छिपा जिहड़ा छोटी जात का गिणिया जाता है, गुरमत अनुसार नहीं, साडे वास्ते सारे इको ने। अवल अल्लाह नूर पाया कुदरत के सब बंदे, एक नूर ते सब जग उपजिया, कौन पड़े को मंदे। यह साडा कॉन्सैप्ट नहीं, असी उस पास सोचना भी नहीं, लेकिन ब्राह्मणी कॉन्सैप्ट है। तो उन भगत त्रिलोचन जिहड़े ने ब्राह्मण सन, ब्राह्मणी व्यवस्था के मुताबक ब्राह्मण जिहड़ा गुरु है उन्हें सिक्ख्या देनी है। इत्थे जिहड़ा भगत कबीर जी ने यह श्लोक लिखे है वह कहते हैं नामा माया मोहया कहे त्रिलोचन मीत, काहे छिपो छाए लै राम ना लावो चीत। भगत त्रिलोचन जी भगत नामदेव जी नूं मिलण वास्ते गए, भगत नामदेव जी अगों अपने कपड़े छाप रहे ने, थोड़ी देर बैठे रहे इंतजार करते रहे, भगत नामदेव जी आ काम छड्डन ते आपां बह के किते वाहिगुरु करिए अल्लाह अल्लाह राम राम करिए। जिस वेले वेख्या कि भगत नामदेव जी तो छड्ड ही नहीं रहे काम नूं, ते फिर भगत त्रिलोचन जी ने एक ताना मारिया नामा माया मोहिया, भगत नामदेव जी तुसीं ते माया दे विच गिरफ्तार होए पए हो, कहे त्रिलोचन भी त्रिलोचन मित्र कहिंदा कहे छिपो छाइदा, कहनूं छपाई दे काम लगे होए हो, ਤੁਹਾਨੂੰ ਕੱਪੜੇ ਛਾਪ ਰਹੇ ਹੋ, ਰਾਮ ਨਾ ਲਾਵੋ ਚੀਤ, ਪਰਮਾਤਮਾ ਚਿਰ ਜੋ ਨਾ ਹੋ ਬਹਿ ਕੇ ਕਿਤੇ ਵਾਹਿਗੁਰੂ ਕਰੀਏ ਅੱਲਾ ਅੱਲਾ ਕਰੀਏ ਰਾਮ ਰਾਮ ਕਰੀਏ। ਜਿਹੜਾ ਜਵਾਬ ਅੱਗੋਂ ਭਗਤ ਤ੍ਰਿਲੋਚਨ ਜੀ ਨੇ ਦਿੱਤਾ ਨਾ, ਜੇ ਉਹ ਸਾਨੂੰ ਸਮਝ ਲੱਗ ਜਾਏ ਤੇ ਸਾਡਾ ਸਾਰਾ ਮਸਲਾ ਹੱਲ ਹੋ ਜਾਏਗਾ। ਨਾਮਾ ਕਹਿ ਤ੍ਰਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨਾ। ਭਗਤ ਨਾਮਦੇਵ ਜੀ ਅਗੋਂ ਤ੍ਰਿਲੋਚਨ ਜੀ ਨੂੰ ਕਹਿੰਦੇ ਨੇ ਆਪਣਾ ਕਿਰਤ ਨਹੀਂ ਤਿਆਗਣੀ, ਆਪਣਾ ਕੰਮ ਨਹੀਂ ਛੱਡਣਾ, ਹੱਥ ਪਾਉ ਕਰ ਕਾਮ ਸਭ ਆਪਣੀ ਗ੍ਰਿਸਤੀ ਪਾਲਣੀ ਹੈ, ਚੀਤ ਨਿਰੰਜਨ ਨਾਲ ਉਹਨੂੰ ਹਿਰਦੇ ਚ ਵਸਾ ਕੇ ਰੱਖਣਾ, ਮੂੰਹ ਤੋਂ ਉਹਦੇ ਗੁਣ ਗਾ, ਉਹਦੀ ਸਿਫਤ ਸਲਾਹ ਕਰ, ਆਪਣੀ ਕਿਰਤ ਕਰਦੇ ਹੋਏ ਉਸ ਅਕਾਲ ਪੁਰਖ ਨੂੰ ਯਾਦ ਰੱਖਣਾ। ਅਸ ਵਿਵਸਥਾ ਹੈ ਗੁਰਮਤਿ ਦੀ। एक भगत नामदेव जी का ही और बड़ा कमाल का शब्द है, मैं पूरा शब्द इतने नहीं विचारना चाहवागा, लेकिन मैं चाहवागा कि क्योंकि उन्होंने विचारन लग पाया तो मेरा समा जोड़ा ना वो मैं लगता भी समाप्ति के असं नेड़े आ रहे हैं, जिन्ना समा तुम नियत किया मेरा विषय तो अजय असं अद्धे पहुंचे हैं, इस करके पूरा नहीं मैं गल करा। शब्द है भगत नामदेव जी का, मन राम नामा बेदी अले जैसे कनक कला चित मान ली अले। परमात्मा ने किवें याद करना है, मन राम नामा बेदी अले, अपने मन परमात्मा के नाम के मड़ के रख, चिणके रख,
ਕਿਵੇਂ ਜੈਸੇ ਕਣਕ ਕਲਾ ਚਿਤ ਮਾਂਡੀ ਜਿਵੇਂ ਸੁਨਿਆਰਾ ਸੋਨਾ ਘੜਦਾ ਹੈ ਨਾ ਸੁਨਿਆਰਾ ਸੋਨਾ ਘੜਦਾ ਹੈ ਨਾਲ ਕੋਈ ਗਾਹਕ ਬੈਠਾ ਹੋਇਆ ਕੋਈ ਹੋਰ ਬੈਠਾ ਹੋਇਆ ਉਹਦੇ ਨਾਲ ਗੱਲਾਂ ਵੀ ਕਰ ਰਿਹਾ ਲੇਕਿਨ ਉਹਦਾ ਧਿਆਨ ਜਿਹੜਾ ਸੋਨੇ ਦੇ ਘੜਨ ਦੇ ਵਿੱਚ ਹੈ ਕਿਉਂਕਿ ਕੀਮਤੀ ਚੀਜ਼ ਹੈ ਉਹ ਮਾੜਾ ਜਿਹਾ ਵੀ ਕਿਤੇ ਗੁਆਚ ਗਿਆ ਬੜਾ ਨੁਕਸਾਨ ਹੋ ਜਾਏਗਾ ਉਹਦਾ ਧਿਆਨ ਜਿਹੜਾ ਸੋਨਾ ਘੜਨ ਦੇ ਵਿੱਚ ਹੈ ਅਸੀਂ ਕਣਕ ਕਲਾ ਚਿਤ ਮਾਨੀ ਲੈ ਇਸ ਤਰ੍ਹਾਂ ਉਸ ਪਰਮਾਤਮਾ ਦਾ ਨਾਮ ਸਿਮਰਨ ਕਰ ਸਤਿਗੁਰੂ ਜੀ ਕਹਿੰਦੇ ਨੇ ਆਪਣਾ ਕਿਰਤ ਕਰ ਆਪਣਾ ਕੰਮ ਕਰ ਧਿਆਨ ਉਹਦੇ ਵਿੱਚ ਰੱਖ ਕੀਰਤ ਨਿਰੰਜਨ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਦੋ ਪ੍ਰਮਾਣ ਨੇ ਬੜੇ ਜਿਹੜੇ ਮੈਂ ਕਹਿੰਦਾ ਜੀ ਸਾਰੇ ਹੀ ਭਰਮ ਸਾਡੇ ਕੱਢ ਦਿੰਦੇ ਨੇ ਸਤਿਗੁਰੂ ਨੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ ਕਹ ਨਾਨਕ ਹਰ ਭਜ ਬਣਾ ਜੇ ਬਦ ਚਲ ਕਉ ਮੀਨ ਜੇ ਤੂੰ ਉਸ ਅਕਾਲ ਪੁਰਖ ਦੇ ਗੁਣ ਨਹੀਂ ਗਾਏ ਉਹਦਾ ਸਿਮਰਨ ਨਹੀਂ ਕੀਤਾ ਜਨਮ ਅਕਾਰਥ ਕੀਨ ਸਮਝ ਲੈ ਤੇਰਾ ਜਨਮ ਅਜਾਈ ਚਲਾ ਗਿਆ ਕਹ ਨਾਨਕ ਹਰ ਭਜ ਬਣਾ ਹੇ ਨਾਨਕ ਉਸ ਅਕਾਲ ਪੁਰਖ ਦਾ ਸਿਮਰਨ ਕਰ ਕਿਵੇਂ ਸਿਮਰਨ ਕਰ ਜੇ ਬਿਦ ਜਲ ਕਉ ਮੀਨ ਜਿਵੇਂ ਮੱਛੀ ਜਿਹੜੀ ਹੈ ਉਹ ਪਾਣੀ ਦਾ ਸਿਮਰਨ ਕਰਦੀ ਹੈ ਹਰ ਭਜ ਬਣਾ ਉਹਦਾ ਸਿਮਰਨ ਕਰ ਉਹਦਾ ਭਜਨ ਕਰ ਹੁਣ ਅਸੀਂ ਕਦੀ ਸੁਣਿਆ ਕਿ ਮੱਛੀ ਕਿਤੇ ਜਿਹੜੀ ਹੈ ਪਾਣੀ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜਾਂ ਅੱਲਾ ਅੱਲਾ ਜਾਂ ਰਾਮ ਰਾਮ ਕਹਿ ਰਹੀ ਹੋਵੇ ਜਾਂ ਮੱਛੀ ਨੇ ਕਿਤੇ ਕੋਈ ਆਸਣ ਲਾ ਕੇ ਬੈਠੀ ਹੋਵੇ ਮੱਛੀ ਨੇ ਵੀ ਹਿਸਾਬ ਬਣਾਇਆ ਹੋਵੇ ਵੀ ਇੱਕ ਪਾਸੇ ਉਹ ਵਾਹਿਗੁਰੂ ਲੈ ਜਾਣਾ ਤੇ ਦੂਜੇ ਪਾਸੇ ਉਹ ਗੁਰੂ ਕੱਢਣਾ ਇੱਕ ਪਾਸੇ ਬਾਈ ਅੰਦਰ ਲਿਜਾਣਾ ਦੂਜੇ ਪਾਸੇ ਗੁਰੂ ਕੱਢਣਾ ਕਹਿੰਦੇ ਸਰ ਮੱਛੀ ਦਾ ਜਲ ਪਾਣੀ ਹੈ ਜੀਵਨ ਜਿਹੜਾ ਪਾਣੀ ਹੈ ਮੱਛੀ ਨੂੰ ਇੱਕ ਪਲ ਲਈ ਪਾਣੀ ਤੋਂ ਅਲੱਗ ਕਰੋ ਤੜਫਣਾ ਸ਼ੁਰੂ ਕਰ ਦਿੰਦੀ ਹੈ ਮੱਛੀ ਨੂੰ ਬਹੁਤੀ ਦੇਰ ਪਾਣੀ ਤੋਂ ਅੱਡ ਕਰਕੇ ਰੱਖੋ ਮੱਛੀ ਦੀ ਮੌਤ ਹੋ ਜਾਂਦੀ ਹੈ ਪਾਣੀ ਮੱਛੀ ਦਾ ਜੀਵਨ ਹੈ ਜੇ ਉਸ ਕਾਲਪੁਰ ਦਾ ਸਿਮਰਨ ਕਰਨਾ ਹੈ ਨਾ ਤੇ ਗੁਰੂ ਦੀ ਸਿੱਖਿਆ ਲੈ ਕੇ ਗੁਰੂ ਦਾ ਉਪਦੇਸ਼ ਲੈ ਕੇ ਉਸ ਕਾਲਪੁਰ ਨਾਲ ਪਿਆਰ ਆਪਣਾ ਜੀਵਨ ਬਣਾ ਲਈਏ ਔਰ ਸੱਚ ਜਾਣੋ ਹੈ ਹੀ ਜੀਵਨ ਜਿਸ ਵੇਲੇ ਅਕਾਲ ਪੁਰਖ ਨਾਲ ਸਾਡਾ ਸੰਬੰਧ ਟੁੱਟਦਾ ਹੈ ਜਿਸ ਵੇਲੇ ਗੁਰੂ ਨਾਲ ਸਾਡਾ ਸੰਬੰਧ ਟੁੱਟਦਾ ਹੈ ਉਸੇ ਵੇਲੇ ਸਾਡੀ ਆਤਮਕ ਮੌਤ ਹੋ ਜਾਂਦੀ ਹੈ ਦੂਸਰਾ ਪ੍ਰਮਾਣ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਹੀ ਹੈ ਬੜਾ ਇਹ ਦੋਨੋਂ ਪ੍ਰਮਾਣ ਤਾਂ ਮੈਂ ਜਿਸ ਵੇਲੇ ਮੇਰੇ ਧਿਆਨ ਦੇ ਵਿੱਚ ਆਉਂਦੇ ਨੇ ਬੜਾ ਮਨ ਵੈਰਾਗ ਦੇ ਵਿੱਚ ਆਉਂਦਾ ਹੈ ਸਵਾਮੀ ਕੋ ਗ੍ਰਹਿ ਜਿਉ ਸਦਾ ਸਵਾਣ ਤਜਤ ਨਹੀਂ ਨਿਤ ਨਾਨਕ ਇਹ ਵਿਧਾਰ ਭਜਾ ਇੱਕ ਮਨ ਹੋਏ ਇੱਕ ਚਿੱਤ ਕੁੱਤੇ ਦੇ ਦੋ ਪ੍ਰਮਾਣ ਆਉਂਦੇ ਨੇ ਗੁਰਬਾਣੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਦੋਨੋਂ ਵਰਤੇ ਨੇ ਇੱਕ ਤੇ ਹੈ ਲਵਾਰਸ ਕੁੱਤਾ ਜਿਹਦਾ ਕੋਈ ਮਾਲਕ ਨਹੀਂ ਉਸ ਕੁੱਤੇ ਦੀ ਕੀ ਅਵਸਥਾ ਹੁੰਦੀ ਹੈ ਉਹ ਥਾਂ ਥਾਂ ਤੇ ਮੂੰਹ ਮਾਰਦਾ ਫਿਰਦਾ ਵੀ ਕੁਝ ਮਿਲ ਜਾਏ ਘਰ ਘਰ ਦੇ ਅੱਗੇ ਜਾ ਕੇ ਖਲੋਂਦਾ ਵੀ ਇੱਥੋਂ ਕੋਈ ਅੱਡੀ ਸੁੱਟ ਦੇਵੇ ਕੋਈ ਰੋਟੀ ਦਾ ਟੁਕੜਾ ਸੁੱਟ ਦੇਵੇ ਦੂਸਰਾ ਕੁੱਤਾ ਹੈ ਜਿਹੜਾ ਮਾਲਕ ਦਾ ਹੈ ਜਿਹੜਾ ਮਾਲਕ ਨੇ ਪਾਲਿਆ ਹੋਇਆ ਹੁਣ ਜਿਹੜਾ ਲਵਾਰਸ ਕੁੱਤਾ ਉਹਦੇ ਬਾਰੇ ਸਤਿਗੁਰੂ ਕਹਿੰਦੇ ਨੇ ਦੁਆਰੇ ਦੁਆਰ ਸਵਾਣ ਜਿਉ ਡੋਲਤ ਨਹਿਰ ਨਹਿਸੁਧ ਰਾਮ ਭਜਨ ਕੀ ਜਿਵੇਂ ਕੁੱਤਾ ਜਿਹੜਾ ਹੈ ਘਰ ਘਰ ਦੇ ਅੱਗੇ ਫਿਰਦਾ ਦੁਆਰੇ ਦੁਆਰ ਸਵਾਣ ਜਿਉ ਡੋਲਤ ਨਹਿਸੁਧ ਰਾਮ ਭਜਨ ਕੀ ਉਹ ਆਦਮੀ ਤੇ ਮਨੁੱਖਾ ਤੇਰੀ ਵੀ ਅਵਸਥਾ ਹੋਈ ਹੈ ਬੰਦੇ ਬੰਦੇ ਅੱਗੇ ਝੋਲੀ ਫੈਲਾ ਰਿਹਾ ਬੰਦੇ ਬੰਦੇ ਅੱਗੇ ਭਟਕ ਰਿਹਾ ਦੂਜਾ ਜਿਹੜਾ ਮਾਲਕ ਦਾ ਵਫ਼ਾਦਾਰ ਕੁੱਤਾ ਹੈ ਉਹਦਾ ਪ੍ਰਮਾਣ ਇੱਥੇ ਸਤਿਗੁਰੂ ਨੇ ਵਰਤਿਆ ਸਵਾਮੀ ਕੋ ਗ੍ਰਹਿ ਜੋ ਸਦਾ ਸਵਾਣ ਤਜਤ ਨਹੀਂ ਨਿਤ ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ ਜਿਹੜਾ ਮਾਲਕ ਦਾ ਪਾਲਤੂ ਕੁੱਤਾ ਹੈ ਨਾ ਉਹ ਮਾਲਕ ਦਾ ਇੰਨਾ ਵਫ਼ਾਦਾਰ ਹੁੰਦਾ ਹੈ ਕਿ ਮਾਲਕ ਦੇ ਉੱਤੇ ਕੋਈ ਹਮਲਾ ਕਰੇ ਮਾਲਕ ਤੱਕ ਪਹੁੰਚ ਨਹੀਂ ਸਕਦਾ ਜੇ ਕੁੱਤਾ ਕੋਲ ਹੈ ਤੇ ਕੁੱਤਾ ਉਹਨੂੰ ਵੱਢ ਕੇ ਖਾ ਜਾਏਗਾ ਪਾੜ ਦੇ ਮਾਲਕ ਖਾਣ ਨੂੰ ਦਵੇ ਨਾ ਦਵੇ ਉਹਦਾ ਘਰ ਨਹੀਂ ਛੱਡਦਾ ਮਾਲਕ ਉਹਨੂੰ ਮਾਰੇ ਕੁੱਟੇ ਉਹ ਫਿਰ ਮਾਲਕ ਦੇ ਪੈਰ ਚੱਟਦਾ ਉਹ ਮਾਲਕ ਦੇ ਪਿਆਰ ਦੇ ਵਿੱਚੋਂ ਮਾਲਕ ਦੇ ਬੰਧਨ ਦੇ ਵਿੱਚੋਂ ਕਦੀ ਬਾਹਰ ਨਹੀਂ ਜਾਂਦਾ ਸਤਿਗੁਰੂ ਕਹਿੰਦੇ ਨੇ ਇਸ ਤਰ੍ਹਾਂ ਉਸ ਪਰਮਾਤਮਾ ਦਾ ਸਿਮਰਨ ਕਰੋ ਇੱਥੇ ਕੋਈ ਲਫ਼ਜ਼ ਰਟਣ ਦੀ ਤੇ ਗੱਲ ਹੀ ਨਹੀਂ ਇੱਥੇ ਤੇ ਸਾਰੀ ਜਿਹੜਾ ਸਿਸਟਮ ਹੈ ਸਾਰੀ ਜਿਹੜੀ ਗੱਲ ਹੈ ਅਕਾਲ ਪੁਰਖ ਦੇ ਨਾਲ ਸੰਬੰਧ ਬਣਾਉਣ ਦੀ ਹੈ ਇਹਨੂੰ ਸਿਮਰਨ ਕਿਹਾ ਗਿਆ ਇਹੀ ਸਭ ਤੋਂ ਵੱਡੀ ਸਿਮਰਨ ਹੈ ਕੁਝ ਇੱਕ ਗੱਲਾਂ ਜਿਹੜੀਆਂ ਰਹਿਣਾ ਮੈਂ ਅਖੀਰ ਦੇ ਉੱਤੇ ਕਰਕੇ
ਵਿਜੀ ਆਪ ਜੀ ਦੇਖ ਹੀ ਰਹੇ ਹੋ ਸਮੇਂ ਦਾ ਕੀ ਹਿਸਾਬ ਕਿਤਾਬ ਹੈ ਵਿਜੀ ਟੇਕ ਯੂਰ ਟਾਈਮ ਮੈਂ ਬਲਕਿ ਮਾਫੀ ਵੀ ਚਾਹੁੰਦਾ ਆਪ ਜੀ ਨੂੰ ਇੱਕ ਘੰਟੇ ਦੇ ਵਿੱਚ ਨਾਮ ਬਾਰੇ ਬੋਲਣਾ ਇੰਜ ਜਿਸ ਤਰ੍ਹਾਂ ਸਾਗਰ ਨੂੰ ਲੋਟੇ 'ਚ ਪਾਉਣਾ ਹੈ ਤੇ ਆਪ ਜੀ ਯੂ ਟੇਕ ਯੂਰ ਟਾਈਮ ਤੁਸੀਂ ਜਿੰਨਾ ਅੱਜ ਵਿਚਾਰ ਦੇਣਾ ਚਾਹੋ ਆਪ ਜੀ ਦੀ ਸੇਵਾ ਫਿਰ ਆਪ ਜੀ ਕੋਲੋਂ ਜ਼ਰੂਰ ਨਾਮ ਵਿਸ਼ੇ ਦੇ ਉੱਤੇ ਅਸੀਂ ਹੋਰ ਵਿਸਤਾਰ ਵਿੱਚ ਫਿਰ ਗੱਲ ਕਰ ਲਾਂਗੇ ਆਪ ਜੀ ਲੈ ਸਕਦੇ ਹੋ ਟਾਈਮ ਜਿੰਨਾ ਲੈਣਾ ਚਾਹੋ ਅੱਜ ਇਸ ਟਾਈਮ ਹੈ ਸਮਾਂ ਹੈ ਸਾਡੇ ਕੋਲ ਚਲੋ ਬਹੁਤ ਧੰਨਵਾਦ ਇੱਕ ਹੋਰ ਚੀਜ਼ ਹੈ ਹੁਣ ਮੈਂ ਕਿਹਾ ਸੀ ਨਾ ਜਿਸ ਵੇਲੇ ਅਸੀਂ ਲਫ਼ਜ਼ਾਂ ਦੇ ਹੇਰ ਭੇਰ ਦੇ ਵਿੱਚ ਪੈ ਜਾਂਦੇ ਹਾਂ ਨਾ ਬੜਾ ਕੰਮ ਖਰਾਬ ਹੋ ਜਾਂਦਾ ਹੈ ਪ੍ਰੋਪਰ ਨਾਂ ਦੀ ਪ੍ਰੋਪਰ ਵਰਤੋਂ ਜਿਹੜੀ ਹੈ ਨਾ ਬੜੀ ਇੰਪੋਰਟੈਂਟ ਹੈ ਪਰ ਅਸੀਂ ਪਾਹੁਲ ਛੱਡਣੇ ਆ ਅਸੀਂ ਆਮ ਤੌਰ ਤੇ ਕਹਿੰਦੇ ਹਾਂ ਜੀ ਅੰਮ੍ਰਿਤ ਛੱਕਿਆ ਸਤਿਗੁਰੂ ਨੂੰ ਗੁਰਬਾਣੀ ਦੇ ਵਿੱਚ ਪੁੱਛੀਏ ਸਤਿਗੁਰੂ ਨੂੰ ਸਤਿਗੁਰੂ ਜੀ ਕੀ ਕੋਈ ਪਾਣੀ ਦੇ ਵਿੱਚ ਖੰਡਾ ਘੋਲ ਕੇ ਜਾਂ ਪਤਾਸੇ ਪਾ ਕੇ ਜਾਂ ਬਾਣੀ ਪੜ੍ਹ ਕੇ ਵੀ ਉਹ ਅੰਮ੍ਰਿਤ ਬਣਦਾ ਗੁਰਬਾਣੀ ਦੇ ਵਿੱਚ ਅੰਮ੍ਰਿਤ ਜਿਹੜਾ ਕਿਹਾ ਗਿਆ ਨਾਮ ਨੂੰ ਅੰਮ੍ਰਿਤ ਕਿਹਾ ਗਿਆ ਗੁਰਬਾਣੀ ਤੇ ਕਹਿੰਦੀ ਹੈ ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ ਅੰਮ੍ਰਿਤ ਗੁਰਮਤ ਪਾਏ ਰਾਮ ਹੋਮੈ ਮਾਇਆ ਬਿਖ ਹੈ ਮੇਰੀ ਜਿੰਦੜੀਏ ਹਰ ਅੰਮ੍ਰਿਤ ਬਿਖ ਲਹਿ ਜਾਏ ਰਾਮ ਪਰਮਾਤਮਾ ਦਾ ਨਾਮ ਅੰਮ੍ਰਿਤ ਹੈ ਹਰ ਹਰ ਨਾਮ ਅੰਮ੍ਰਿਤ ਹੈ ਮੇਰੀ ਜਿੰਦੜੀ ਹੈ ਤੇ ਇਹ ਨਾਮ ਪ੍ਰਾਪਤ ਕਿਵੇਂ ਹੁੰਦਾ ਹੈ ਅੰਮ੍ਰਿਤ ਗੁਰਮਤ ਪਾਏ ਗੁਰੂ ਦੀ ਮਤ ਲੈ ਕੇ ਇਹ ਨਾਮ ਪ੍ਰਾਪਤ ਹੁੰਦਾ ਹੈ ਇੱਕ ਹੋਰ ਪ੍ਰਮਾਣ ਅੰਮ੍ਰਿਤ ਬਾਰੇ ਹੀ ਮੇਰੇ ਸਤਿਗੁਰਾ ਹਾਂ ਤੁਧ ਵਿੱਟੋਂ ਕੁਰਬਾਨ ਤੇਰੇ ਦਰਸ਼ਨ ਕਉ ਬਰਿਹਾਰਨ ਹੈ ਤੁਧ ਦਿੱਤਾ ਅੰਮ੍ਰਿਤ ਨਾਮ ਸਤਿਗੁਰੂ ਜੀ ਮੈਂ ਤੁਹਾਡੇ ਤੋਂ ਬਲਹਾਰ ਜਾਣਾ ਤੁਸੀਂ ਮੈਨੂੰ ਅੰਮ੍ਰਿਤ ਨਾਮ ਦੇ ਦਿੱਤਾ ਹੈ ਗੁਰਬਾਣੀ ਦੇ ਵਿੱਚ ਇੱਕ ਨਹੀਂ ਮਤਲਬ ਤੁਸੀਂ ਗਿਣੀ ਜੋ ਸਾਬਿਤ ਕੋਈ ਨੀ ਕਿੰਨੇ ਪ੍ਰਮਾਣ ਆਣਗੇ ਜਿੱਥੇ ਨਾਮ ਨੂੰ ਹੀ ਅੰਮ੍ਰਿਤ ਕਿਹਾ ਗਿਆ ਰਤਨ ਜਵੇ ਹਰ ਮਾਨਕਾ ਅੰਮ੍ਰਿਤ ਹਰ ਕਾ ਨਾਮ ਸੁਖ ਸਹਿਜ ਆਨੰਦ ਰਸ ਜਨ ਨਾਨਕ ਹਰ ਗੁਣ ਦਾ ਰਤਨ ਜਵੇ ਹਰ ਮਾਨਕਾ ਆ ਸਾਡੇ ਕੀਮਤੀ ਪਦਾਰਥ ਕੀ ਨੇ ਪਰਮਾਤਮਾ ਦਾ ਨਾਮ ਅੰਮ੍ਰਿਤ ਇਹ ਸਾਰੇ ਕੀਮਤੀ ਪਦਾਰਥ ਨੇ ਅੰਮ੍ਰਿਤ ਹਰ ਕਾ ਨਾਮ ਔਰ ਇਸੇ ਨਾਮ ਦੇ ਬਾਰੇ ਸਤਿਗੁਰ ਕਹਿੰਦੇ ਨੇ ਜਿੰਨੀ ਚਾਖਿਆ ਤਿੰਨੀ ਸਾਧ ਪਾਇਆ ਬਿਨ ਚਾਖੇ ਭਰਮ ਭੁਲਾਏ ਅੰਮ੍ਰਿਤ ਸਾਚਾ ਨਾਮ ਹੈ ਪਰਮਾਤਮਾ ਦਾ ਸੱਚਾ ਨਾਮ ਅੰਮ੍ਰਿਤ ਹੈ ਕਹਿਣਾ ਕਛੂ ਨਾ ਜਾਏ ਪੀਵਤ ਹੋ ਪਰਵਾਣ ਪਿਆ ਪੂਰਾ ਸ਼ਬਦ ਸਮਾਏ ਅੰਮ੍ਰਿਤ ਸਾਚਾ ਨਾਮ ਹੈ ਔਰ ਜਿੰਨੀ ਚਾਖਿਆ ਸਾਧ ਪਾਇਆ ਜਿੰਨੇ ਇਹ ਚੱਕਿਆ ਨਾਮ ਅੰਮ੍ਰਿਤ ਉਹਦੇ ਜੀਵਨ ਰਸ ਨਾਲ ਭਰ ਗਿਆ ਉਹਦਾ ਜੀਵਨ ਪ੍ਰਵਾਨ ਹੋ ਗਿਆ ਪੀਵਤ ਹੋ ਪ੍ਰਵਾਨ ਪਿਆ ਪੂਰਾ ਸ਼ਬਦ ਸਮਾਏ ਤੁਸੀਂ ਕਹੋਗੇ ਕਿ ਇਸ ਗੱਲ ਨੂੰ ਮੈਂ ਕਿਉਂ ਸਟ੍ਰੈਸ ਕਰ ਰਿਹਾ ਇਸ ਕਰਕੇ ਸਟ੍ਰੈਸ ਕਰ ਰਹੇ ਹਾਂ ਕਿ ਅਸੀਂ ਆਮ ਤੌਰ ਤੇ ਪਾਹੁਲ ਛਕਣ ਦੀ ਕਿਰਿਆ ਕਰਕੇ ਅਸੀਂ ਕਹਿੰਦੇ ਜੀ ਅੰਮ੍ਰਿਤਧਾਰੀ ਹੋ ਗਏ ਅੰਮ੍ਰਿਤ ਛਕ ਲਿਆ ਮੈਂ ਪਾਹੁਲ ਛਕਣ ਦੀ ਕਿਰਿਆ ਨੂੰ ਰਿਜੈਕਟ ਨਹੀਂ ਕਰ ਰਿਹਾ ਬਿਲਕੁਲ ਨਹੀਂ ਲੇਕਿਨ ਉਹਦਾ ਨਾਮ ਪਾਹੁਲ ਹੈ ਅੰਮ੍ਰਿਤ ਨਹੀਂ ਪਾਹੁਲ ਛਕਣਾ ਇੱਕ ਕਮਿਟਮੈਂਟ ਕਰਨੀ ਹੈ ਗੁਰੂ ਨਾਲ ਇੱਕ ਪ੍ਰਣ ਕਰਨਾ ਹੈ ਕਿ ਸਤਿਗੁਰੂ ਜੀ ਅੱਜ ਤੋਂ ਜੀਵਨ ਤੁਹਾਡੇ ਹਵਾਲੇ ਹੈ ਆਪਾਂ ਕਹਿੰਦੇ ਹਾਂ ਸੀਸ ਭੇਟ ਕਰਨਾ ਗੁਰੂ ਨੂੰ ਪਾਹੁਲ ਛਕਦੇ ਹਾਂ ਸੀਸ ਭੇਟ ਕਰਦੇ ਹਾਂ ਪਹਿਲੇ ਪੰਜ ਪਿਆਰਿਆਂ ਨੇ ਤਾਂ ਕੀਤਾ ਹੁਣ ਅਸੀਂ ਕਿੰਨਾ ਕੁ ਕਰਨੇ ਆ ਕੀ ਅਸੀਂ ਜ਼ਬਾਨੀ ਤੌਰ ਤੇ ਹੀ ਕਰਨੇ ਆ ਕਿ ਸੱਚਮੁੱਚ ਕਰਨੇ ਆ ਸੀਸ ਭੇਟ ਕਰਨ ਦੇ ਦੋ ਮਤਲਬ ਹੁੰਦੇ ਨੇ ਇੱਕ ਸੀਸ ਭੇਟ ਕਰਨ ਦਾ ਮਤਲਬ ਹੈ ਵੀ ਆਪਣੀ ਸੋਚ ਅੱਜ ਤੋਂ ਛੱਡ ਦਿੱਤੀ ਆਪਣੀ ਸੋਚ ਅੱਜ ਤੋਂ ਤਿਆਗ ਦਿੱਤੀ ਗੁਰੂ ਦੀ ਸੋਚ ਲੈ ਲਈ ਗੁਰੂ ਦੀ ਮਤ ਲੈ ਲਈ ਜੇ ਪਾਹੁਲ ਵੀ ਛੱਕ ਆਏ ਗੁਰੂ ਨਾਲ ਕਮਿਟਮੈਂਟ ਵੀ ਕਰ ਆਏ ਤੇ ਸੋਚ ਆਪਣੀ ਉਹ ਚੱਲ ਰਹੀ ਹੈ ਕਦੀ ਪਾਹੁਲ ਛੱਕੀ ਗਈ ਦੂਜੀ ਕਮਿਟਮੈਂਟ ਹੈ ਕਿ ਸਤਿਗੁਰੂ ਜੇ ਕੌਮ ਦੀ ਅਣਖ ਦੇ ਉੱਤੇ ਕੋਈ ਵੰਗਾਰ ਪਏਗੀ ਜੇ ਦੀਨ ਦੁਖੀ ਦੇ ਉੱਤੇ ਕੋਈ ਜ਼ਾਲਮ ਜ਼ੁਲਮ ਕਰੇਗਾ ਉਹਦੇ ਜ਼ਾਲਮ ਦੇ ਜ਼ੁਲਮ ਦਾ ਨਾਸ ਕਰਨਾ ਹੋਏਗਾ
ਤੇ ਮੈਂ ਆਪਣਾ ਸੀਸ ਵੀ ਲਿਖ ਕੇ ਲਾ ਦਿਆਂਗਾ, ਆਪਣੀ ਜਾਨ ਵੀ ਲਿਖ ਕੇ ਲਾ ਦਿਆਂਗਾ। ਆਹ ਕਮਿਟਮੈਂਟ ਹੈ ਜਿਹੜੀ ਅਸੀਂ ਗੁਰੂ ਨਾਲ ਕਰਨੇ ਹੈ। ਹਾਂ, ਜੋ ਸਾਨੂੰ ਰਹਿਤ ਮਰਿਆਦਾ ਬਣਾ ਕੇ ਦਿੱਤੀ ਗਈ ਉਹਨੂੰ ਦ੍ਰਿੜ ਕਰ ਲਈਏ, ਉਹ ਬਾਣੀ ਪੜ੍ਹਨੀ ਸ਼ੁਰੂ ਕਰ ਦੇਈਏ, ਬਾਣੀ ਵਿਚਾਰਨੀ ਸ਼ੁਰੂ ਕਰ ਦੇਈਏ, ਫਿਰ ਅਸੀਂ ਅੰਮ੍ਰਿਤਧਾਰੀ ਬਣ ਜਾਵਾਂਗੇ, ਪਾਹੁਲ ਦੀ ਕਿਰਿਆ ਦੁਆਰਾ ਅੰਮ੍ਰਿਤ ਤੱਕ ਪਹੁੰਚ ਸਕਾਂਗੇ। ਲੇਕਿਨ ਸਾਡੇ ਤੇ ਅਜਿਹਾ ਰੌਲਾ ਪਿਆ ਹੋਇਆ ਜੀ, ਆਹ ਬਾਣੀਆਂ ਪੜ੍ਹਨੀਆਂ, ਉਹ ਬਾਣੀਆਂ ਪੜ੍ਹਨੀਆਂ, ਸਿੱਖਾਂ ਤੂੰ ਤਾਂ ਗੁਰਬਾਣੀ ਪੜ੍ਹਨੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਹੈ, ਇਹ ਕੀ ਰੌਲਾ ਹੋਇਆ? ਤੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਤੂੰ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਚ ਹੋ ਕੇ ਪਾਹੁਲ ਛੱਕੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਹੈ, ਉਹ ਪੜ੍ਹੇਗਾ ਤੇ ਅੰਮ੍ਰਿਤਧਾਰੀ ਬਣ ਜਾਏਗਾ। ਲੇਕਿਨ ਇਹ ਜਿਹੜਾ ਨਮਤ ਨਾਮ ਵਾਲਾ ਚੱਕਰ ਪਾਤਾ ਨਾ ਅਸੀਂ, ਉਹ ਇਹ ਸਮਝ ਲੈਣਾ ਕਿ ਮੈਂ ਪਾਹੁਲ ਛੱਕ ਲਈ ਹੈ, ਮਿੱਠਾ ਪਾਣੀ ਪੀ ਲਿਆ, ਉਹਦੇ ਉੱਤੇ ਕੁਝ ਬਾਣੀਆਂ ਪੜ੍ਹੀਆਂ ਗਈਆਂ ਨੇ ਤੇ ਮੈਂ ਅੰਮ੍ਰਿਤਧਾਰੀ ਹੋ ਗਿਆ। ਨਹੀਂ, ਉਹ ਨਹੀਂ। ਸਤਿਗੁਰੂ ਅੰਮ੍ਰਿਤ ਛਕਣ ਦਾ ਤਰੀਕਾ ਦੱਸਦੇ ਨੇ, ਗੁਰਬਾਣੀ ਦੱਸਦੀ ਹੈ ਸਾਨੂੰ ਅੰਮ੍ਰਿਤ ਕਿਵੇਂ ਛਕੀਦਾ। ਸਤਿਗੁਰੂ ਕਹਿੰਦੇ ਗੁਰ ਅੰਮ੍ਰਿਤ ਭਿੰਨੀ ਦੇਹਰੀ, ਅੰਮ੍ਰਿਤ ਬੁਰਕੇ ਰਾਮ ਰਾਜੇ, ਜਿੰਨਾ ਗੁਰਬਾਣੀ ਮਨ ਪਾਈਆ, ਅੰਮ੍ਰਿਤ ਛਕ ਛਕੇ। ਕਿਤੇ ਸਾਡੀ ਦੇਹੀ ਦੇ ਵਿੱਚ ਵੀ ਅੰਮ੍ਰਿਤ ਦੇ ਬੁਰਕੇ ਪੈ ਜਾਣ, ਗੁਰ ਅੰਮ੍ਰਿਤ ਭਿੰਨੀ ਦੇਹਰੀ, ਅੰਮ੍ਰਿਤ ਦੇ ਬੁਰਕੇ ਪੈ ਜਾਣ ਸਾਡੀ ਵੀ ਦੇਹੀ, ਕਿਤੇ ਸਾਡਾ ਵੀ ਜਿਹੜੇ ਅੰਤਰ ਆਤਮਾ ਹੈ ਕਿਤੇ ਗੁਰੂ ਦੇ ਸ਼ਬਦ ਦੇ ਚੁੱਲਿਆਂ ਦੇ ਨਾਲ ਰੰਗੀ ਜਾਏ। ਉਹ ਤਾਂ ਤਰੀਕਾ ਸਕਦੇ ਹੋ, ਜਿਹਨਾਂ ਗੁਰਬਾਣੀ ਮਨ ਪਾਈਆ, ਜਿਹਨਾਂ ਗੁਰਬਾਣੀ ਮਨ ਕਰਕੇ ਪਾ ਗਏ ਉਹਨਾਂ ਅੰਮ੍ਰਿਤ ਛਕਿਆ, ਅੰਮ੍ਰਿਤ ਛਕ ਛਕੇ। ਇਹ ਤਰੀਕਾ ਅੰਮ੍ਰਿਤ ਛਕਣ ਦਾ, ਉਹ ਪਾਹੁਲ ਛਕਣ ਦਾ, ਇਹ ਅੰਮ੍ਰਿਤ ਛਕਣ ਦਾ। ਇਸ ਤਰ੍ਹਾਂ ਸਤਿਗੁਰੂ ਦਾ ਇੱਕ ਹੋਰ ਪ੍ਰਮਾਣ ਆਪਾਂ ਲੈ ਲੈਣਾ, ਆਦ ਮਦ ਅਰ ਅੰਤ ਪਰਮੇਸ਼ਰ ਰੱਖਿਆ, ਸਤਿਗੁਰ ਦਿੱਤਾ ਹਰ ਨਾਮ ਅੰਮ੍ਰਿਤ ਚੱਖਿਆ। ਸਤਿਗੁਰੂ ਨੇ ਨਾਮ ਦਿੱਤਾ ਅਕਾਲ ਪੁਰਖ ਦਾ ਸਾਨੂੰ, ਸਤਿਗੁਰੂ ਨੇ ਗਿਆਨ ਦਿੱਤਾ, ਸਤਿਗੁਰੂ ਨੇ ਸਿੱਖਿਆ ਦਿੱਤੀ, ਉਸ ਅਕਾਲ ਪੁਰਖ ਦਾ ਨਾਮ ਸਾਡੇ ਹਿਰਦੇ ਚ ਦ੍ਰਿੜ ਕਰਾਤਾ, ਅੰਮ੍ਰਿਤ ਚੱਖ ਲਿਆ, ਅੰਮ੍ਰਿਤ ਪੀ ਲਿਆ, ਅੰਮ੍ਰਿਤ ਚੱਕ ਲਿਆ। ਅੰਮ੍ਰਿਤ ਛਕਣ ਦਾ ਆਹ ਤਰੀਕਾ ਹੈ, ਉਹ ਪਾਹੁਲ ਛਕਣ ਦਾ। ਸਾਨੂੰ ਅੰਮ੍ਰਿਤ ਤੇ ਪਾਹੁਲ ਦੇ ਵਿੱਚ ਜਿਹੜਾ ਫਰਕ ਹੈ ਨਾ, ਇਹਨੂੰ ਸਮਝਣਾ ਬੜਾ ਜ਼ਰੂਰੀ ਹੈ, ਬੜਾ ਇੰਪੋਰਟੈਂਟ ਹੈ ਇਹਨੂੰ। ਮੈਂ ਹੁਣੇ ਜਿਹੜਾ ਇੱਕ ਪ੍ਰਮਾਣ ਕਿਹਾ ਸੀ ਉਹ ਫਿਰ ਮੈਂ ਕਵਾਂ, ਚਿਮ ਚਿਮ ਵਰਸੈ ਅੰਮ੍ਰਿਤ ਧਾਰਾ। ਅੰਮ੍ਰਿਤ ਵਰਖਾ ਤੇ ਹਰ ਵੇਲੇ ਹੋ ਰਹੀ ਹੈ ਉਸ ਅਕਾਲ ਪੁਰਖ ਦੀ, ਉਹਦੇ ਨਾਮ ਦੀ ਵਰਖਾ, ਤਾਂ ਕਣ ਕਣ ਦੇ ਵਿੱਚ ਸਮਾਇਆ ਹੋਇਆ, ਉਹਦੇ ਨਾਮ ਦੀ ਵਰਖਾ ਤੇ ਹਰ ਵੇਲੇ ਹੋ ਰਹੀ ਹੈ। ਲੇਕਿਨ ਉਹਨੂੰ ਪੀਣ ਦਾ ਤਰੀਕਾ ਕੀ, ਉਹਨੂੰ ਛਕਣ ਦਾ ਤਰੀਕਾ ਕੀ ਹੈ? ਮਨ ਪੀਵੈ ਸੁਣ ਸ਼ਬਦ ਵਿਚਾਰਾ, ਗੁਰੂ ਦੇ ਸ਼ਬਦ ਦੀ ਵਿਚਾਰ ਕਰਕੇ ਉਹਨੂੰ ਪੀਤਾ ਜਾ ਸਕਦਾ। ਆ ਇੰਜ ਹੈ ਅੰਮ੍ਰਿਤ ਛਕਿਆ ਜਾਂਦਾ, ਅਨੰਦ ਵਿਨੋਦ ਕਰੇ ਦਿਨ ਰਾਤੀ, ਸਦਾ ਸਦਾ ਹਰ ਕੇ ਲਾਜ। ਫਿਰ ਉਹਦੇ ਨਾਲ ਕਦੀ ਅਲੱਗ ਹੁੰਦਾ ਹੀ ਨਹੀਂ ਨਾ, ਸਦਾ ਹੀ ਉਹਦੇ ਰੰਗ ਦੇ ਵਿੱਚ ਰੰਗੇ ਹੋਏ। ਫਿਰ ਤੇ ਇਹ ਅਵਸਥਾ ਬਣ ਜਾਂਦੀ, ਸਾਹਿਬ ਸਾਹਿਬ ਤੁਝ ਸੰਭਲਾ, ਕਦੇ ਨਾ ਵਸੇ ਵਿਸਾਰੇ ਹੋਏ, ਜਿਉਂ ਜਿਉਂ ਸਾਹਿਬ ਮਨ ਵਸੇ, ਗੁਰਮੁਖ ਅੰਮ੍ਰਿਤ ਪੀਓ, ਮਨ ਤਨ ਤੇਰਾ ਤੂੰ ਧਣੀ, ਗਰਭ ਨਿਵਾਰ ਸਮੇਓ, ਸਾਹ ਸਾਹ ਤੁਝ ਸੰਭਲ। ਹਰ ਸਾਹ ਦੇ ਨਾਲ ਉਹਨੂੰ ਯਾਦ ਕੀਤਾ ਜਾਏ, ਕਦੇ ਨਾ ਵਿਸਾਰੇ ਹੋ। ਜਿਉਂ ਜਿਉਂ ਸਾਹਿਬ ਮਨ ਵਸੇ, ਗੁਰਮੁਖ ਅੰਮ੍ਰਿਤ ਪੀਓ, ਗੁਰੂ ਵੱਲ ਮੂੰਹ ਕਰਕੇ, ਗੁਰੂ ਦੀ ਸਿੱਖਿਆ ਲੈ ਕੇ, ਗੁਰੂ ਤੋਂ ਉਪਦੇਸ਼ ਲੈ ਕੇ, ਗੁਰੂ ਦੇ ਸਨਮੁਖ ਹੋ ਕੇ ਆ ਅੰਮ੍ਰਿਤ ਪੀਵਾਂ। ਜਿਉਂ ਜਿਉਂ ਸਾਹਿਬ ਮਨ ਵਸੇ, ਜਿਵੇਂ ਜਿਵੇਂ ਹਿਰਦੇ ਚ ਵਸੇ। ਸੋ ਇਹ ਜਿਹੜਾ ਇੱਕ ਹੈ ਨਾ, ਬੜਾ ਵੱਡਾ ਭਰਮ ਪਾਤਾ ਗਿਆ। ਇਸ ਲਫ਼ਜ਼ ਦੇ ਫਰਕ ਨੂੰ ਵੀ ਸਮਝਣਾ ਬੜਾ ਜ਼ਰੂਰੀ ਹੈ ਕਿ ਅੰਮ੍ਰਿਤ ਪਰਮਾਤਮਾ ਦਾ ਨਾਮ ਹੈ। ਅੰਮ੍ਰਿਤ ਪਾਹੁਲ ਨੂੰ ਅੰਮ੍ਰਿਤ ਕਹਿ ਦੇਣਾ ਜਿਹੜਾ ਨਾ, ਉਹਦੇ ਨਾਲ ਬਹੁਤ ਵੱਡਾ ਇੱਕ ਵਖਰੇਵਾ ਆ ਜਾਂਦਾ ਹੈ। ਪਾਹੁਲ ਛੱਕ ਕੇ ਜੇ ਬਣ ਗੁਰਬਾਣੀ ਦੇ ਵਿੱਚ ਰਚ ਗਿਆ, ਜਿਹੜਾ ਸਾਨੂੰ ਉਪਦੇਸ਼ ਦਿੱਤਾ ਪਾਹੁਲ ਛੱਕਦੇ ਹਾਂ, ਇਹ ਤੂੰ ਰੋਜ਼ ਨੇਮ ਦੇ ਨਾਲ ਗੁਰਬਾਣੀ ਪੜ੍ਹਨੀ ਹੈ, ਫਿਰ ਤਾਂ ਵਾਕਿਆ ਹੀ ਅਸੀਂ ਅੰਮ੍ਰਿਤਧਾਰੀ ਬਣ ਜਾਵਾਂਗੇ। ਤੇ ਜੇ ਸਮਝਦੇ ਹਾਂ ਸਿਰਫ ਉਹ ਮਿੱਠਾ ਪਾਣੀ ਪੀਣ ਦੇ ਨਾਲ ਅੰਮ੍ਰਿਤਧਾਰੀ ਬਣ ਗਏ, ਨਹੀਂ। ਆਹ ਪਿੱਛੇ ਇੱਕ ਅੱਜ ਕੱਲ੍ਹ ਹੈ ਹੀ ਆਪਣੀ ਕੌਮ ਦੇ ਵਿੱਚ ਵਿਵਾਦ ਥੋੜ੍ਹਾ ਜਿਹਾ ਕਿ ਨਿਤਨੇਮ ਦੀਆਂ ਬਾਣੀਆਂ ਕਿਹੜੀਆਂ ਤੇ ਪਾਹੁਲ ਦੀਆਂ ਬਾਣੀਆਂ ਕਿਹੜੀਆਂ।
ਤੁਹਾਡੇ ਵਿੱਚੋਂ ਬਹੁਤ ਸਾਰੇ ਜਿਹੜੇ ਨੇ ਦਿੱਲੀ ਦੇ ਵੀਰ ਨੇ, ਕਿਉਂਕਿ ਮੇਰਾ ਸੰਪਰਕ ਤੇ ਉੱਥੋਂ ਚੱਲ ਰਿਹਾ। ਇੱਕ ਵਾਰੀ ਸਾਹਿਬ ਪਰਮਜੀਤ ਸਿੰਘ ਸਰਨਾ ਮੈਨੂੰ ਕਹਿਣ ਲੱਗੇ, ਕਹਿੰਦੇ ਜੀ ਜੇ ਇਹ ਬਾਣੀਆਂ ਅੰਮ੍ਰਿਤ ਦੀਆਂ ਨਹੀਂ ਤੇ ਮੇਰਾ ਅੰਮ੍ਰਿਤ ਛਕਿਆ ਤੇ ਖਤਮ ਹੋ ਗਿਆ ਨਾ। ਹੁਣ ਉਹ ਲਫ਼ਜ਼ ਜਿਹੜਾ ਅੰਮ੍ਰਿਤ ਵਾਲਾ ਉਹਦੀ ਗੱਲ ਫਿਰ ਇੱਥੇ ਆ ਗਈ। ਮੈਂ ਉਹਨਾਂ ਨੇ ਕਿਹਾ, ਮੈਂ ਕਿਹਾ ਜੀ ਗੱਲ ਇਹ ਹੈ, ਮੈਨੂੰ ਨਹੀਂ ਪਤਾ ਤੁਸੀਂ ਕਿਹੜਾ ਅੰਮ੍ਰਿਤ ਛਕਿਆ। ਮੈਂ ਤੇ ਜਦੋਂ ਪਾਹੁਲ ਛਕੀ ਸੀ ਤੇ ਆਪਣੇ ਗੁਰੂ ਨਾਲ ਪ੍ਰਣ ਕੀਤਾ ਵੀ ਗੁਰੂ ਤੇਰੀ ਸੋਚ ਜਿਹੜੀ ਹੈ ਉਹਨੂੰ ਅਪਣਾ ਲਿਆ ਤੇ ਆਪਣੀ ਸੋਚ ਅੱਜ ਇੱਥੇ ਛੱਡ ਚੱਲੇ ਹਾਂ। ਜਿਸ ਵੇਲੇ ਪਾਹੁਲ ਲਈ ਹੈ ਆਪਣੀ ਸੋਚ ਦਾ ਇੱਥੇ ਤਿਆਗ ਕਰ ਚੱਲੇ ਹਾਂ, ਕਰਮ ਨਾਸ, ਧਰਮ ਨਾਸ, ਭਰਮ ਨਾਸ, ਸਾਰੇ ਨਾਸ ਹੋ ਗਏ, ਸਭ ਛੱਡ ਚੱਲੇ ਇੱਥੇ, ਤੁਹਾਡੀ ਸੋਚ ਲੈ ਚੱਲੇ ਹਾਂ। ਜੇ ਤੇ ਉਹ ਪ੍ਰਣ ਕੀਤਾ ਤੇ ਅੱਜ ਵੀ ਪ੍ਰਣ ਕਾਇਮ ਹੈ, ਤੇ ਜੇ ਤੁਸੀਂ ਸਮਝਦੇ ਹੋ ਵੀ ਕੋਈ ਮੰਤਰਿਆ ਹੋਇਆ ਪਾਣੀ ਪੀਤਾ ਹੈ, ਉੱਤੇ ਮੰਤਰ ਪੜ੍ਹੇ ਸੀ ਹੈ ਤੇ ਉਹ ਪਾਣੀ ਪੀਤਾ ਹੈ ਤੇ ਉਹ ਅੰਮ੍ਰਿਤ ਛਕਣਾ ਹੋ ਗਿਆ, ਤੇ ਫਿਰ ਉਹ ਮੰਤਰ ਟੁੱਟ ਗਏ ਨੇ ਵਿੱਚੋਂ ਵਿੱਚੋਂ, ਮੰਤਰ ਜਿਹੜੇ ਨੇ ਉਹ ਠੀਕ ਮੰਤਰ ਨਹੀਂ ਪੜ੍ਹੇ ਗਏ, ਤੇ ਫਿਰ ਤੁਹਾਡਾ ਅੰਮ੍ਰਿਤ ਖਤਮ ਹੋ ਗਿਆ। ਹੁਣ ਤੁਸੀਂ ਫੈਸਲਾ ਕਰਨਾ ਵੀ ਤੁਸੀਂ ਕੀ ਛਕਿਆ ਸੀ। ਇੱਕ ਬੜਾ ਵੱਡਾ ਭਰਮ ਜਾਲ ਹੈ ਜਿਹੜਾ ਅੱਜ ਇਸ ਗੱਲ ਤੇ ਬਲੈਕਮੇਲ ਕੀਤਾ ਜਾ ਰਿਹਾ ਸਿੱਖਾਂ ਇਸ ਅੰਮ੍ਰਿਤ ਦੇ ਨਾਂ ਤੇ। ਅਸਲ ਦੇ ਵਿੱਚ ਅੰਮ੍ਰਿਤ ਛਕਣਾ ਕੀ ਹੈ? ਅੰਮ੍ਰਿਤ ਛਕਣਾ ਹੈ, ਖਿਮਾ ਕਰਨਾ ਮੈਂ ਅੰਮ੍ਰਿਤ ਦੀ ਗੱਲ ਫਿਰ ਕਹਿ ਜਾਂਦਾ, ਨਾਮ ਜਪਣਾ ਹੈ ਅਕਾਲ ਪੁਰਖ ਨੂੰ ਹਿਰਦੇ ਚ ਵਸਾਉਣ। ਜੇ ਅਕਾਲ ਪੁਰਖ ਹਿਰਦੇ ਚ ਵਸ ਗਿਆ ਤੇ ਨਾਮ ਜਪਿਆ, ਜੇ ਉਹ ਹਿਰਦੇ ਚ ਨਹੀਂ ਵਸਿਆ ਮੂੰਹ ਨਾਲ ਜਿੰਨਾ ਆਪਾਂ ਕਰੀ ਜਾਈਏ ਫਿਰ ਕੁਛ ਨਹੀਂ। ਹੁਣ ਸਤਿਗੁਰੂ ਕੋਲ ਬਾਣੀ ਦੇ ਵਿੱਚ ਪੁੱਛੀਏ ਨਾ, ਸਤਿਗੁਰੂ ਕਹਿੰਦੇ ਨੇ ਹਰ ਹਰ ਨਾਮ ਅੰਤਰ ਉਰਤਾਰ ਸੀਗਰ ਕਾਰਜ ਲਿਹੋ ਸਵਾਰ। ਕੀ ਹੈ ਨਾਮ ਸਿਮਰਨ ਕਰਨਾ? ਹਰ ਹਰ ਨਾਮ ਅੰਤਰ ਉਰਤਾਰ, ਉਹਨੂੰ ਹਿਰਦੇ ਚ ਵਸਾ, ਉਹਨੂੰ ਹਿਰਦੇ ਚ ਵਸਾ ਲਿਆ ਅਗਰ ਤੇ ਨਾਮ ਜਪਿਆ, ਨਹੀਂ ਤੇ ਭਾਵੇਂ ਸਵੇਰੇ ਸ਼ਾਮ ਰੱਟੇ ਲਾਈ ਜਾਓ ਕੁਛ ਨਹੀਂ। ਇਸ ਤਰ੍ਹਾਂ ਹੀ ਗੁਰੂ ਅਰਜਨ ਸਾਹਿਬ ਦਾ ਸ਼ਬਦ ਹੈ, ਕਿਵਾ ਕਰਨਾ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ਬਦ ਹੈ, ਮਨ ਨਹੀਂ ਗੁਰੂ ਅਰਜਨ ਸਾਹਿਬ ਦਾ ਹੀ ਹੈ, ਗੁਰੂ ਅਰਜਨ ਸਾਹਿਬ ਦਾ, ਮਨ ਤਨ ਧਨ ਜਿਨ ਪ੍ਰਭ ਦੀਆ ਰੱਖਿਆ ਸਹਿਜ ਸਵਾਰ, ਸਰਵ ਕਲਾ ਕਰ ਥਾਪਿਆ ਅੰਤਰ ਜੋਤ ਅਪਾਰ, ਸਦਾ ਸਦਾ ਪ੍ਰਭ ਸਿਮਰੀਐ। ਸਦਾ ਸਦਾ ਪ੍ਰਭ ਸਿਮਰੀਐ, ਕਿਵੇਂ ਸਿਮਰੀਐ? ਅੰਤਰ ਰੱਖ ਉਰਤਾਰ, ਉਹਨੂੰ ਹਿਰਦੇ ਚ ਵਸਾ ਲੈ, ਉਹਨੂੰ ਹਿਰਦੇ ਚ ਵਸਾ ਲੈ, ਅੰਤਰ ਰੱਖ ਉਰਤਾਰ, ਸਦਾ ਸਦਾ ਪ੍ਰਭ ਸਿਮਰੀਐ, ਉਹਨੂੰ ਸਦਾ ਸਿਮਰਦਾ ਰਹੋ, ਅੰਤਰ ਰੱਖ ਉਰਤਾਰ, ਹਿਰਦੇ ਚ ਵਸਾ ਲੈ। ਔਰ ਸੁਖਮਨੀ ਬਾਣੀ ਚ ਵੀ ਆਪਣਾ ਗੁਰੂ ਅਰਜਨ ਸਾਹਿਬ ਬਖਸ਼ਿਸ਼ ਕਰਦੇ ਹਾਂ, ਉਰਤਾਰ ਹੈ ਜੋ ਅੰਤਰ ਨਾਮ, ਜਿਹੜਾ ਹਿਰਦੇ ਚ ਨਾਮ ਵਸਾ ਲਵੇ, ਉਰਤਾਰ ਹੈ ਜੋ ਅੰਤਰ ਨਾਮ, ਸਰਬ ਮੈਂ ਪੇਖਿਆ ਭਗਵਾਨ, ਨਿਮਕ ਨਿਮਕ ਠਾਕੁਰ ਨਮਸਕਾਰ ਹੈ, ਨਾਨਕ ਕੋ ਅਪਰਸ ਸਗਲ ਨਿਸਤਾਰ ਹੈ। ਨਾਮ ਜਪਣਾ ਹੈ, ਨਾਮ ਹਿਰਦੇ ਚ ਵਸਾਉਣਾ, ਹਿਰਦੇ ਚ ਵਸਾਉਣਾ। ਔਰ ਇੱਕ ਸਤ ਬਾਣੀ ਨੇ ਜਿਹੜਾ ਨਾ ਨਿਰਣਾ ਕਰ ਦਿੱਤਾ, ਇਹਨੂੰ ਗੱਲ ਨੂੰ ਸਮਝਣਾ ਬਹੁਤ ਹੀ ਮਹੱਤਵਪੂਰਨ ਹੈ ਕਿ ਗੁਰੂ ਤੋਂ ਬਗੈਰ ਨਾਮ ਨਹੀਂ ਪ੍ਰਾਪਤ ਹੋ ਸਕਦਾ। ਨਾਮ ਦਾ ਇੱਕੋ ਸੋਰਸ ਹੈ, ਉਹ ਹੈ ਗੁਰੂ। ਹੁਣ ਗੁਰੂ ਨਾਨਕ ਪਾਤਸ਼ਾਹ ਦਾ ਆਪਣਾ ਸ਼ਬਦ ਹੈ, ਭਾਈ ਰੇ ਹਰ ਹੀਰਾ ਗੁਰ ਮਾਹੇ, ਸਤ ਸੰਗਤ ਸਤਿਗੁਰ ਪਾਈਐ ਇਹ ਸ਼ਬਦ ਸਦਾ ਹੈ। ਪਰਮਾਤਮਾ ਰੂਪੀ ਹੀਰਾ ਕਿੱਥੇ ਹੈ? ਗੁਰ ਮਾਹੇ, ਗੁਰੂ ਦੇ ਅੰਦਰ ਹੀ, ਗੁਰੂ ਕੋਲ। ਇੱਕ ਹੋਰ ਪ੍ਰਮਾਣ ਗੁਰੂ ਰਾਮਦਾਸ ਪਾਤਸ਼ਾਹ ਦਾ, ਸਤਿਗੁਰ ਤੇ ਨਾਮ ਰਤਨ ਧਨ ਪਾਇਆ, ਸਤਿਗੁਰ ਕੀ ਸੇਵਾ ਪਾਈ ਹੈ। ਕਿੱਥੋਂ ਨਾਮ ਧਨ ਪਾਇਆ, ਨਾਮ ਰਤਨ ਧਨ ਕਿੱਥੋਂ ਪ੍ਰਾਪਤ ਹੋਇਆ? ਸਤਿਗੁਰ ਤੇ ਨਾਮ ਰਤਨ ਧਨ ਪਾਇਆ। ਅੱਜ ਜਿਹੜੀ ਆਹ ਗੱਲ ਕਹੀ ਜਾ ਰਹੀ ਹੈ ਕਿ ਜੀ ਗੁਰਬਾਣੀ ਪੜ੍ਹਨੀ ਵੀ ਠੀਕ ਹੈ ਪਰ ਅਸਲ ਕੰਮ ਹੈ ਨਾਮ ਜਪਣਾ, ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰੋ। ਹੁਣ ਇੱਥੇ ਤਾਂ ਸਤਿਗੁਰ ਕਹਿੰਦੇ ਸਤਿਗੁਰ ਤੇ ਨਾਮ ਰਤਨ ਧਨ ਪਾਇਆ, ਸਤਿਗੁਰ ਤੋਂ ਨਾਮ ਧਨ ਪ੍ਰਾਪਤ ਹੋਣਾ,
ਅਸੀਂ ਸਤਿਗੁਰੂ ਨੂੰ ਮਾਈਨਸ ਕਰਕੇ ਨਾਮ ਸਿ ਮੈਂ ਜੇ ਇੱਕ ਮੈਨੂੰ ਗੱਲ ਬੜੀ ਖਾਸ ਤੌਰ ਤੇ ਧਿਆਨ ਰੱਖੀ ਹੈ ਇੱਥੇ ਕਾਨਪੁਰ ਪ੍ਰੋਗਰਾਮ ਸੀ ਮੇਰਾ ਉੱਥੇ ਮੈਂ ਸ਼ਾਮ ਦਾ ਦੀਵਾਨ ਸੀ ਤੇ ਉਹਦੇ ਵਿੱਚ ਮੈਂ ਬੇਨਤੀ ਕੀਤੀ ਕਿ ਗੁਰਬਾਣੀ ਜਿਹੜੀ ਹੈ ਸਮਝ ਕੇ ਪੜ੍ਹਨੀ ਚਾਹੀਦੀ ਹੈ ਜੇ ਸਮਝ ਨਹੀਂ ਆ ਰਹੀ ਤੇ ਗੁਰਬਾਣੀ ਪੜ੍ਹੀ ਨਾ ਪੜ੍ਹੀ ਇੱਕ ਬਰਾਬਰ ਹੈ ਜੇ ਹਿਰਦੇ 'ਚ ਗਈ ਨਹੀਂ ਜੇ ਉਹਦਾ ਗਿਆਨ ਪ੍ਰਾਪਤ ਹੀ ਨਹੀਂ ਹੋਇਆ ਤੇ ਪੜ੍ਹੀ ਜਾਂ ਨਾ ਪੜ੍ਹੀ ਜਿਸ ਵੇਲੇ ਮੈਂ ਸਟੇਜ ਤੋਂ ਉਤਰਿਆ ਇੱਕ ਨੌਜਵਾਨ ਸੀ ਉਹਨੂੰ ਕਹਿਣ ਲੱਗਾ ਕਹਿੰਦਾ ਭਾਈ ਸਾਹਿਬ ਮੈਨੂੰ ਤੁਹਾਡੀ ਗੱਲ ਬੜੀ ਪਸੰਦ ਆਈ ਮੈਂ ਕਿਹਾ ਜੀ ਕੀ ਕਹਿੰਦੇ ਤੁਸੀਂ ਜਿਹੜਾ ਕਿਹਾ ਨਾ ਬਈ ਗੁਰਬਾਣੀ ਸਮਝ ਕੇ ਪੜ੍ਹਨੀ ਚਾਹੀਦੀ ਹੈ ਜੇ ਸਮਝ ਕੇ ਸਮਝ ਨਹੀਂ ਲੱਗੀ ਤੇ ਫਿਰ ਉਹਦਾ ਕੀ ਫਾਇਦਾ ਮੈਨੂੰ ਗੱਲ ਬੜੀ ਚੰਗੀ ਲੱਗੀ ਹੈ ਕਿਉਂ ਨਾ ਆਪਾਂ ਗੁਰਬਾਣੀ ਪੜ੍ਹਨੀ ਛੱਡ ਕੇ ਤੇ ਆਪਾਂ ਨਾਮ ਸਿਮਰਨ ਕਰਿਆ ਕਰੀਏ ਮੇਰਾ ਤੇ ਅੰਦਰ ਹੀ ਗਿਆ ਵੀ ਇਸ ਵੀਰ ਨੇ ਕੀ ਮੈਸੇਜ ਲਿਆ ਇਹ ਕਿੱਥੇ ਲੈ ਕੇ ਜਾਣਾ ਚਾਹੁੰਦਾ ਆਪਣੇ ਤੌਰ ਤੇ ਇਹਨੇ ਕੀ ਅਰਥ ਕੱਢ ਲਿਆ ਫਿਰ ਅਗਲੇ ਦਿਨ ਸਵੇਰੇ ਜਿਸ ਵੇਲੇ ਮੇਰਾ ਪ੍ਰੋਗਰਾਮ ਸੀ ਉਹਦੇ ਵਿੱਚ ਫਿਰ ਮੈਂ ਸਾਰੀ ਗੱਲ ਨੂੰ ਸਪਸ਼ਟ ਕੀਤਾ ਵੀ ਨਾਮ ਸਿਮਰਨ ਹੈ ਕੀ ਹੈ ਗੁਰਬਾਣੀ ਨੂੰ ਛੱਡ ਕੇ ਵੀ ਗੁਰਬਾਣੀ ਪੜ੍ਹਨੀ ਛੱਡ ਦੇਈਏ ਤੇ ਨਾਮ ਸਿਮਰਨ ਕਰੀਏ ਇੱਥੇ ਸਤਿਗੁਰ ਤੇ ਕਹਿੰਦੇ ਨੇ ਸਤਿਗੁਰ ਤੇ ਨਾਮ ਰਤਨ ਤਨ ਪਾਇਆ ਸਤਿਗੁਰ ਕੀ ਸੇਵਾ ਪਾਈ ਹੈ ਸਤਿਗੁਰ ਕਹਿੰਦੇ ਸਤਿਗੁਰ ਹੈ ਗਿਆਨ ਸਤਿਗੁਰ ਹੈ ਪੂਜਾ ਸਤਿਗੁਰ ਸੇਵੀ ਅਵਰ ਨਾ ਦੂਜਾ ਸਤਿਗੁਰ ਤੇ ਨਾਮ ਰਤਨ ਤਨ ਪਾਇਆ ਸਤਿਗੁਰ ਕੀ ਸੇਵਾ ਪਾਈ ਹੈ ਸਤਿਗੁਰ ਤੇ ਨਾਮ ਰਤਨ ਤਨ ਪਾਇਆ ਸਤਿਗੁਰ ਦਾ ਪਾਵਨ ਬਚਨ ਨੇ ਨਾਮ ਇਸ਼ਟ ਮੀਤ ਸੁਤ ਕਰਤਾ ਮਨ ਸੰਗ ਤੁਹਾਰੈ ਚਾਲੈ ਕਰ ਸੇਵਾ ਸਤਿਗੁਰ ਆਪਣੇ ਕੀ ਗੁਰ ਤੇ ਪਾਈਐ ਪਾਲੈ ਨਾਮ ਸਾਡੇ ਸਦਾ ਸਹਾਈ ਹੈ ਕਿਉਂਕਿ ਨਾਮ ਤੇ ਅਕਾਲ ਪੁਰਖ ਕਿੱਥੋਂ ਚੀਜ਼ ਹੈ ਨਾਮ ਅਕਾਲ ਪੁਰਖ ਦੀ ਆਈਡੈਂਟੀਟੀ ਹੈ ਇਹਨੇ ਹੀ ਜੀਵਨ ਦੇ ਵਿੱਚ ਨਾਲ ਚੱਲਣਾ ਮਨ ਸੰਗ ਤੁਹਾਰੈ ਚਾਲੈ ਪਰ ਕਿੱਥੋਂ ਮਿਲਣਾ ਕਰ ਸੇਵਾ ਸਤਿਗੁਰ ਆਪਣੇ ਕੀ ਆਪਣੇ ਗੁਰੂ ਦੀ ਸੇਵਾ ਕਰ ਗੁਰ ਤੇ ਪਾਈਐ ਪਾਲੈ ਪਰਮਾਤਮਾ ਦਾ ਨਾਮ ਅਕਾਲ ਪੁਰਖ ਦਾ ਨਾਮ ਉਸ ਵਾਹਿਗੁਰੂ ਦਾ ਨਾਮ ਸਤਿਗੁਰੂ ਤੋਂ ਮਿਲਣਾ ਔਰ ਸਤਿਗੁਰ ਨੇ ਬੜੇ ਸਪਸ਼ਟ ਨਿਰਣੇ ਕੀਤੇ ਹੋਏ ਨੇ ਉਹਦੇ ਬਾਅਦ ਅਸੀਂ ਪਤਾ ਨਹੀਂ ਕਿਵੇਂ ਭੁਲੇਖੇ ਪੈ ਜਾਂਦੇ ਹਾਂ ਸਤਿਗੁਰ ਨੇ ਨਿਰਣਾ ਕਰਤਾ ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ ਸਤਿਗੁਰ ਸੇਵੈ ਲੱਗਿਆ ਕੱਢ ਰਤਨ ਦੇ ਵਹਿ ਪਰਗਾ ਨਾਮ ਅਮੋਲਕ ਰਤਨ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਲੇਕਿਨ ਕਿੱਥੇ ਮਿਲਦਾ ਪੂਰੇ ਸਤਿਗੁਰ ਪਾਸ ਪੂਰੇ ਸਤਿਗੁਰ ਕੋਲੋਂ ਮਿਲਦਾ ਹੈ ਸਤਿਗੁਰ ਸੇਵੈ ਲੱਗਿਆ ਕੱਢ ਰਤਨ ਦੇ ਵਹਿ ਪਰਗਾ ਔਰ ਸਤਿਗੁਰ ਨੇ ਇਹ ਵੀ ਨਿਰਣਾ ਕਰ ਦਿੱਤਾ ਵੀ ਉਹਦਾ ਸੈਕਿੰਡ ਸੋਰਸ ਕੋਈ ਨਹੀਂ ਜੇ ਤੁਸੀਂ ਇਸ ਭਵਿੱਖੇ ਦੇ ਵਿੱਚ ਹੋਵੋ ਵੀ ਕੋਈ ਇਹਦਾ ਸੈਕਿੰਡ ਸੋਰਸ ਵੀ ਹੈ ਸੈਕਿੰਡ ਸੋਰਸ ਨਹੀਂ ਹੈ ਕੋਈ ਗੁਰਦੁਆਰੇ ਨਾਉ ਪਾਈਐ ਬਿਨ ਸਤਿਗੁਰ ਪੱਲੇ ਨਾ ਪਾਏ ਸਤਿਗੁਰ ਕਹਿ ਪਾਣੇ ਮਨ ਵਸੈ ਤਾਂ ਇਹ ਨਸ ਰਹਿ ਲਿਵਲਾਏ ਬਿਨ ਸਤਿਗੁਰ ਪੱਲੇ ਨਾ ਪਾਏ ਗੁਰਦੁਆਰੇ ਨਾਉ ਪਾਈਐ ਗੁਰੂ ਦੇ ਦਰ ਤੋਂ ਗੁਰੂ ਕੋਲੋਂ ਨਾਮ ਮਿਲਦਾ ਹੈ ਸਤਿਗੁਰ ਤੋਂ ਬਿਨਾਂ ਨਹੀਂ ਮਿਲਦਾ ਬਿਨ ਸਤਿਗੁਰ ਪੱਲੇ ਨਾ ਪਾਏ ਕੋਈ ਸੈਕਿੰਡ ਸੋਰਸ ਨਹੀਂ ਹੈ ਅਸੀਂ ਕਹੀਏ ਵੀ ਕੋਈ ਸੈਕਿੰਡ ਸੋਰਸ ਵਰਤ ਲਈਏ ਉੱਥੋਂ ਨਾਮ ਪ੍ਰਾਪਤ ਹੋ ਜਾਏ ਸਾਨੂੰ ਹੈ ਹੀ ਨਹੀਂ ਕੋਈ ਸਤਿਗੁਰ ਨੇ ਤਾਂ ਬੜੇ ਸਪਸ਼ਟ ਨਿਰਣੇ ਕੀਤੇ ਨੇ ਬਿਨ ਸਤਿਗੁਰ ਦਾਤਾ ਕੋ ਨਹੀਂ ਜੋ ਹਰ ਨਾਮ ਦੇ ਆਧਾਰ ਗੁਰ ਕਿਰਪਾ ਤੇ ਨਾਉ ਮਨ ਵਸੈ ਸਦਾ ਰਹਿ ਔਰ ਧਾਰ ਹਿਰਦੇ ਚ ਵਸਾਉਣਾ ਨਾ ਆਪਾਂ ਹੁਣ ਇਹ ਗੱਲ ਕੀਤੀ ਨਾ ਵੀ ਹਿਰਦੇ ਚ ਵਸਾਉਣਾ ਤੇ ਸਤਿਗੁਰ ਜਾ ਦੱਸ ਰਹੇ ਔਰ ਇਹ ਵੀ ਦੱਸਦਾ ਵਿੱਚ ਸੈਕਿੰਡ ਸੋਰਸ ਕੋਈ ਨਹੀਂ ਵੀ ਤੂੰ ਇਹਦੇ ਸਵਾਹ ਕੋਈ ਕਵੇ ਮੈਂ ਹੋਰ ਕੋਈ ਕੰਮ ਕਰ ਲਵਾਂ ਮੈਂ ਸਤਿਗੁਰ ਦਾਤਾ ਕੋ ਨਹੀਂ ਕਿਸੇ ਹੋਰ ਕੋਲੋਂ ਮਿਲ ਜਾਏ ਅਸੀਂ ਤਾਂ ਸਤਿਗੁਰੂ ਨੂੰ ਛੱਡ ਕੇ ਬਾਬਿਆਂ ਕੋਲ ਮੰਗਦੇ ਫਿਰਦੇ ਅਸੀਂ ਨਾਮ ਸਿਮਰਨ ਦੀ ਜਾਤ ਜਿਹੜੀ ਸਿੱਖ ਰਹੇ ਹਾਂ ਨਾ ਉਹ ਸਾਰੀ ਜਾਤ ਸਿੱਖ ਰਹੇ ਹਾਂ ਲੋਕਾਂ ਕੋਲੋਂ ਜਾਂ ਕਿ ਦੂਜੇ ਕੋਲੋਂ ਵੇਖ ਕੇ ਨਕਲ ਮਾਰ ਰਹੇ ਹਾਂ ਤੇ ਜਾਂ ਕੁਝ ਪਖੰਡੀ ਜਿਹਨਾਂ ਨੇ ਨਾਮ ਦੇ ਉੱਤੇ ਨਾਂ ਦੇ ਉੱਤੇ ਦੁਕਾਨਾਂ ਖੋਲੀਆਂ ਹੋਈਆਂ ਨੇ ਜਿਹੜੇ ਮੈਂ ਤਾਂ ਹੈਰਾਨ ਹੁੰਦਾ ਜਿਸ ਵੇਲੇ ਕੋਈ ਕਹਿੰਦਾ ਨਾ ਜੀ ਮੈਂ ਪੁਰਾਣੇ ਮਹਾਂਪੁਰਖਾਂ ਕੋਲੋਂ ਨਾਮ ਲਿਆ ਔਰ ਐਸੇ ਵੀ ਵੇਖੇ ਨੇ ਜਿਹਨਾਂ ਨਾਲ ਪਹੁੰਚ ਛਕੀ ਹੋਈ ਹੈ ਗਲੇ ਕਿਰਪਾਨ ਪਾਈ ਹੈ ਪੰਜ ਕਕਾਰ ਧਾਰਨ ਕੀਤੇ ਹੋਏ ਨੇ ਪੁਰਾਣੇ ਮਹਾਂਪੁਰਖਾਂ ਦਾ ਨਾਮ ਲਿਆ ਜੀ ਉਹਨਾਂ ਕੋਲੋਂ ਨਾਮ ਲਿਆ ਉਹਨਾਂ ਕਿਹਾ ਵੀ ਦੱਸਣਾ ਨਹੀਂ ਕਿਉਂ ਜੋ ਉਹਨਾਂ ਦਿੱਤਾ ਉਹ ਦੱਸ ਦਿੱਤਾ ਤੇ ਫਿਰ ਨਾਮ ਖਤਮ ਹੋ ਜਾਏਗਾ ਉਹਨਾਂ ਦੇ ਕਹਿਣ ਦੇ ਮੁਤਾਬਕ ਇਸੇ ਸਤਿਗੁਰ ਕਹਿ ਰਹੇ ਨੇ ਸੈਕਿੰਡ ਸੋਰਸ ਹੀ ਕੋਈ ਨਹੀਂ ਬਿਨ ਸਤਿਗੁਰ ਦਾਤਾ ਕੋਈ ਨਹੀਂ ਜੋ ਹਰ ਨਾਮ ਦੇ ਆਧਾਰ
सतगुर तो कहते हैं सतगुर हर नाम ना लभई लख कोटी कर्म कमाओ, तो करोड़ा कर्म कर रहा है। तू वर्त रख लै, तू सोने के कलश चढ़ा लै, तू तीर्था ते जाया, जो धामा के नाम के उत्ते तू तीर्थ करके आ जा, जो मर्जी कर्म कर लै, लख कोटी कर्म कमाओ, जिन्हें मर्जी कर्म कर लै। उस अकाल पुरख का नाम जेड़ा है ना, सतगुर ने बिन गुर महल ना पाई है नाम ना प्राप्त होए। अकाल पुरख का दर उस अकाल पुरख गुरु तो बगैर नहीं लग सकता और उसके बगैर नाम प्राप्त नहीं हो सकता, यह सतगुर का किया हुआ निर्णय है। अज एक गल होर समझ ली है, फिर मैं गल को समाप्त करांगा अपनी नूं कि गुरु कोलों किवें प्राप्त होता है। एक तो निर्णय करता सतगुरु ने, तो सैकेंड सोर्स कोई नहीं, सिर्फ गुरु कोलों मिलता है नाम, गुरु कोलों मिलता है, ये सवाल कोई सैकेंड सोर्स नहीं। हुण गुरु कोलों मिलता किवें आ, ये भी जिहड़ा आप समझ के, गुरु अमरदास पातशाह की पावन बाणी है, गुर सेवा ते करनी सार, राम नाम राखो उर तार, गुरबाणी वरती जग अंतर, इस बाणी ते हर नाम पाइंदा। गुरु की सेवा च लग जाएगा, जो गुरु कहिंदा वह कर्म करेगा, गुरु के उपदेश अनुसार जीवन जिएगा, करनी सार तेरे कर्म चंगे हो जाएंगे, शुभ कर्म हो जाएंगे, शुभ कर्म हो जाएंगे, तो राम नाम रखो और तार, वो अकाल पुरख तेरे हिरदे च वसेगा। यह सब कुछ किवें प्राप्त होएगा, गुरबाणी वरती जग अंतर। सतगुरु ने गुरबाणी की बख्शिश की है साढ़े उत्ते, बड़ी वड्डी देन दिती है, इस बाणी ते हर नाम पाएगा, इस बाणी तो नाम प्राप्त होना है, गुरु की इस बाणी तो नाम प्राप्त होना है। गुरबाणी पढ़ो, विचार के पढ़ो, समझ के पढ़ो, इस तो वड्डा नाम सिमरन कोई नहीं, इन्ने ही नाम साढ़े हिरदे च वसाउणा, क्योंकि हिरदे च नाम वसाउणा यह मकसद है नाम सिमरन का। और नाम हिरदे च वसेगा जिस वे गुरबाणी के उत्ते पूर्ण टेक रखांगे। गुरु अमरदास पातशाह का ही शब्द है, हर नाम धन निर्मल अत अपारा, निर्मल भी है ते अत अपारा भी है, इसका विस्थार भी एडा वड्डा भी कदे मुकण वाला ही नहीं, दुनिया दे सब दौलतां मुक जाणगे, नहीं मुकदा कभी, इह ते जिन्ना शेयर करांगे जिन्ना मंडांगे होर वधदा जाएगा। गुर कै शब्द भरे भंडारा, गुरु दे शब्द द्वारा इहदा भंडार भरिया जा सकदा है, गुरु दे शब्द द्वारा ही। गुरबाणी पढ़ना सब तो वड्डा नाम सिमरन है, गुरबाणी नूं विचार के समझ के पढ़ना, गुरबाणी दे गुण जीवन च धारण करने, यह सब तो वड्डा नाम सिमरन है। सहि गुरु नानक साहब का एक होर शब्द आप जी नाल साझा करांगा, बिख माया चित मोहिया पाई, चतुराई पत खोए, चित में ठाकुर सच वसै पाई, जे गुर ज्ञान समोए। साडा चित माया दे विच गिरतान होया पिया, अपनी चतुराइया दे नाल अपनी इज्जत गवा रहे हैं, जीवन का मोल समा गवा रहे हैं, अपनी हुशियारियां दे नाल। सतगुरु कहिंदे ने तो उस अकाल पुरख नूं हिरदे च वसाउणा चाहुंदा है, नाम सिमरन करना चाहुंदा है, हिरदे च वसाउणा चाहुंदा है, चित में ठाकुर सच वसै पाई, सच में तेरे हिरदे च वसेगा वह अकाल पुरख वाहिगुरु, जे गुर ज्ञान समोए, जे गुरु का ज्ञान लैंदेगा। इन्हां दोनों चीजों के समेल नूं नहीं भुलना, ज्ञान बड़ा महत्वपूर्ण है, लेकिन केड़ा, गुरु का ज्ञान, गुरु ग्रंथ साहब का ज्ञान। अज सानू गुरु ग्रंथ साहब के ज्ञान तो भटका के बाहर ले जाने की कोशिश हो रही है, कुछ लोग बड़े सरगर्म होकर इस पासे लगे हुए हैं, ज्ञान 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 के नाम के उत्ते। सिख का संबंध सिख तो ही कवा सकने हैं जे गुरु के ज्ञान से पूरा विश्वास है, और गुरु का ज्ञान जो लेंदे आ, गुरु का ज्ञान प्राप्त कर लिया, अकाल पुरख हिरदे च वस जाएगा, साडा नाम सिमरन कंप्लीट हो जाएगा। उस अकाल पुरख की भाल तो करनी सी अंदर, असीं लभदे फिरदे हां बाहर, और अंदर भाल किवें होनी है, जिवें जदों गुरु शब्द राही पछाण करांगे उहदे अंदर, जिन्नी अंदर भालिया, गुर शब्द सुहावै, जो इच्छन सो पाए दे हर नाम ध्यावै। इसे करके सतगुरु बाणी रोज सानूं सुणाउंदे ने, बंदे खोज दिल हर रोज, ना फिर परेशानी माहे, अपना दिल खोज अंदर पाल, लेकिन किवें पालना है,
गुर शब्द सुहावा है, गुरु के सोहने शब्द राही पालना है, उसके बगैर नहीं पार कर सकता। फिर तो ऐसी अवस्था सतगुरु दसती है कि जो इच्छन सो पाएंगे, जो इच्छा सब प्राप्त हो जाएगा हर नाम त्याग। अपना तरीका दस रहे हैं सतगुरु कि मैं नाम हिरदे च वसेगा, क्योंकि नाम सिमरन है वो मकसद है हिरदे च वसाना। सतगुरु जाग दस रहे हैं, गुरबाणी सुन मैल गवाए, सहजे हर नाम मन वसाए। हुण वेखो जिहड़े काम नूं दस्सिया जा रहा कि बहुत औखा, सतगुरु कहते मैं आ तेन वह तरीका दसा जिहड़ा सहजे ही तेरे हिरदे च वस जाएगा। सहजे वो की तरीका है, गुरबाणी सुन मैल गवाए। गुरबाणी सिर्फ सुनना, वो अपने मन को साफ भी कर रहा है, अपने जीवन च अपना भी लै। जिवें गुरबाणी के गुण जीवन च अपनाएगा, गुण चढ़ते जाएंगे, औगुण खत्म होंगे जाएंगे, मैल खत्म होंगी जाएगी, मैल गवाए। सतगुरु कहते हैं कि बदले तेन प्राप्त की होगा, सहजे हर नाम मन वसाए, सहजे ही उस अकाल पुरख नाम तो हिरदे च वसा लाएगा। गुरु अमरदास पातशाह का एक पावन शब्द है, गुरते ज्ञान पाया अत खड़क करारा, दूजा भ्रम गढ़ कटिया मोह लोभ अहंकारा, हर का नाम मन वसिया। किवें मन वसिया? गुर शब्द विचारा। सतगुरु ने सानू बहुत ताकतवर शस्त्र दिता है, बहुत ताकतवर शस्त्र दिता है, सब तो ताकतवर बनाता है दुनिया की, सब तो ताकतवर कौम बनाता है सानू गुरु के ज्ञान का शस्त्र। गुरते ज्ञान पाया अत खड़क करारा, बहुत ताकतवर शस्त्र है गुरु का ज्ञान। सब तो वड़े बंधन ने भरमां दे, सब तो वड़े भरम ने भरम ने विकारां दे, मोह लोभ दे अहंकार दे। ते इहदे नाल की हुंदा है, जिसले गुरु का ज्ञान खड़क प्राप्त कर रहे हैं, दूजा भ्रम गढ़ कटिया मोह लोभ अहंकार सब खत्म, इन्हां सारिआं दा नाश हो गया। ये बदले प्राप्त की होया, हर का नाम मन वसया, उस अकाल पुरख का नाम जिहड़ा साडे हिरदे च वस गया। किवें वसया? गुर शब्द विचारा। आ सब कुछ किवें प्राप्त होया? गुरु का ज्ञान किवें प्राप्त होया? आ ज्ञान खड़क किवें प्राप्त होई? आ भ्रम गढ़ किवें कटिया गया? यह मोह लोभ अहंकार किवें खत्म होए? गुर शब्द विचारा, गुरु के शब्द की विचार की। गुरबाणी दे जे कोलों पुछिए, नाम सिमरण है गुरु के शब्द की विचार करनी, गुरु के शब्द को पढ़ना उसकी विचार करनी। इस करके सतगुरु ने निर्णय करके सानू दसदा है, साची बाणी सूचा होए, गुण ते नाम प्राप्त होए। और सिखा, तू नाम प्राप्त करना चाहना है, सच्ची बाणी पढ़, विचार उसके गुणों को धारण कर लै जीवन के, सुचा हो जाएगा तेरा मन, पवित्र हो जाएगा तेरा जीवन, गुणों नाल शिकारिया जाएगा, गुण ते नाम प्राप्त होए। जिवें जिवें तेरे जीवन दे विच गुण आते जाएंगे, नाम प्राप्त होता जाएगा, नाम दे नाल जुड़ता जाएगा। इको तरीका है सतगुर दे पाने च आ जाना, गुरु दे पाने च, गुरु दी रजा दे विच, तां ही आ सकने जे गुरबाणी विचारांगे। किसौ सेवी क्या जप करिए, सतगुर पूछो जाए, सतगुर का पाणा मन लई, विचों आप गवाए, एहा सेवा चाकरी नाम वसै मन आए। यह सेवा है, यह चाकरी है, सतगुर का पाना मन नहीं, ए फिर नाम हिरदे च वस जाएगा, फिर नाम दे नाल साडा पक्का संबंध बन जाएगा। एक आखिरी प्रमाण आप जी नाल साझा करके मैं अपने वालों विषय की समाप्ति करांगा। गुरु अमरदास पातशाह का शब्द है, आजी सूखम अगम है कित बिन मिलिया जाए, गुर कै शब्द भ्रम कटी है अचिंत वसै मन आए। वो अकाल पुरख सूखम है, सानू नजर तो आता नहीं, अगम है, पहुंचना भी बड़ा औखा है। यह सवाल तो साढ़े सामने है ना, कित बिन मिलिया जाए, किवें उहदे नाल मिलाप होवे, किवें सचमुच उहदे विच समा सकी, उहदे विच लीन हो सकी है। सतगुर ने जो तरीका दस दिता है, पल्ले बन लिए, हिरदे च वसा लिए, साडा नाम सिमरन हर वेले हुंदा रहेगा, हर वेले हुंदा रहेगा। गुर कै शब्द प्रम कटिए,
ਗੁਰੂ ਦੇ ਸ਼ਬਦ ਦੁਆਰੇ ਸਾਰਾ ਭਰਮ ਜਾਲ ਤੋੜਦੇ। ਔਰ ਜਿਹਨੂੰ ਬੜਾ ਔਖਾ ਕੰਮ ਕਿਹਾ ਜਾ ਰਿਹਾ ਮੇਰੇ ਸਤਿਗੁਰੂ, ਜਿਵੇਂ ਪਹਿਲੇ ਕਿਹਾ ਨਾ ਸਹਿਜੇ ਹਰ ਨਾਮ ਮਨ ਵਸਾਏ, ਇੱਥੇ ਵੀ ਕਹਿੰਦੇ ਅਚਿੰਤ ਵਸੇ ਮਨ ਆਏ, ਤੈਨੂੰ ਪਤਾ ਨਹੀਂ ਲੱਗੇਗਾ ਕਿ ਤੂੰ ਇਸ ਵਿੱਚ ਵਸ ਗਿਆ, ਐਸੀ ਅਵਸਥਾ ਨੂੰ ਪ੍ਰਾਪਤ ਹੋ ਜਾਏਗਾ, ਅਚਿੰਤ ਵਸੇ ਮਨ ਆਏ। ਫਰਕ ਸਿਰਫ ਇੰਨਾ ਹੀ ਹੈ, ਗੁਰਬਾਣੀ ਪੜ੍ਹ ਰਹੇ ਹਾਂ, ਗੁਰਬਾਣੀ ਪੜ੍ਹਦਿਆਂ ਪਹੁੰਚ ਕਿੱਥੇ ਰਹੇ ਹਾਂ। ਇੱਕ ਮੈਂ ਬੇਨਤੀ ਕਰਾਂ, ਅਕਸਰ ਆਪਾਂ ਇਹ ਕਹਿੰਦੇ ਹਾਂ ਵਿਚਾਰ ਕੇ ਬਾਣੀ ਪੜ੍ਹੋ, ਵਿਚਾਰ ਕੇ ਜੇ ਜੀਵਨ ਦੇ ਵਿੱਚ ਆ ਗਈ ਹੈ ਸਫਲੀ ਹੈ, ਜੇ ਵਿਚਾਰ ਕੇ ਹਉਮੈ ਦੇ ਰੂਪ ਵਿੱਚ ਬਦਲ ਗਈ ਹੈ ਕਿ ਮੈਨੂੰ ਬੜਾ ਗਿਆਨ ਪ੍ਰਾਪਤ ਹੋ ਗਿਆ, ਮੈਂ ਬਹੁਤ ਵੱਡਾ ਵਿਦਵਾਨ ਬਣ ਗਿਆ, ਤੇ ਸੱਜਾਂ ਨੂੰ ਕੁਝ ਨਹੀਂ ਪਾਇਆ, ਸਭ ਕੁਝ ਗੁਆਤਾ, ਇਹ ਉਹ ਹੈ ਜਿਹੜਾ ਕਮਾ ਕੇ ਗੁਆਤਾ, ਉਹ ਕਮਾ ਕੇ ਗਵਾਉਣ ਵਾਲੀ ਗੱਲ ਹੈ। ਉਸ ਅਕਾਲ ਪੁਰਖ ਨੂੰ ਜੇ ਪਾਣਾ ਗੁਰਬਾਣੀ ਰਾਹੀਂ ਹੀ ਪਾਇਆ ਜਾ ਸਕਦਾ, ਗੁਰਬਾਣੀ ਨੂੰ ਆਪਣਾ ਜੀਵਨ ਬਣਾ ਕੇ ਹੀ ਪਾਇਆ ਜਾ ਸਕਦਾ, ਗੁਰਬਾਣੀ ਰਾਹੀਂ ਹੀ ਨਾਮ ਪ੍ਰਾਪਤ ਹੋ ਸਕਦਾ, ਹੋਰ ਕੋਈ ਤਰੀਕਾ ਨਹੀਂ। ਔਰ ਨਾਮ ਹਿਰਦੇ 'ਚ ਤਾਂ ਹੀ ਵਸੇਗਾ ਕਿ ਗੁਰਬਾਣੀ ਉੱਤੇ ਪੂਰੀ ਓਟ ਆਸਰਾ ਰੱਖਾਂਗੇ। ਬਸ ਇਤਨੇ ਬਚਨ ਪ੍ਰਵਾਨ ਕਰਨਾ, ਮੈਂ ਇਹ ਕਹਾਂ ਕਿ ਮੈਂ ਵਿਸ਼ਾ ਜਿਹੜਾ ਕੰਪਲੀਟ ਕਰ ਦਿੱਤਾ, ਇੱਦਾਂ ਨਹੀਂ ਕਹਿ, ਲੇਕਿਨ ਮੈਂ ਆਪਣੇ ਸੀਮਿਤ ਸਮੇਂ ਦੇ ਵਿੱਚ ਕੋਸ਼ਿਸ਼ ਕੀਤੀ ਹੈ ਜਿੰਨਾ ਕੁ ਇਸ ਵਿਸ਼ੇ ਬਾਰੇ ਮੇਰੇ ਕੋਲ ਜਾਣਕਾਰੀ ਹੈ ਆਪ ਜੀ ਨਾਲ ਸਾਂਝੀ ਕਰ ਸਕਾਂ। ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ, ਕੋਈ ਵੀ ਸਵਾਲ ਆਪ ਜੀ ਦੇ ਨੇ ਮੈਂ ਉਹਦੇ ਵਾਸਤੇ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਆਰ ਰੀਅਲੀ ਬਲੈਸਡ ਵਿਦ ਯੂ, ਬਿਲਕੁਲ ਬਲੈਸਡ ਹਾਂ ਅਸੀਂ, ਅਸੀਂ ਆਪ ਜੀ ਨੇ ਨਾਮ ਸਿਮਰਨ ਬਾਰੇ, ਨਾਮ ਬਾਰੇ ਮੇਰੇ ਕੋਲ ਤਕਰੀਬਨ ਸਾਰੇ ਪੱਖ ਆਪ ਜੀ ਨੇ ਕਵਰ ਕਰ ਦਿੱਤੇ, ਸਮਾਂ ਬਹੁਤ ਘੱਟ ਸੀਗਾ, ਫਿਰ ਵੀ ਆਪ ਜੀ ਨੇ ਬਹੁਤ ਹੀ ਖੂਬਸੂਰਤੀ ਦੇ ਨਾਲ ਹਰ ਪੱਖ ਨੂੰ ਕਵਰ ਕਰਨ ਦੀ ਆਪ ਜੀ ਨੇ ਜਿਹੜੀ ਇੰਨੀ ਖੂਬਸੂਰਤੀ ਦੇ ਨਾਲ ਆਪ ਜੀ ਨੇ ਜਿਹੜਾ ਮੈਂ ਕਵਾਂਗਾ ਹਰ ਪਿਰੋਇਆ, ਬਿਲਕੁਲ ਹਰ ਇੱਕ ਲੋਕ ਪੂਜਾ ਤੇ ਕਰ ਰਹੇ ਹਨ, ਮੈਂ ਕਵਾਂਗਾ ਗੁਰਬਾਣੀ ਪੜ੍ਹ ਰਹੇ ਹਨ, ਕਹਿ ਰਹੇ ਹਨ ਕਿ ਗੁਰਬਾਣੀ ਪੜ੍ਹ ਰਹੇ ਹਾਂ, ਅਸੀਂ ਗੁਰੂ ਵਾਲੇ ਬਣ ਗਏ, ਪਰ ਨਾ ਜਾਣੇ ਕਿਹੜੇ ਕਿਹੜੇ ਕਰਮਾਂ ਵਿੱਚ ਪੈ ਗਏ, ਤੇਰੀ ਅਨੇਕ ਕਰਿਆ ਹਰ ਪੂਜਾ ਜੀ, ਤਪ ਤਾਪੇ ਜਪੇ ਬੇਅੰਤਾ, ਤੇਰੇ ਅਨੇਕ ਪਣੇ ਬਹੁਤ ਸਿਮਰਤ ਸ਼ਾਸਤਰ ਜੀ, ਕਰ ਕਿਰਿਆ ਖੱਟ ਕਰਮ ਕਰਤਾ, ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੇਂ ਮੇਰੇ ਹਰ ਭਗਵੰਤਾ। ਅਸੀਂ ਤੱਕ ਲਈਏ ਕਿ ਅਸੀਂ ਜਿਹੜੇ ਕਰਮ ਕਰ ਰਹੇ ਹਾਂ ਉਸ ਪਰਮਾਤਮਾ ਨੂੰ ਵੀ ਪਾ ਰਹੇ ਹਨ ਜਾਂ ਨਹੀਂ ਪਾ ਰਹੇ, ਤੁਸੀਂ ਬਿਲਕੁਲ ਉਸੀ ਚੀਜ਼ ਨੂੰ ਉਹ ਪਤਾ ਸਾਨੂੰ ਗੁਰੂ ਸਾਹਿਬ ਕੋਲੋਂ ਲੱਗਣਾ, ਤੇ ਗੁਰੂ ਦੀ ਬਾਣੀ ਜਦ ਤੱਕ ਅਸੀਂ ਸਮਝਾਂਗੇ ਨਹੀਂ, ਬੁੱਝਾਂਗੇ ਨਹੀਂ, ਸਾਨੂੰ ਸਮਝ ਵਿੱਚ ਨਹੀਂ ਆਉਣੀ। ਜਦੋਂ ਅਸੀਂ ਬੀਜੀ ਹੈ ਕਹਿੰਦੇ ਹਾਂ ਨਾ ਨਾਨਕ ਕੇ ਘਰ ਕੇਵਲ ਨਾਮ, ਤੇ ਮਨ ਵਿੱਚ ਆਉਂਦਾ ਕਿ ਸਿਰਫ ਨਾਮ ਹੀ ਹੈ, ਹੋਰ ਕੁਛ ਨਹੀਂ ਪ੍ਰਾਪਤ ਹੋਣਾ। ਪਰ ਜਦੋਂ ਇਹ ਮਨ ਵਿੱਚ ਦ੍ਰਿੜਤਾ ਆ ਜਾਏ ਨਾ, ਜੇ ਨਾਮ ਆ ਗਿਆ ਤੇ ਸਭ ਕੁਛ ਆ ਗਿਆ, ਕੀ ਰਹਿ ਕੀ ਗਿਆ, ਰਹਿ ਕੀ ਗਿਆ, ਜੇ ਨਾਮ ਨਿਰਦੇਸ਼ ਵਸ ਗਿਆ ਤੇ ਸਭ ਕੁਛ ਹੀ ਆ ਗਿਆ, ਰਹਿ ਕੀ ਗਿਆ। ਜਦੋਂ ਇਹ ਵਿਸ਼ਵਾਸ ਬਣ ਜਾਏ, ਇਹ ਸਮਝ ਵਿੱਚ ਆ ਜਾਏ, ਤੇ ਸਮਝ ਲਈਏ ਕਿ ਸਭ ਕੁਛ ਹੀ ਮਿਲ ਗਿਆ। ਸੱਚਖੰਡ ਵਸਿਆ ਨਿਰੰਕਾਰ, ਉਹ ਸੱਚਖੰਡ ਵਾਲੀ ਅਵਸਥਾ ਬਣ ਗਈ, ਅਕਾਲ ਪੁਰਖ ਹਿਰਦੇ ਵਿੱਚ ਹੀ ਵਸ ਗਿਆ, ਉਹਦੇ ਨਾਲ ਇੱਕ ਮਿਕ ਹੋ ਗਏ, ਉਸ ਤੋਂ ਬਾਅਦ ਤਾਂ ਕੁਛ ਹੈ ਹੀ ਨਹੀਂ, ਉਸ ਉੱਪਰ ਤਾਂ ਕੁਛ ਹੈ ਹੀ ਨਹੀਂ ਜੀ। ਤੇ ਸਾਡੇ ਸਤਿਕਾਰਯੋਗ ਗੁਰਦੀਪ ਵੀਰ ਜੀ ਵੀ ਨਾਲ ਜੁੜ ਬੈਠੇ ਹਨ, ਤੇ ਮੈਂ ਬੇਨਤੀ ਕਰਾਂਗਾ ਗੁਰਦੀਪ ਵੀਰ ਜੀ, ਕਿਉਂਕਿ ਸਮਾਂ ਵੀ ਬਹੁਤ ਹੋ ਗਿਆ, ਮੈਂ ਮਾਫ਼ੀ ਪਹਿਲਾਂ ਹੀ ਮੰਗ ਲਾ ਆਪ ਜੀ ਕੋਲੋਂ, ਬਿਲਕੁਲ ਸ਼ਾਰਟ ਵਿੱਚ ਥੋੜੇ ਜਿਹਾ ਆਪ ਜੀ ਵਿਚਾਰ ਰੱਖਿਆ ਜੇ, ਫਿਰ ਅਸੀਂ ਸਵਾਲ ਲੈਣੇ ਸਾਰਿਆਂ ਕੋਲੋਂ ਜੀ। ਗੁਰਦੀਪ ਵੀਰ ਜੀ ਜੀ ਵੀਰ ਜੀ, ਆਪ ਜੀ ਦੀ ਆਡੀਓ ਆਨ ਕਰਨੀ ਪੈਂਦੀ ਆਪ ਜੀ ਨੂੰ। ਗੁਰਦੀਪ ਵੀਰ ਜੀ ਆਡੀਓ ਆਨ ਕਰ ਲਿਓ ਗੁਰਦੀਪ ਵੀਰ ਜੀ। ਆਪ ਜੀ ਕੋ ਹੋਸਟ ਹੋ ਵੀਰ ਜੀ, ਆਪ ਜੀ ਆਪ ਕਰ ਸਕਦੇ ਹੋ, ਮੈਂ ਕੱਲ ਗੁਰਦੀਪ ਵੀਰ ਜੀ ਨੂੰ ਕੁਛ ਪ੍ਰੋਬਲਮ ਹੋ ਰਹੀ ਹੈ, ਤਦ ਤੱਕ ਅਸੀਂ ਇੱਕ ਸਵਾਲ ਲੈ ਲੈਂਦੇ ਹਾਂ। ਤਜਿੰਦਰ ਵੀਰ ਜੀ, ਹਰਮਿੰਦਰ ਸਿੰਘ ਮਾਰਵਾ ਜੀ ਦਾ ਇੱਕ ਸਵਾਲ ਸੀ ਜੀ। ਵੀਰ ਜੀ, ਹਰਮਿੰਦਰ ਵੀਰ ਜੀ, ਹਾਂਜੀ ਵੀਰ ਜੀ, ਜੀ ਆਇਆਂ ਨੂੰ ਵੀਰ ਜੀ। ਹਾਂ ਵੀਰ ਜੀ ਨੇ ਅੱਜ ਬਹੁਤ ਅੱਛਾ ਸਾਨੂੰ ਸਮਝਾਇਆ ਹੈ ਨਾਮ ਸਿਮਰਨ, ਜਿਹਦੇ ਅਨੁਸਾਰ ਸਾਨੂੰ ਇਹ ਲੱਗਦਾ ਹੈ ਕਿ ਦੇਖੋ ਅਕਾਲ ਪੁਰਖ ਨੇ ਸਾਨੂੰ ਗੁਰਮੁਖ ਵਾਲਾ ਜੀਵਨ ਬਖਸ਼ਿਆ ਹੈ,
ਸਾਡੇ ਅੰਦਰ ਦੀ ਅਵਸਥਾ ਦੇ ਵਿੱਚ ਸਤ ਸੰਤੋਖ ਦਇਆ ਨਮਰਤਾ ਪਿਆਰ ਦਿੱਤਾ ਹੈ, ਪਰ ਸਾਡੇ ਜਿਹੜੇ ਬਾਹਰ ਦੇ ਅਵਸਥਾ ਹਨ ਉਹਦੇ ਵਿੱਚ ਕਈ ਐਸੇ ਵਿਕਾਰ ਆ ਰਹੇ ਹਨ ਜਿਨ੍ਹਾਂ ਨੂੰ ਸਮਝਾਇਆ ਸਾਨੂੰ, ਉਹਨਾਂ ਨੂੰ ਗੁਰੂ ਸ਼ਬਦ ਦੇ ਨਾਲ ਕਿਸ ਤਰ੍ਹਾਂ ਸੀ ਨਾਮ ਸਿਮਰਨ ਨਾਲ ਉਹਨਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਹੈ। ਮੈਂ ਇੱਕ ਸਵਾਲ ਉਹਨਾਂ ਨੂੰ ਅੱਗੇ ਰੱਖਦਾ ਕਿ ਕਈ ਵਾਰੀ ਇਹ ਆਉਂਦਾ ਹੈ ਸਾਹਮਣੇ, ਅਸੀਂ ਦੇਖਦੇ ਹਾਂ ਅੱਜ ਕੱਲ੍ਹ ਕਿ ਅੰਧ ਵਿਸ਼ਵਾਸ ਜਿਹੜਾ ਹੈ ਉਹ 80% ਲੋਕ ਜਿਹੜੇ ਉਸ 80% ਦੀ ਸੰਗਤ ਹੈ ਉਸ 'ਤੇ ਆ ਜਾਂਦੀ ਹੈ। ਲੋਕ ਅੰਧ ਵਿਸ਼ਵਾਸ 'ਤੇ ਬਹੁਤ ਵਿਸ਼ਵਾਸ ਕਰਨ ਲੱਗ ਪੈਂਦੇ। ਦੂਜਾ ਕ੍ਰੋਧ, ਜਿਹੜੇ ਕਿ ਬਹੁਤ ਅਸੀਂ ਆਮ ਦੇਖਦੇ ਹਾਂ, ਕੋਈ ਵੀ ਗੱਲ ਕਿਸੇ ਦੀ ਮੰਨਦਾ ਉਹ ਕ੍ਰੋਧ ਆ ਜਾਂਦਾ ਹੈ। ਮੈਂ ਚਾਹਾਂਗਾ ਇਸ ਵਿਸ਼ੇ 'ਤੇ ਥੋੜ੍ਹਾ ਬਹੁਤ ਪ੍ਰਕਾਸ਼ ਪਾਉਣ। ਵੀਰ ਜੀ ਨੇ ਬਹੁਤ ਅੱਛਾ ਸਮਝਾਉਣਾ ਕੀਤਾ ਨਾਮ ਸਿਮਰਨ ਦੇ ਬਾਰੇ, ਜਿਹੜੇ ਬੜੇ ਭੁਲੇਖੇ ਪਏ ਹੋਏ ਆ। ਮੈਂ ਸਵਾਲ ਨਹੀਂ ਹੈ ਮੇਰਾ ਕੋਈ, ਥੋੜਾ ਜਿਹਾ ਸ਼ੇਅਰ ਕਰਨਾ ਚਾਹੁੰਦਾ ਹਾਂ, ਕੀ ਕਰ ਸਕਦਾ ਮੈਂ? ਹਾਂਜੀ ਹਾਂਜੀ ਜੀ ਵੀਰ ਜੀ, ਬਸ ਗੁਰਬਾਣੀ ਅੰਦਰ ਪਰਮੇਸ਼ਰ ਦੇ ਅਨੰਤ ਗੁਣਾਂ ਦਾ ਗਾਇਨ ਕਰਕੇ ਪਰਮੇਸ਼ਰ ਦੀ ਉਸਤਤੀ ਕੀਤੀ ਗਈ ਹੈ, ਪਰ ਪਰਮੇਸ਼ਰ ਦੇ ਕਿਸੇ ਇੱਕ ਗੁਣਵਾਚਕ ਨਾਂ ਨੂੰ ਲੈ ਕੇ ਉਸਨੂੰ ਮੁੜ ਉਚਾਰਨ ਦੀ ਕਿਰਿਆ ਗੁਰਮਤ ਤੋਂ ਉਲਟ ਹੈ, ਕਿਉਂਕਿ ਇਸਨੂੰ ਰਟਣ ਯੋਗ ਕਿਹਾ ਜਾਂਦਾ ਹੈ, ਜਦਕਿ ਗੁਰਮਤ ਗਿਆਨ ਯੋਗ ਹੈ। ਪਰਮੇਸ਼ਰ ਦੇ ਕਿਸੇ ਇੱਕ ਗੁਣਵਾਚਕ ਨਾਂ ਨੂੰ ਵਾਰ ਵਾਰ ਉਚਾਰਨ ਨਾਲ ਗਿਆਨ ਪ੍ਰਾਪਤੀ ਨਹੀਂ ਹੋ ਸਕਦੀ। ਪਰਮੇਸ਼ਰ ਬਾਰੇ ਗਿਆਨ ਸਮਝ ਤਾਂ ਉਸਦੇ ਅਨੰਤ ਗੁਣਾਂ ਨੂੰ ਵਿਚਾਰਨ ਨਾਲ ਹੀ ਪ੍ਰਾਪਤ ਹੋ ਸਕਦੀ ਹੈ, ਇਸੇ ਲਈ ਗੁਰਮਤ ਨੇ ਗੁਣ ਗਾਇਨ ਨੂੰ ਨਾਮ ਜਪਣਾ ਮੰਨਿਆ ਹੈ। ਗੁਣ ਗਾਵਤ, ਗੁਰੂ ਪਾਤਸ਼ਾਹ ਦੇ ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ, ਗੁਣ ਗਾਵਤ ਹੋਵਤ ਪ੍ਰਕਾਸ਼, ਚਰਨ ਕਮਲ ਮੈਂ ਹੋਏ ਨਿਵਾਸ, ਸਤ ਸੰਗਤ ਮੈਂ ਹੋਏ ਉਧਾਰ, ਨਾਨਕ ਪਵਜਲ ਉਤਰ ਸਪਾਰ। ਔਰ ਉਧਰੋਂ ਕਬੀਰ ਸਾਹਿਬ ਕਹਿੰਦੇ ਨੇ, ਕਹਿ ਕਬੀਰ ਚੇਤੇ ਨਹੀਂ ਮੂਰਖ ਮੁਗਧ ਗਵਾਰ, ਰਾਮ ਨਾਮ ਜਾਣਿਓ ਨਹੀਂ ਕੈਸੇ ਉਤਰ ਸਪਾਰ। ਤੋ ਇੱਥੋਂ ਗੁਰਬਾਣੀ ਬੜੀ ਕਲੀਅਰ ਪ੍ਰਮਾਣ ਦਿੰਦੀ ਹੈ ਕਿ ਨਾਮ ਜਪਣਾ ਕੀ ਹੈ ਸਾਡਾ। ਔਰ ਅਸੀਂ ਇੱਕ ਸਵਾਲ ਛੋਟੇ ਬੱਚੇ ਨੂੰ ਵੀ ਅਗਰ ਕਰ ਦਈਏ ਕਿਸੇ ਵਾਰ, ਕਿ ਬੱਚਾ ਅਗਰ ਤੂੰ ਸਕੂਲ ਜਾਣਾ ਹੈ ਔਰ ਤੈਨੂੰ ਮਾਸਟਰ ਦਾ ਨਾਮ ਜਪਣ ਕਰਕੇ ਕੀ ਤੂੰ ਤੈਨੂੰ ਪੜ੍ਹਾਈ ਆ ਜਾਏਗੀ, ਉਹ ਸਿੱਧਾ ਨਕਾਰ ਜਾਂਦਾ, ਕਹਿੰਦਾ ਨਹੀਂ, ਜਦ ਤੱਕ ਮੈਂ ਮਾਸਟਰ ਦੇ ਪੜ੍ਹਾਏ ਗਿਆਨ ਨੂੰ ਨਹੀਂ ਲਵਾਂਗਾ ਮੈਂ ਪਾਸ ਨਹੀਂ ਹੋ ਪਾਵਾਂਗਾ। ਤੇ ਸਿੰਪਲ ਤਰੀਕਿਆਂ ਨਾਲ ਸਾਡੇ ਕੋਲ ਬਹੁਤ ਪ੍ਰਮਾਣ ਵੀ ਹੈਗੇ ਨੇ, ਅੱਜ ਦੇ ਜੀਵਨ ਚ ਵੀ ਪ੍ਰਮਾਣ ਬਹੁਤ ਹੈਗੇ ਨੇ, ਪਰ ਅਸੀਂ ਉਹਨਾਂ ਨੂੰ ਅਡੋਪਟ ਕਰਕੇ ਰਾਜੀ ਨਹੀਂ ਹੈਗੇ। ਔਰ ਇਹ ਜਿਹੜੇ ਭੁਲੇਖੇ ਪਾਏ ਗਏ ਨੇ ਇਹ ਸਿਰਫ ਸਾਨੂੰ ਸਿੱਖੀ ਜੀਵਨ ਤੋਂ ਤੋੜਨ ਵਾਸਤੇ ਬਣਾਏ ਗਏ ਨੇ। ਬਸ ਇੰਨਾ ਹੀ ਸ਼ੇਅਰ ਕਰਾਂਗਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ। ਇਹਨਾਂ ਨੇ ਵੀਰ ਜੀ ਨੇ ਤੇ ਤਕਰੀਬਨ ਜਿਹੜੀਆਂ ਗੱਲਾਂ ਆਪਾਂ ਪਹਿਲਾਂ ਵਿਚਾਰ ਚੁੱਕੇ ਹਾਂ ਉਹਨੂੰ ਰੀਅਫਰਮ ਹੀ ਕੀਤਾ। ਤੇ ਪਹਿਲਾ ਸਵਾਲ ਜਿਹੜਾ ਸੀ ਉਹਨਾਂ ਦਾ ਵੀਰ ਜੀ, ਗੱਲ ਇਹ ਹੈ ਕਿ ਸਤਿਗੁਰੂ ਨੇ ਇੱਥੇ ਬਾਣੀ ਦੇ ਵਿੱਚ ਵੀ ਜਿਹੜਾ ਸਾਨੂੰ ਸਮਝਾਇਆ ਉਹ ਇਹੀ ਗੱਲ ਬਣਾਈ ਸਮਝਾਈ ਹੈ ਕਿ ਸਾਚੀ ਬਾਣੀ ਸੁੱਚਾ ਹੋਏ, ਸੱਚੀ ਬਾਣੀ ਦੇ ਨਾਲ ਮਨ ਨੂੰ ਸੁੱਚਾ ਕਰਨਾ, ਗੁਣ ਤੇ ਨਾਮ ਪ੍ਰਾਪਤ ਹੋਏ, ਗੁਣਾਂ ਨੂੰ ਜੀਵਨ ਚ ਧਾਰਨ ਕਰਨਾ ਤਾਂ ਨਾਮ ਹਿਰਦੇ ਚ ਵਸੇਗਾ। ਜੇ ਸਾਡੇ ਉੱਤੇ ਕ੍ਰੋਧ ਭਾਰੀ ਹੋ ਰਿਹਾ, ਜਿਹਦੇ ਉੱਤੇ ਕਾਮ ਭਾਰੀ ਹੋ ਰਿਹਾ, ਵਿਕਾਰ ਭਾਰੀ ਹੋ ਰਹੇ ਨੇ, ਇਹਦਾ ਮਤਲਬ ਹੈ ਕਿ ਅਸੀਂ ਗੁਣ ਨਹੀਂ ਲਏ ਗੁਰਬਾਣੀ ਦੇ। ਔਰ ਇਹ ਇੱਕ ਦਿਨ ਦੀ ਅਵਸਥਾ ਨਹੀਂ ਹੈ ਕਿ ਅੱਜ ਮੈਂ ਗੁਰਬਾਣੀ ਪੜ੍ਹੀ ਹੈ ਤੇ ਮੈਂ ਸਮਝ ਕੇ ਪੜ੍ਹੀ ਹੈ, ਮੈਨੂੰ ਕੁਝ ਸਮਝ ਲੱਗ ਗਈ ਉਹਦੇ ਵਿੱਚੋਂ ਤੇ ਅੱਜ ਮੇਰਾ ਜੀਵਨ ਚੇਂਜ ਹੋ ਗਿਆ। ਉਹਨੂੰ ਜੀਵਨ ਦੇ ਵਿੱਚ ਤਬਦੀਲੀ ਲਿਆਉਣ ਲਈ ਇੱਕ ਲਗਾਤਾਰ ਕੰਟੀਨਿਊਸ ਪ੍ਰੋਸੈਸ ਹੈ। ਕੁਮਾਰ ਲੋਹੇ ਨੂੰ ਘੜਦਾ ਹੈ ਨਾ, ਉਹਨੂੰ ਗਰਮ ਕਰਕੇ ਐਰਨ ਉੱਤੇ ਰੱਖ ਕੇ ਲਗਾਤਾਰ ਚੋਟਾਂ ਮਾਰਦਾ, ਫਿਰ ਉਹ ਇੱਕ ਸ਼ੇਪ ਲੈਂਦਾ, ਇੱਕ ਔਜ਼ਾਰ ਬਣਦਾ, ਇੱਕ ਕੰਪੋਨੈਂਟ ਬਣਦਾ। ਗੁਰਬਾਣੀ ਨੂੰ ਲਗਾਤਾਰ ਪੜ੍ਹਨਾ,
लगातार तो मतलब रोज नेम नाल पढ़ना उन्हों विचारना और फिर इस दे उत्ते अपने आप नूं परखना कि मेरा जीवन कित्थे खड़ा है वो ही सानूं विकारां दे उत्ते काबू पाउण दे विच सहाई हो सकता है। जो असीं वेख रहे हैं समाज दे विच जिवें बीजी ने कहा भी काम बड़ा क्रोध बड़ा ते आप गुस्से जा जांदे हैगे वो सारा इस करके है क्योंकि गुरबाणी का प्रभाव साडे उत्ते जिन्ना होना चाहिए उन्ना नहीं होया। लेकिन जे अज ही उस प्रैक्टिस नूं शुरू कर दईए तो आप ही महसूस करांगे हर दिन फर्क पै रहा हर दिन फर्क पै रहा लगातार चोटा मारनिया पैनगियां ता ही घड़िया जाएगा क्योंकि नवे सिरे घड़ना है ना नवे सिर तो जीवन नूं घड़ना है। जी वीर जी वेल सेड वीर जी आप जी ने कहा कि प्रैक्टिस च ले आईए जे इहो गल समझ लईए ना गुरबाणी प्रैक्टिस च लियाना है जब तक असि गुरबाणी नूं प्रैक्टिस च नहीं लियावांगे तद तक गुरबाणी दा असि समझी ते जावांगे जदों तक मनन विच नहीं लियावांगे। मैं विंदरी पुआ जी नूं विनती करदा अज दे सेशन बारे वीर जी गुरदीप वीर जी दा ऑडियो भी ऑन है गुरदीप वीर जी आ गए ने वीर जी अच्छा पहले आप जी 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 गुरदीप वीर जी वाहेगुरु जी का खालसा वाहेगुरु जी की फतह। वीर जी होना ने मैं समझदा जिवें वीर सुखबीर सिंह होना ने कहा वीर रजिंदर सिंह होना ने सारे पक्ष जिहड़े ने नाम सिमरन दे बहुत सुंदर ढंग नाल गुरबाणी दे चानण विच निभाए उहदे बारे होर कुछ कहण की गुंजाइश बिल्कुल नहीं हैगी। मैं सिर्फ समअप कर दिंदा भी एक तो उन्होंने जिहड़ा भुलेखा भी एक शब्द का रटन है उह स्पष्ट कर दिता है और गुरबाणी विच भी बहुत सारे फरमान ने जप मन सतनाम सदा सतनाम राम सिमर एहो तेरे काज है साधु गोविंद के गुण गावो और बेअंत शब्द गुरु पातशाह ने वरते ने इसलिए जेडे आ दावा करते हैं भी केवल वाहगुरु शब्द का रटन करना है तो गुरबाणी के आधार पर ही आप स्पष्ट हो जाता वो रद्द हो जाते हैं। दूसरी गल उन्होंने वो भी भुलेखे दूर किए हैं भी कोई लाइटा जला के कर रहा कोई लाइटा बंद कर रहा वह कोई लेना देना नहीं जो आप बचन उन्होंने सांझे किए थे भी नामा कहे तिलोचना मुक्ते राम संभाल हाथ पाओ कर काम सब कीत निरंजन नाल तो असी तक कार व्यार करते हैं बस च ट्रैवल करते हैं दुकान से काम करते हैं कदे भी किचन च काम करते हैं हिरदे विच चेते उहदे गुण चेते ने और उस तों अगवाई लैके जीवन जी रहे हैं तो सिमरनी है और बहुत सारे पक्ष भी उन्होंने नाल सांझे किए ने जिहड़े भी गुरु पातशाह ने बाणी च किया जिहड़ा पाउल और अमृत वाला कंसैप्ट बहुत अमोलक जिहड़े बड़े जरूरी सी मैं समझदा इह भुलेखे जिहड़े उन्होंने गुरबाणी की रोशनी डिस्कस किए ने और गुरु पातशाह का बचन है नौ निज अमृत प्रभ का नाम देही मैं इसका विश्राम और नानक अमृत मने माहे पाईए गुर प्रसाद। बहुत बचन ने जो आप बाणी पढ़ा सानू किसी पुछण की किसी दसण की किसी को किसी बाबिया के डेरिया से जाने की कोई लोड़ ही नहीं पैनी। एक बचन आप बड़ी बार साझा किया नानक अमृत मने माहे पाईए गुर प्रसाद बेअंत बचन ने ऐसे सो मैं वीर जी होना का धनवाद करना तय दिलों बहुत सत्कार नाल कि उन्होंने बहुत पक्ष जेड़े सी जिन्हें भुलेखे पे सी गुरु शब्द की टेक लैके बहुत सुंदर तरीके नाल गुरु पातशाह की बख्श सदका क्लीयर किए ने। सो आ बार बार आप सुन भी लें समझ भी लें तो गल फिर उत्थे मुकनी है जी गुरु पातशाह समझाते हैं भी मैं पढ़ना भी आ गया सुनना भी रोज आ गाना भी आ विचार भी समझ आ गए ते गल निबेड़ा उत्थे होना है भी सुनत कमावत होत उधार आप करै लोकां दे सर जो कमावांगे नहीं उह तां जीवन बदलेगा नहीं और गुरु पातशाह तां सानूं भरोसा दे रहे ने जिन हर जपया से हर होए मिलिया केल कलाली जिहड़ा जिहड़ा उहनूं चेते करेगा उह सहज सुभा आह उहदी बख्शिश वरतनी है बाणी दी उहदा जीवन जैसो सेवे तैसा होए गुरु परमेश्वर वर्गा गुणा करके क्योंकि उह निराकार है असीं आकार वाले हाँ शरीर वाले हैं सो गुणा करके इन बिन ओदे वर्गा और मंजिल भी साइड यही है आप भी बड़ी बार साझा किया हर जन ऐसा चाहिए जैसा हर ही हो गुणा करके वह बेअंत गुणा का खजाना है असी बिल्कुल इन बिन ओदे वर्गे गुरु की बख्शिश नाल गुरु की बाणी की टेक लैके उन्होंने कमाउंदिया होया होना है। सो नाम जपना नाम सिमरन करना वो सारा गुरबाणी माइनस करके अगर कोई शब्द का रटन कर रहा तो भुलेखा है वो वीर जी ने बहुत स्पष्ट दस दिता है मैं धन्यवाद करता उन्होंने और आस करते हैं फिर भी कदम उन्होंने बेनती करा तो फिर भी दर्शन देकर संतान स्थान पाएंगे। वाहगुरु जी का खालसा वाहगुरु जी का वेल सेड गुरदीप जी आप जी ने बिल्कुल बहुत ही खूबसूरती मैं कहूँगा समड अप किया है आप जी ने बिल्कुल रजिंदर वीर जी आप जी संगत की बेनती आ रही
चैट बॉक्स विच भी आ रही हैं कि अगले प्रोग्राम दी आप जी कमिटमेंट आज ही ले लो, बाद विच किधरे आना हो कि लभना मुश्किल होए, क्योंकि हीरे जेड़े हैं खोजने जेड़े हैं बड़े कई बार औखे हो जाते हैं। तो आप जी जदों भी आप जी दे कोल समा होए अगले तो एक वीक छड़ के आप जी, मैं तो बिनती करांगा कि आप जी रेगुलर हिसाब घट्टो घट महीने च एक या दो प्रोग्राम जरूर आप जी सांझ पाओ हर महीने, जिद कि असी लाह लै सकीए। तो विनती बुआ जी आप जी प्लीज विचार रखिया जी अपने। वाहिगुरु जी का खालसा वाहिगुरु जी की फतेह। अरवीर जी और ने बहुत सोना ब्यूटीफुली सेड एक्सप्लेन, एक बड़ी नवी चीज असी सीखी है, पावल छकना ते अमृत छकना। पावल छकना उन्होंने कहा कि इट्स अ कमिटमेंट, ते पावल छकन तो लैके अमृत छकन वास्ते दिस इज द जर्नी। असी खाली पावल छकन तक ही रह गए, असी सोचा यही है दिस इज द एंड This is everything। जो अमृत छकना अगर असि देखिए, जो वीर जी ने सू इतना सोना एक्सप्लेन किया कि अमृत छकना, अगर अमृत इज ज्ञान, अमृत इज नाम, अमृत इज हुक्म, तो फिर इन्हों छकना लगा दो, हुक्म छकना, नाम छकना, ज्ञान छकना, अमृत छकना। दिस इज द वे ऑफ लाइफ। जो सू कन बच करम पूरी तरह स्वभाव बन जाए उस नाम रूपी का। Very beautifully explained. Very beautiful. So I think this is a journey from a commitment to Amrit Chakra now. Wow, Pooja ji, well said. बहुत खूबसूरत खूबसूरत गल की थी आप जी ने। जड़ी गल वीर जी ने तो एक एक जड़ी कोटेशन दी है, बड़ी गहरियां गल्लां कीतियां आप जी ने भी, बड़ा बहुत अच्छी गल की थी। अरविंद वीर जी आप जी प्लीज बिल्कुल शॉर्टेज आप जी विचार रखे जाए, फिर किसी और दा इक्का दा सवाल असी फिर होर लेना वीर जी कोलों। ਤੁਸੀਂ ਕਹਿੰਦੇ ਵੀ ਉਹ ਕਹਿੰਦੇ ਵੀ ਨਾਨਕ ਕੇ ਕਰ ਕੇਵਲ ਨਾਮ, ਵੀ ਅਸੀਂ ਵੀਰ ਜੀ ਨੇ ਬੇਅੰਤ ਮਤਲਬ ਅਸੀਂ ਕਹਿੰਦੇ ਕਿਤਨੇ ਫੁਰਮਾਨ ਉਹਨਾਂ ਨੇ ਇਸ ਪੱਖੋਂ ਲਗਾ ਦਿੱਤੇ ਕਿ ਬਈ ਨਹੀਂ ਨਾਨਕ, ਸਾਡਾ ਪ੍ਰੋਬਲਮ ਹੈ ਕਿ ਅਸੀਂ ਗੋਲ ਪੋਸਟ ਚੇਂਜ ਕਰ ਦਿੱਤੇ। ਜਦੋਂ ਗੋਲ ਪੋਸਟ ਗੁਰੂ ਦੇ ਕਹਿੰਦੇ ਨਾਨਕ ਕੇ ਕਰ ਕੇਵਲ ਨਾਮ ਦਾ ਮਤਲਬ ਇਹ ਹੈ ਕਿ ਨਾਨਕ ਦੇ ਘਰ ਹੋਰ ਕੋਈ ਸਿੱਖਿਆ ਹੈ ਹੀ ਨਹੀਂ, ਕਿਸੇ ਕਰਮ ਕਾਂਡ ਦੀ ਨੰਗੇ ਪੈਰੀ ਜਾਓ, ਭੁੱਖੇ ਰਹੋ, ਦੁੱਧ ਨਾਲ ਧੋ, ਇੱਥੇ ਤਾਂ ਇੱਕੋ ਸਿੱਖਿਆ ਹੈ, ਮੰਨੇ ਨਾਉ ਸੋਈ ਜਿਣ ਜਾਏ ਅਵਰੀ ਕਰਮ ਨਾ ਲੇਖੇ। ਇੱਥੇ ਤੇ ਉਹ ਕਹਿੰਦੇ ਵਿਨ ਨਾਵੇ ਕਿਛ ਥਾਂ ਨਾ ਪਾਏ, ਹੋਰ ਕਿਸੇ ਚੀਜ਼ ਨੂੰ ਪਰਮਾਤਮਾ ਨੇ ਵੈਲਿਊ ਕਰਨਾ ਹੀ ਨਹੀਂ। ਬਾਬਾ ਮੂਰਖਾਂ ਨਾਵੇਂ ਬਲ ਜਾਓ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾ ਹੀ ਨਾ। ਬੇਟਾ ਇੱਥੇ ਉਹ ਸਾਡਾ ਜਿਹੜਾ ਫਰਕ ਪੈ ਰਿਹਾ ਨਾ ਕਿਤੇ, ਅਸੀਂ ਮੈਡੀਟੇਸ਼ਨ ਔਰ ਐਜੂਕੇਸ਼ਨ ਅਸੀਂ ਇਹਨਾਂ ਦੋਨੋਂ ਵਿੱਚ ਕਨਫਿਊਜ਼ ਹੋ ਗਏ। ਸਾਡੇ ਨਾਮ ਤੋਂ ਬੜਾ ਸਪਸ਼ਟ ਸੀ ਅਸੀਂ ਸਿੱਖ ਸੀ ਉਹ ਗੁਰੂ ਸੀ, ਸਾਡੇ ਦੋਨੋਂ ਵਿੱਚ ਸੰਬੰਧ ਸੀ ਐਜੂਕੇਸ਼ਨ ਦਾ, ਅਸੀਂ ਐਜੂਕੇਸ਼ਨ ਨੂੰ ਮੈਡੀਟੇਸ਼ਨ ਬਣਾ ਦਿੱਤਾ। ਗੁਰੂ ਨੇ ਨਾਮ ਜਪਣ ਦੀ, ਜੇ ਗੁਰੂ ਨਾਮ ਜਪਣ ਦੀ ਇੰਨੀ ਗੱਲ ਪਿਆ ਕਰਦਾ ਹੈ, ਗੁਰੂ ਨਾਮ ਜਪਣਾ ਕਿਵੇਂ, ਉਹਨੂੰ ਬੜਾ ਸਪਸ਼ਟ ਕਹਿ ਰਿਹਾ ਵੀ ਗੁਣ ਕਹੋ ਹਰ ਲਹੋ ਕਰ ਸੇਵਾ ਸਤਿਗੁਰ ਇਵ ਹਰ ਹਰ ਨਾਮ ਧਿਆਈ, ਰੱਬ ਦੀ ਸਿਫਤ ਸਲਾਹ ਕਰੋ, ਉਸ ਪਰਮਾਤਮਾ ਦੀ ਸਾਂਝ ਪਾਓ। ਅਸੀਂ ਜਿਹੜਾ ਦੋ ਕਿਰਿਆਵਾਂ ਨੂੰ ਵੱਖਰਾ ਕਰ ਦਿੱਤਾ ਨਾ, ਨਾਮ ਜਪਣਾ ਤੇ ਬਾਣੀ ਪੜ੍ਹਨੀ, ਇੱਕ ਇੱਕ ਘੰਟਾ ਸਵੇਰੇ ਨਾਮ ਸਿਮਰਨ ਹੋਏਗਾ, ਉਸ ਤੋਂ ਬਾਅਦ ਬਾਣੀ ਪੜ੍ਹੀ ਜਾਏਗੀ। ਇਹ ਦੋਨੋਂ ਜਿਹੜੇ ਵੀਰ ਜੀ ਨੇ ਬਹੁਤ ਸਾਰੇ ਐਗਜ਼ਾਮਪਲਸ ਉਹ ਜਿਹੜੇ ਨੇ ਵੀ ਗੁਰਬਾਣੀ ਹਰ ਨਾਮ ਸਮਾਇਆ, ਬਈ ਇਹ ਬਾਣੀ ਜੋ ਜੀਓ ਜਾਣੇ ਤਿਸ ਅੰਤਰ ਰਵੇ ਹਰ ਨਾਮਾ, ਵੀ ਉਹ ਇਹ ਸਾਚ ਨਾਮ ਗੁਰ ਸ਼ਬਦ ਵਿਚਾਰ ਗੁਰ ਗਿਆਨ ਪਦਾਰਥ ਨਾਮ ਹੈ, ਗੁਰ ਕੇ ਬਚਨ ਧਿਆਇਓ ਮੋਹੇ ਨਾਮਾ। ਵੀਰ ਜੀ ਨੇ ਬਹੁਤ ਸਾਰੇ ਐਗਜ਼ਾਮਪਲਸ ਦਿੱਤੇ ਨੇ ਇਹਦੇ ਨਾਲ, ਵੀ ਉਹ ਜਿਹੜਾ ਜਿਹੜਾ ਮੰਤਰ ਲਫ਼ਜ਼ ਦੇ ਨਾਲ ਜਿਹੜਾ ਸਾਨੂੰ ਜਿਹੜਾ ਉਹ ਗੁਰੂ ਫਿਰ ਸਪਸ਼ਟ ਹੈ, ਕਹਿੰਦਾ ਗੁਰ ਕਹਿਆ ਮਾਨ ਨਿਜ ਨਿਧਾਨ ਸੱਚ ਜਾਨ ਮੰਤਰ ਇੱਕ, ਤੇਰੇ ਕਾਮਯਾਬੀ ਦਾ ਇੱਕੋ ਇੱਕ ਮੰਤਰ ਵਸੀਲਾ ਹੈ, ਜੋ ਗੁਰੂ ਕਹਿੰਦਾ ਉਹਨੂੰ ਮੰਨ ਲੈ। ਇਹ ਵਿਸ਼ੇ ਭਾਵੇਂ ਇਹਨੂੰ ਕਿਉਂਕਿ ਜੇ ਅਸੀਂ ਕਹਿੰਦੇ ਹਾਂ ਕਿ ਨਾਨਕ ਕੇ ਘਰ ਕੇਵਲ ਨਾਮ, ਇਸ ਵਿਸ਼ੇ ਨੂੰ ਜਿਤਨਾ ਡਿਸਕਸ ਕੀਤਾ ਜਾਏ ਘੱਟ ਹੈ, ਕਿਉਂਕਿ ਜੇ ਗੋਲ ਪੋਸਟ ਹੀ ਚੇਂਜ ਕਰ ਦੇਵਾਂਗੇ ਨਾ, ਸਾਰੀ ਬਾਣੀ ਨਾਮ ਪ੍ਰਥਾ ਹੀ ਗੱਲ ਕਰਦੀ ਪਈ ਹੈ। ਜੇ ਨਾਮ ਦੀ ਕਿਰਿਆ ਨੂੰ ਅਸੀਂ ਚੁੱਕੇ ਕੋਈ ਹੋਰ ਕਿਰਿਆ ਦੇ ਨਾਲ ਜੋੜ ਦਿੱਤਾ ਨਾ, ਤੇ ਸਾਡਾ ਬਾਕੀ ਸਾਰਾ ਕੀਤਾ ਕੰਮ ਜਿਹੜਾ ਸ਼ਾਇਦ ਉਹ ਵਿਅਰਥ ਜਾ ਸਕਦਾ ਹੈ। ਤੇ ਬਹੁਤ ਬਹੁਤ ਧੰਨਵਾਦ ਵੀਰ ਜੀ ਦਾ, ਵੀ ਅੱਗੇ ਵੀ ਇਸ ਵਿਸ਼ੇ ਤੇ ਵੀ ਹੋਰ ਵਿਸ਼ਿਆਂ ਤੇ ਵੀ, ਹਰ ਵਿਸ਼ਾ ਅਲਟੀਮੇਟਲੀ ਤੁਹਾਨੂੰ ਕਿ ਨਾਮ ਤੇ ਆਏ ਗਿਆ ਹੈਗਾ, ਕਿਉਂਕਿ ਇੱਕੋ ਨਾਮ ਹੁਕਮ ਹੈ, ਜੋ ਰੱਬੀ ਹੁਕਮ ਨੇ ਜਿਹਨਾਂ ਦੇ ਨਾਲ ਗੁਰੂ ਸਾਡੀ ਸਾਂਝ ਪਾਉਂਦਾ ਪਿਆ, ਉਹਨਾਂ ਨੂੰ ਨਾਮ ਦੱਸੀ ਜਾਂਦਾ ਪਿਆ। ਤੇ ਬਹੁਤ ਬਹੁਤ ਧੰਨਵਾਦ ਵੀਰ ਜੀ ਦਾ, ਵੀ ਅੱਗੇ ਵੀ ਜਿਵੇਂ ਸਮਾਂ ਮਿਲੇ ਜ਼ਰੂਰ ਸਾਰੇ ਮਿਲ ਕੇ ਅਸੀਂ ਵੀਰ ਜੀ ਕੋਲੋਂ ਹੋਰ ਗੁਰੂ ਦੀ ਨੇੜਤਾ ਜਿਹੜੀ ਉਹ ਹਾਸਿਲ ਕਰ ਸਕਦੇ ਹਾਂ। ਧੰਨਵਾਦ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਵਿਲਸਨ ਵੀਰ ਜੀ ਅਸੀਂ ਦੁਖਵੰਤ ਪੰਜਨੀ ਗੁਰਦੁਆਰੇ ਵੀ ਬਣਾ ਦਿੱਤੇ ਤੇ ਦੁੱਖ ਪੰਜਨੀ ਬਾਣੀਆਂ ਵੀ ਅਸੀਂ ਜਿਹੜੀਆਂ ਗੁਟਕੇ ਵੀ ਬਣਾ ਦਿੱਤੇ ਤੇ ਅੱਜ ਮੇਰੇ ਖਿਆਲ ਨਾਲ ਉਹ ਵੀ ਭੁਲੇਖੇ ਸਾਡੇ ਦੂਰ ਹੋ ਰਹੇ ਹੋਣਗੇ। ਕਈ ਵਾਰੀ ਕਿਹਾ ਜਾਂਦਾ ਫਲਾਣੇ ਗੁਰਦੁਆਰੇ ਤੋਂ ਫਲਾਣੀ ਦਾਤ ਮਿਲਦੀ ਹੈ ਤੇ ਬਾਕੀ ਗੁਰੂ ਦੇ ਦੁਆਰੇ ਅਸੀਂ ਵੱਖਰੇ ਕਰ ਦਿੱਤੇ। ਦਾਤਾਂ ਕਿਹੜੀਆਂ? ਅਸੀਂ ਦਾਤਾਂ ਵੀ ਵੰਡ ਦਿੱਤੀਆਂ, ਇਸ ਸਥਾਨ ਤੋਂ ਇਹ ਮਿਲੇਗਾ, ਦੂਜੇ ਸਥਾਨ ਤੋਂ ਇਹ ਮਿਲੇਗਾ, ਤੀਜੇ ਸਥਾਨ ਤੋਂ ਇਹ ਮਿਲੇਗਾ। ਅਸੀਂ ਸਮਝ ਹੀ ਨਹੀਂ ਪਾਇਆ ਅਸਲ ਵਿੱਚ ਗੁਰੂ ਦੀ ਬਾਣੀ ਕਹਿ ਕੀ ਰਹੀ ਹੈ। ਗੁਰੂ ਸਾਹਿਬ ਦਾ ਬਾਬਾ ਹੀ ਤੇ ਹਰ ਜਗ੍ਹਾ ਮੈਂ ਕਵਾਂਗਾ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਜਿੱਥੇ ਵੀ ਪ੍ਰਕਾਸ਼, ਪ੍ਰਕਾਸ਼ ਹੈ ਕੀ? ਪ੍ਰਕਾਸ਼ ਰੋਸ਼ਨੀ ਹੈ। ਜੇ ਹਿਰਦੇ ਵਿੱਚ ਉਹ ਰੋਸ਼ਨੀ ਵਸੇਗੀ ਤਾਂ ਹਿਰਦੇ ਵਿੱਚ ਚਾਨਣ ਹੋਏਗਾ। ਅਸੀਂ ਕਹਿੰਦੇ ਹਾਂ ਬਾਬਾ ਜੀ ਦਾ ਪ੍ਰਕਾਸ਼ ਕੀਤਾ, ਪਰ ਹਿਰਦੇ ਵਿੱਚ ਉਹ ਪ੍ਰਕਾਸ਼ ਨਹੀਂ ਕੀਤਾ। ਹਿਰਦੇ ਵਿੱਚ ਉਹ ਪ੍ਰਕਾਸ਼ ਕਰਨਾ ਜਿਹਦੇ ਨਾਲ ਕਿ ਉਸ ਪ੍ਰਕਾਸ਼ ਦੇ ਵਿੱਚ ਅਸੀਂ ਜੀਵਨ ਜੀ ਸਕੀਏ। ਤਜਿੰਦਰ ਵੀਰ ਜੀ ਆਪ ਜੀ ਪਲੀਜ਼ ਅੱਜ ਦੇ ਸੈਸ਼ਨ ਬਾਰੇ ਵੀ ਵਿਚਾਰ ਰੱਖਿਆ ਜੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਬਹੁਤ ਸੋਹਣੀ ਵਿਚਾਰ ਦਿੱਤੀ ਵੀਰ ਰਜਿੰਦਰ ਸਿੰਘ ਜੀ ਖਾਲਸਾ ਪੰਚਾਇਤ ਵਾਲਿਆਂ ਨੇ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਜੀ। ਮੈਂ ਤਾਂ ਬਸ ਇੰਨਾ ਕਹੂੰਗਾ, ਗੁਰਬਾਣੀ ਹਰਨਾਮ ਸਮਾਇਆ, ਨਾਮ ਜਿਹੜਾ ਹੈ ਗੁਰਬਾਣੀ ਵਿੱਚ ਸਮਾਇਆ ਹੋਇਆ ਤਾਂ ਉਸਨੂੰ ਜਦੋਂ ਧਾਰਨ ਕਰ ਲਈਏ ਤਾਂ ਸਾਡਾ ਜੀਵਨ ਦਾ ਜਿਹੜਾ ਪਾਰ ਉਤਾਰਾ ਉਹ ਹੋ ਸਕਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਵੀਰ ਜੀ। ਜੀ ਤਜਿੰਦਰ ਵੀਰ ਜੀ ਆਪ ਜੀ ਵੀ ਸ਼ੇਅਰ ਕਰੋ ਵਿਚਾਰ ਆਪਣੇ। ਮੈਂ ਰੋਟੀ ਬ੍ਰੇਕਫਾਸਟ ਕਰ ਰਿਹਾ ਸੀ ਨਾ ਤੇ ਮੈਂ ਕਿਹਾ ਵੀ ਆਤਮਾ ਦੀ ਖੁਰਾਕ ਇਤਨੀ ਮਿਲ ਗਈ, ਇਤਨੀ ਮਿਲ ਗਈ। ਹੁਣ ਗੱਲ ਸੰਭਾਲਣ ਦੀ ਹੈ ਵੀ ਅਸੀਂ ਸੰਭਾਲ ਕੇ ਕਿੰਨੀ ਦੇਰ ਰੱਖਾਂਗੇ। ਬਈ ਦੋ ਕਿਸਮ ਦੀ ਖੁਰਾਕ ਨੇ, ਇੱਕ ਆਤਮਾ ਦੀ, ਇੱਕ ਸਰੀਰ ਦੀ। ਸਰੀਰ ਦੀ ਤੇ ਬ੍ਰੇਕਫਾਸਟ ਕਰ ਲਿਆ ਤੇ ਆਤਮਾ ਦੀ ਕਦੇ ਕਦੇ ਮਿਲਦੀ ਤੇ ਅੱਜ ਇੰਨੀ ਮਿਲੀ ਹੈ ਕਿ ਅਗਰ ਉਹ ਮੇਰੇ ਖਿਆਲ ਵੀ ਸਾਡੇ ਕੋਲ ਪਟਾਰਾ ਜਿਹੜਾ ਨਾ ਉਹ ਪਟਾਰੇ ਨੂੰ ਬੰਦ ਕਰਕੇ ਰੱਖਣਾ ਪਏਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਸਤੀਸ਼ ਅਰੋੜਾ ਵੀਰ ਜੀ ਦਾ ਅਸੀਂ ਆਖਰੀ ਸਵਾਲ ਲੈ ਲਈਏ, ਵੀ ਸਮਾਂ ਹੋ ਗਿਆ ਵੀਰ ਜੀ ਨੂੰ ਵੀ, ਕੀਮਤੀ ਸਮਾਂ ਹੈਗਾ ਵੀਰ ਜੀ ਦਾ। ਤੇ ਸਤੀਸ਼ ਅਰੋੜਾ ਵੀਰ ਜੀ ਆਪ ਜੀ ਆਪਣੀ ਸ਼ਾਰਟ ਵਿੱਚ ਰੱਖ ਲਿਓ ਤਾਂ ਕਿ ਬੀ ਜੀ ਵੀ ਇਹ ਸਾਰਿਆਂ ਨੇ ਆਪਣੇ ਕੰਮਾਂ ਤੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੀ ਵੀਰ ਜੀ ਜੀ ਆ ਰਹੀ ਹੈ ਵੀਰ ਜੀ, ਬਿਲਕੁਲ ਆ ਰਹੀ ਜੀ। ਬਹੁਤ ਬਹੁਤ ਅੱਛਾ ਸਮਝਾਇਆ। ਇਹ ਵੀ ਜੋ ਅਸੀਂ ਵਿਚਾਰ ਕਰ ਰਹੇ ਹਾਂ ਇਹ ਵੀ ਨਾਮ ਸਿਮਰਨ ਹੈਗਾ, ਇਹ ਵਿੱਚ ਇਹ ਨਾਮ ਸਿਮਰਨ ਹੈਗਾ। ਤੇ ਜੋ ਤੇ ਬੂਆ ਜੀ ਨੇ ਜੀ ਵੀ ਵੀਰ ਜੀ ਨੇ ਵੀ ਗੱਲ ਕੀਤੀ ਠੰਡੇ ਦੀ, ਮੈਂ ਇਹ ਮਨ ਵਿੱਚ ਵਿਚਾਰ ਰਹਿ ਗਈ ਸੀ ਜਿਵੇਂ ਸਾਡੇ ਕੰਟਰੀ ਵਿੱਚ ਹਰ ਕੰਟਰੀ ਵਿੱਚ ਇੱਕ ਨੋਟਾਂ ਉੱਤੇ ਲਿਖਿਆ ਜਾਂਦਾ ਪ੍ਰੋਮਿਸਰੀ ਨੋਟ ਵੀ, ਮੈਂ ਪ੍ਰੋਮਿਸ ਟੂ, ਆਈ ਪ੍ਰੋਮਿਸ ਟੂ ਪੇ ਦਾ। ਉਸ ਤਰੀਕੇ ਨਾਲ ਠੰਡੇ ਦੀ ਕੌਲ ਹੈ ਕਿ ਅਸੀਂ ਗੁਰੂ ਨੂੰ ਪ੍ਰੋਮਿਸ ਕਰਨਾ ਹੈ ਕਿ ਜੋ ਆਪ ਕਹੋਗੇ ਉਸ ਬਹਾਨੇ ਚੱਲਣਾ ਹੈਗਾ। ਸਿਰਫ ਪ੍ਰੋਮਿਸਰੀ ਨੋਟ ਹੈਗਾ, ਠੰਡੇ ਦੀ ਫੌਜ ਛੱਡਣਾ ਇਸ ਪ੍ਰੋਮਿਸਰੀ ਨੋਟ, ਵੀ ਪ੍ਰੋਮਿਸ ਟੂ ਡੂ ਦਿਸ ਥਿੰਗ ਐਸ ਯੂ ਸੇ। ਸਮਝ ਨੀ ਆ ਰਿਹਾ, ਘਾਟ ਕਿੱਥੇ ਆ ਰਹੀ ਹੈ ਸਮਝ ਨਹੀਂ ਪਾ ਰਹੇ। ਜੇਕਰ ਸਮਝ ਵਿੱਚ ਵੀ ਆ ਜਾਏ ਗੁਰੂ ਸਾਹਿਬ ਕੀ ਕਹਿ ਰਹੇ ਹਨ ਤੇ ਫਿਰ ਉਹ ਜਿਹੜੀ ਕਮਿਟਮੈਂਟ ਕੀਤੀ ਉਹ ਫਿਰ ਪ੍ਰਵਾਨ ਹੈ, ਉਹ ਫਿਰ ਦਰ ਤੇ ਪ੍ਰਵਾਨ ਹੈ। ਉਦਮ ਤੇ ਬਹੁਤ ਹਨ, ਅੱਜ ਦੇਖੀਏ ਉਦਮ ਦੇ ਘਾਟ ਨਹੀਂ ਹਨ। ਜਿਹੜੀ ਸੁਖਮਣੀ ਸਾਹਿਬ ਦੀ ਲੜੀਆਂ ਚੱਲ ਰਹੀਆਂ ਉਦਮ ਦੀ ਘਾਟ ਨਹੀਂ ਹੈ, ਤੇ ਨਾਲ ਹੀ ਸ਼ਾਇਦ ਕੋਈ ਨਾ ਕੋਈ ਤਸਵੀਰ ਰੱਖੀ ਹੁੰਦੀ ਹੈ ਗੁਰੂ ਸਾਹਿਬਾਨ ਦੀ। ਇੱਕ ਪਾਸੇ ਤੇ ਬਾਣੀ ਪੜ੍ਹ ਰਹੇ ਹਾਂ
ਤੇ ਇੱਕ ਪਾਸੇ ਬਾਣੀ ਨਹੀਂ ਸਮਝ ਰਹੇ ਸਾਰੇ ਉਹ ਕੰਮ ਨਾਲ ਕਰੀ ਜਾ ਰਿਹਾ ਜਿਹੜੇ ਕੰਮ ਗੁਰੂ ਸਾਹਿਬ ਨੇ ਮੈਂ ਕਹਾਂਗਾ ਕਿ ਬਿਲਕੁਲ ਰੱਦ ਕੀਤੇ ਹਨ ਨਾਲ ਦੇ ਨਾਲ ਉਹ ਕੰਮ ਕਰੀ ਜਾ ਰਿਹਾ ਤੇ ਨਾਲ ਸਮਝੀਏ ਵੀ ਨਾਲ ਕਮਿਟਮੈਂਟ ਤੇ ਹੈ ਹੀ ਹੈ ਉਹ ਗੱਲ ਬਿਲਕੁਲ ਠੀਕ ਹੈ ਆਪ ਜੀ ਦੀ ਵੀ ਧੰਨਵਾਦ ਆਪ ਜੀ ਦਾ ਵੀਰ ਜੀ ਦਾ ਵੀ ਮੈਂ ਰਜਿੰਦਰ ਸਿੰਘ ਖਾਲਸਾ ਜੀ ਦਾ ਅੱਜ ਦੇ ਪ੍ਰੋਗਰਾਮ ਲਈ ਵੀ ਧੰਨਵਾਦ ਕਰਦਾ ਤੇ ਉਹਨਾਂ ਦਾ ਇੱਕ ਹੋਰ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਮਹੀਨੇ 'ਚ ਘੱਟੋ ਘੱਟ ਇੱਕ ਵਾਰੀ ਜ਼ਰੂਰ ਹਾਜ਼ਰੀ ਭਰਨਗੇ ਤੇ ਉਸ ਗੱਲ ਦੇ ਲਈ ਮੈਂ ਪਹਿਲਾਂ ਹੀ ਸ਼ੁਕਰਾਨਾ ਕਰਦਿਆਂ ਉਹਨਾਂ ਦਾ ਕਿਉਂਕਿ ਅੱਜ ਕਾਫੀ ਲਾਹਾ ਲਿੱਤਾ ਸਾਰਿਆਂ ਨੇ ਹੀ ਇਸ ਗੱਲ ਨੂੰ ਮਹਿਸੂਸ ਕੀਤਾ ਸੰਗਤਾਂ ਦੇ ਮੈਸੇਜ ਵੀ ਉਸੇ ਮੁਤਾਬਕ ਆ ਰਹੇ ਹਨ ਤੇ ਗੁਰਦੀਪ ਵੀਰ ਜੀ ਨੇ ਇਸ ਸੈਟਰਡੇ ਦਾ ਗੁਰਦੀਪ ਵੀਰ ਜੀ ਆਪ ਜੀ ਨਾਲ ਗੱਲ ਹੋ ਰਹੀ ਸੀ ਤੇ ਫਰਾਈਡੇ ਦਾ ਅਸੀਂ ਰੱਖ ਰਹੇ ਹਾਂ ਕਿਉਂਕਿ ਸੈਟਰਡੇ ਸੰਡੇ ਮੰਡੇ ਤਿੰਨ ਦਿਨ ਅਸੀਂ ਆਫ ਰੱਖਣ ਦਾ ਸੋਚ ਰਹੇ ਹਾਂ ਕਿਉਂਕਿ ਦੀਵਾਲੀ ਦੇ ਦਿਨ ਉਸ ਉਨ ਦਿਨਾਂ ਵਿੱਚ ਸਾਰੇ ਕਿਧਰੇ ਨਾ ਕਿਧਰੇ ਬਿਜ਼ੀ ਹੁੰਦੇ ਹਨ ਤੇ ਫਰਾਈਡੇ ਦਾ ਆਪ ਜੀ ਦਾ ਸੈਟਰਡੇ ਦੀ ਜਗ੍ਹਾ ਤੇ ਫਰਾਈਡੇ ਆਪ ਜੀ ਟਾਈਮ ਦੇ ਪਾਓਗੇ ਗੁਰਦੀਪ ਠੀਕ ਹੈ ਜੀ ਠੀਕ ਹੈ ਕੋਈ ਗੱਲ ਤੇ ਮ੍ਰਿਤਕ ਸੰਸਕਾਰ ਇੱਕ ਦੂਸਰੀ ਬੇਨਤੀ ਇਹ ਵੀ ਹੈਗੀ ਕਿ ਕਈ ਜਨ ਜੀ ਕਹਿ ਰਹੇ ਨੇ ਕਿ ਵੀਰ ਜੀ ਦਾ ਇੱਕ ਮਹੀਨੇ ਦਾ ਸਮਾਂ ਘੱਟ ਹੈਗਾ ਤੇ ਮੈਂ ਉਹਨਾਂ ਜੀਆਂ ਨੂੰ ਦੱਸਦਾ ਸਿੰਘਨਾ ਟੀਵੀ ਵੀ ਸਾਡਾ ਹੀ ਚੈਨਲ ਹੈਗਾ ਤੇ ਸਿੰਘਨਾ ਟੀਵੀ ਤੇ ਪਰਸੋਂ ਵੀ ਵੀਰ ਜੀ ਦਾ ਸੀਗਾ ਤੇ ਹਫਤੇ ਵਿੱਚ ਇੱਕ ਵਾਰੀ ਸਿੰਘਨਾ ਟੀਵੀ ਤੇ ਰਜਿੰਦਰ ਸਿੰਘ ਵੀਰ ਜੀ ਦਾ ਹਰ ਹਫਤੇ ਹੁੰਦਾ ਹੀ ਹੁੰਦਾ ਹੈ ਤੇ ਆਪ ਜੀ ਨੂੰ ਕੋਈ ਘਾਟ ਨਹੀਂ ਹੈਗੀ ਆਪ ਜੀ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਉਹ ਵੀ ਸਾਡਾ ਹੀ ਚੈਨਲ ਹੈਗਾ ਸਾਡੇ ਵੀਰ ਪ੍ਰਭਜੀਤ ਵੀਰ ਜੀ ਦਾ ਚੈਨਲ ਹੈਗਾ ਤੁਸੀਂ ਉਹਨਾਂ ਦੇ ਵਿਚਾਰਾਂ ਤੋਂ ਵਾਂਝੇ ਨਹੀਂ ਰਹੋਗੇ ਜਿੱਥੇ ਵੀ ਗੁਰਮਤ ਵਿਚਾਰ ਹੋ ਰਹੀ ਹੈ ਉਹ ਸਾਡੀ ਸਾਡਾ ਹੀ ਚੈਨਲ ਹੈ ਐਨ ਸਮਝ ਲਈਏ ਅਸੀਂ ਜਿੱਥੇ ਵੀ ਗੁਰਮਤ ਵਿਚਾਰ ਹੋ ਰਹੀ ਹੈ ਉਹ ਸਾਰੀ ਜਗ੍ਹਾ ਆਪਣੇ ਹੀ ਹੈ ਸਾਰੇ ਸਾਂਝੇ ਹੀ ਅਸੀਂ ਇੱਕ ਗੁਰੂ ਦੇ ਓਟ ਆਸਰੇ ਦੇ ਵਿੱਚ ਆਈਏ ਜੀ ਹੁਣ ਕਿਵੇਂ ਚਾਹੁੰਦੇ ਹਾਂ ਸਾਰਿਆਂ ਕੋਲੋਂ ਸਾਰਿਆਂ ਦਾ ਧੰਨਵਾਦ ਤੈ ਦੇ ਦੋ ਧੰਨਵਾਦ ਫੁੱਲ ਚੜ੍ਹਦੀ ਖੇਤ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ